ਹੈਲੋ एवरीवन ਮੇਰਾ ਨਾਮ ਹੈ ਜੀ ਪ੍ਰਭਜੋਤ ਸਿੰਘ ਤੇ ਮੇਰੇ ਨਾਲ ਜੁੜੇ ਨੇ ਪੁਸ਼ਪਿੰਦਰ ਗਿੱਲ ਤੇ ਅਸੀਂ ਤੁਹਾਡੇ ਲਈ ਅੱਜ ਲੈ ਕੇ ਹਾਜ਼ਰ ਹੋਏ ਹਾਂ ਪੋਡਕਾਸਟ ਸੀਰੀਜ਼। ਅੱਜ ਦੀ ਜੋ ਪੋਡਕਾਸਟ ਸੀਰੀਜ਼ ਹੈ ਉਹ ਅਸੀਂ ਗੱਲ ਕਰਾਂਗੇ ਇਮੀਗ੍ਰੇਸ਼ਨ ਇਸ਼ੂਜ਼ ਦੇ ਉੱਪਰ ਤੇ ਖਾਸ ਤੌਰ ਤੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਅਬਰੋਡ ਆਉਂਦੇ ਨੇ ਤੇ ਉਹਨਾਂ ਲਈ ਜਿਹੜੀਆਂ ਆਉਣ ਦੀਆਂ ਦਿੱਕਤਾਂ ਜਾਂ ਚੈਲੰਜਸ ਜਾਂ ਸਟੋਰੀਜ਼ ਉਹਨਾਂ ਦੀਆਂ ਅਸੀਂ ਉਹ ਅੱਜ ਇਸ ਪੋਡਕਾਸਟ ਸੀਰੀਜ਼ ਤੇ ਡਿਸਕਸ ਕਰਾਂਗੇ। ਤੇ ਸਭ ਤੋਂ ਪਹਿਲਾਂ ਇੰਟਰੋਡਿਊਸ ਕਰਦੇ ਹਾਂ ਅਸੀਂ ਆਪਣੇ ਆਪ ਨੂੰ। ਮੇਰਾ ਨਾਮ ਹੈ ਪ੍ਰਭਜੋਤ ਸਿੰਘ ਤੇ ਮੈਂ ਹਾਂ ਇੱਕ ਅਸਿਸਟੈਂਟ ਪ੍ਰੋਫੈਸਰ ਆਫ ਸਪਲਾਈ ਚੇਨ ਮੈਨੇਜਮੈਂਟ ਐਟ ਵੇਨ ਸਟੇਟ ਯੂਨੀਵਰਸਿਟੀ ਇਨ ਡਿਟਰੋਇਟ ਮਿਸ਼ੀਗਨ। ਪੁਸ਼ਪਿੰਦਰ ਜੀ ਤੁਸੀਂ ਆਪਣੇ ਬਾਰੇ ਦੱਸੋ। ਥੈਂਕ ਯੂ ਵੈਰੀ ਮਚ ਪ੍ਰਭਜੋਤ ਜੀ। ਵੈਲਕਮ ਸਾਰੀ ਆਡੀਅנס ਨੂੰ। ਮੇਰਾ ਨਾਮ ਹੈ ਪੁਸ਼ਪਿੰਦਰ ਗਿੱਲ ਤੇ ਮੈਂ ਅਸਿਸਟੈਂਟ ਪ੍ਰੋਫੈਸਰ ਆਫ ਮਾਰਕੀਟਿੰਗ ਇੱਥੇ ਹਾਂ ਯੂਨੀਵਰਸਿਟੀ ਆਫ ਵਿੰਜ਼ਰ ਕੈਨੇਡਾ ਦੇ ਵਿੱਚ। ਅਤੇ ਮੇਰੀ ਤੇ ਪ੍ਰਭਜੋਤ ਜੀ ਦੀ ਯੂਨੀਵਰਸਿਟੀ ਐਕਚੁਅਲ ਦੇ ਵਿੱਚ ਡਿਸਟੈਂਸ ਵਾਈਜ਼ ਭਾਵੇਂ ਦੇਸ਼ ਅੱਡ ਨੇ, ਡਿਸਟੈਂਸ ਵਾਈਜ਼ 10 ਮਿੰਟ ਦੂਰ ਹੈ। ਬਿਲਕੁਲ ਜੀ, ਇਹ ਬੜਾ ਇੱਕ ਕੋਇਨਸੀਡੈਂਟ ਬਹੁਤ ਵਧੀਆ ਹੈ ਕਿ ਬਈ ਡਿਟਰੋਇਟ ਤੇ ਵਿੰਸਰ ਆਪਸ ਵਿੱਚ ਇੱਕ ਟਵਿਨ ਸਿਟੀਜ਼ ਵਰਗੇ ਨੇ ਜਿਨ੍ਹਾਂ ਨੂੰ ਸਿਰਫ ਇੱਕ ਡਿਵਾਈਡ ਕਰਦੀ ਹੈ ਰਿਵਰ, ਡਿਟਰੋਇਟ ਰਿਵਰ। ਤੇ ਸਾਡੀਆਂ ਯੂਨੀਵਰਸਿਟੀਜ਼ ਵੀ ਬਿਲਕੁਲ ਡਾਊਨਟਾਊਨ ਦੇ ਵਿੱਚ ਨੇ। ਅਸੀਂ ਜੇ ਚਾਹੀਏ 10 ਮਿੰਟ ਦੇ ਵਿੱਚ ਇੱਕ ਦੂਜੇ ਕੋਲੇ ਪਹੁੰਚ ਸਕਦੇ ਹਾਂ, ਪਰ ਕਈ ਵਾਰੀ ਜਿਹੜੇ ਕਸਟਮ ਬਾਰਡਰਸ ਦੇ ਉਹਨਾਂ ਨੂੰ ਪਾਰ ਕਰਦਿਆਂ ਥੋੜ੍ਹਾ ਟਾਈਮ ਲੱਗ ਜਾਂਦਾ। ਸੋ ਐਨੀਵੇਜ਼ ਆਪਾਂ ਅੱਜ ਹੁਣ ਅੱਜ ਦਾ ਜੋ ਟੌਪਿਕ ਹੈ ਉਹ ਸ਼ੁਰੂ ਕਰਨ ਲੱਗੇ ਹਾਂ। ਤੇ ਜਿੱਦਾਂ ਕਿ ਮੈਂ ਦੱਸਿਆ ਤੁਹਾਨੂੰ ਕਿ ਵੀ ਅੱਜ ਦਾ ਜੋ ਟੌਪਿਕ ਹੈ ਉਹ ਹੈਗਾ ਜੀ ਇਮੀਗ੍ਰੇਸ਼ਨ ਤੇ ਉਹਦੇ ਉੱਪਰ। ਤਾਂ ਸਭ ਤੋਂ ਪਹਿਲਾਂ ਆਈ ਥਿੰਕ ਇਹ ਬੜਾ ਜ਼ਰੂਰੀ ਬਣਦਾ ਟੂ ਥਿੰਕ ਅਬਾਊਟ ਐਂਡ ਟੂ ਟਾਕ ਅਬਾਊਟ ਇਮੀਗ੍ਰੇਸ਼ਨ ਹਿਸਟਰੀ ਜਿਹੜੇ ਲੋਕਾਂ ਦੀ ਜਿਹੜੇ ਪੰਜਾਬ ਤੋਂ ਹਨ। ਤੇ ਸਭ ਤੋਂ ਪਹਿਲਾਂ ਮਤਲਬ ਮੈਂ ਇਹ ਚਾਹੁੰਦਾ ਕਿ ਵੀ ਆਪਾਂ ਇੱਕ ਬਰੀਫ ਹਿਸਟਰੀ ਦੀ ਇਸ ਇਸ਼ੂ ਦੇ ਉੱਪਰ ਦੇਖੀਏ ਤੇ ਫਿਰ ਆਪਾਂ ਅੱਗੇ ਇਸ ਇਸ਼ੂ ਦੇ ਉੱਪਰ ਗੱਲ ਕਰਾਂਗੇ। ਜੇ ਤੁਸੀਂ ਪੰਜਾਬ ਦੀ ਇਮੀਗ੍ਰੇਸ਼ਨ ਦੇਖਣੀ ਹੋਵੇ ਤਾਂ ਇਹ ਕੋਈ ਨਵਾਂ ਫਿਨੋਮੀਨਨ ਨਹੀਂ ਹੈ। ਇਹ ਇਮੀਗ੍ਰੇਸ਼ਨ ਜਿਹੜੀਆਂ ਜੀ ਦੇਖੋ ਹੋ ਗਏ 100 ਸਾਲ ਤੋਂ ਵੱਧ ਹੋ ਚੁੱਕੇ ਨੇ। ਇਹ ਇਮੀਗ੍ਰੇਸ਼ਨ ਜਿਹੜੀ ਆ ਉਹ ਮਤਲਬ ਚੱਲਦੀ ਆ ਰਹੀ ਹੈ। ਤੇ ਸਭ ਤੋਂ ਪਹਿਲਾਂ ਜਿਹੜੀ ਇਮੀਗ੍ਰੇਸ਼ਨ ਹੈ ਈਵਨ ਇਨਫੈਕਟ ਉਹ 47 ਤੋਂ ਪਹਿਲਾਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੀ ਸ਼ੁਰੂ ਹੋ ਚੁੱਕੀ ਸੀ। ਤੇ ਹੌਲੀ ਹੌਲੀ ਇਹ ਵਧਦਿਆਂ ਮਤਲਬ ਹੁਣ ਅੱਜ ਦੀ ਡੇਟ ਦੇ ਵਿੱਚ ਇਹ ਕਾਫੀ ਇੰਡੀਆ ਦੇ ਵਿੱਚ ਕਹਿ ਲਓ ਬਈ ਸਭ ਤੋਂ ਵੱਧ ਇਮੀਗ੍ਰੇਸ਼ਨ ਆਈ ਥਿੰਕ ਤੁਸੀਂ ਇਸ ਚੀਜ਼ ਦੇ ਉੱਪਰ ਗੱਲ ਵੀ ਕਰੋਗੇ ਕਿ ਬਈ ਸਭ ਤੋਂ ਵੱਧ ਐਕਚੁਅਲੀ ਇਮੀਗ੍ਰੇਸ਼ਨ ਹੋ ਕਿੱਥੋਂ ਰਹੀ ਹੈ ਇੰਡੀਆ ਦੇ ਵਿੱਚ। ਤੇ ਮੈਂ ਦੱਸਣਾ ਚਾਹੁੰਦਾ ਕਿ if you don't look back in let's say 47 ਤੋਂ ਪਹਿਲਾਂ, ਪਰ ਜੋ ਅਸੀਂ 47 ਤੋਂ ਬਾਅਦ ਦੇਖੀਏ ਤਾਂ ਸਭ ਤੋਂ ਪਹਿਲਾਂ ਇਮੀਗ੍ਰੇਸ਼ਨ ਸ਼ੁਰੂ ਹੋਈ ਦੁਆਬੇ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ। ਉਹਦਾ ਰੀਜ਼ਨ ਇੱਕ ਇਹ ਸੀ ਕਿ ਵੀ ਦੁਆਬੇ ਦੇ ਵਿੱਚ ਜ਼ਮੀਨਾਂ ਥੋੜ੍ਹੀਆਂ ਹੋਣ ਕਰਕੇ ਤੇ ਪਰਿਵਾਰ ਜਿਹੜੇ ਜਦੋਂ ਵੱਡੇ ਹੋ ਜਾਂਦੇ ਨੇ ਤੇ ਉਦੋਂ ਦਿੱਕਤਾਂ ਆਉਂਦੀਆਂ ਨੇ। ਜ਼ਮੀਨਾਂ ਦੇ ਬਟਵਾਰੇ ਕਰਨੇ ਤੇ ਉਹ ਘਰ ਚਲਾਉਣੇ ਸੌਖੇ ਨਹੀਂ ਹੁੰਦੇ। ਤੇ ਉਸ ਕਰਕੇ ਜਿੱਦਾਂ ਕਹਿੰਦੇ ਆ ਵੀ ਮਦਰ ਇਜ਼ ਦੀ ਨੈਸੈਸਿਟੀ ਇਜ਼ ਦੀ ਮਦਰ ਆਫ ਇਨਵੈਂਸ਼ਨ। ਤੇ ਉਹ ਰੀਜ਼ਨਸ ਕਰਕੇ ਦੁਆਬੇ ਦੇ ਵਿੱਚੋਂ ਲੋਕ ਜਿਹੜੇ ਨੇ ਸਭ ਤੋਂ ਪਹਿਲਾਂ ਉਹ ਇੰਗਲੈਂਡ ਵਰਗੇ ਕੰਟਰੀਆਂ ਦੇ ਵਿੱਚ ਜਾਂ ਜਿਹੜੇ ਹੋਰ ਜਰਮਨ ਜਾਂ ਵੈਸਟਰਨ ਯੂਰਪ ਦੇ ਵਿੱਚ ਸਭ ਤੋਂ ਪਹਿਲਾਂ ਉਹ ਆਉਣੇ ਸ਼ੁਰੂ ਹੋਏ। ਤੇ ਹੌਲੀ ਹੌਲੀ ਫਿਰ ਇਹ ਜੋ ਟ੍ਰੈਂਡ ਹੈ ਵੀ ਕੈਨ ਸੀ ਵੀ ਉਹ ਟ੍ਰੈਂਡ ਜਿਹੜਾ ਇਟ ਵਾਜ਼ ਸਿਮਿਲਰ ਇਨ ਮਾਝਾ ਏਰੀਆ ਜਾਂ ਮਾਲਵਾ ਏਰੀਆ। ਤੇ ਇਹ ਵੀ ਇੱਕ ਫੇਜ਼ਸ ਸੀਗੇ ਵੀ ਇੰਗਲੈਂਡ ਤੋਂ ਬਾਅਦ ਫਿਰ ਜਿਹੜਾ ਦੌਰ ਆਇਆ ਇਮੀਗ੍ਰੇਸ਼ਨ ਦਾ ਉਹ ਕੈਨੇਡਾ ਤੇ ਆਸਟ੍ਰੇਲੀਆ ਵੱਲ ਤੁਰਿਆ, ਕਿਉਂਕਿ ਉੱਥੋਂ ਦੀਆਂ ਜਿਹੜੀਆਂ ਪਾਲਿਸੀਜ਼ ਇਮੀਗ੍ਰੇਸ਼ਨ ਪਾਲਿਸੀਜ਼ ਸਨ ਉਹ ਬੜੀਆਂ ਰਿਲੈਕਸਡ ਸਨ ਫॉर ਜਿਹੜੇ ਨਿਊ ਇਮੀਗ੍ਰੈਂਟਸ ਲਈ। ਸੋ ਇਹ ਤਾਂ ਸੀਗੀ ਮਤਲਬ ਬਹੁਤ ਹੀ ਬਰੀਫ ਹਿਸਟਰੀ ਇਮੀਗ੍ਰੇਸ਼ਨ ਦੇ ਉੱਪਰ। ਤੇ ਮੈਂ ਪੁਸ਼ਪਿੰਦਰ ਜੀ ਚਾਹੁੰਦਾ ਕਿ ਵੀ ਆਪਾਂ ਥੋੜ੍ਹਾ ਜਿਹਾ ਹੋਰ ਜਿਹੜੇ ਕਈ ਮਿਥਸ ਹੁੰਦੇ ਨੇ ਕਿ ਵੀ ਇੱਦਾਂ ਹੋਇਆ ਇੱਦਾਂ ਇਸ ਮਤਲਬ ਉਹਨਾਂ ਚੀਜ਼ਾਂ ਦੇ ਆਪਾਂ ਉੱਪਰ ਗੱਲ ਕਰੀਏ। ਜੇ ਤੁਹਾਡੇ ਕੋਲੇ
ਕੋਈ, ਔਰ ਅਸੀਂ ਇਸ ਪੋਡਕਾਸਟ ਸੀਰੀਜ਼ ਵਿੱਚ ਐਕਚੁਅਲੀ ਕਾਫੀ ਜ਼ਿਆਦਾ ਤੁਹਾਨੂੰ ਦਿਖਾਵਾਂਗੇ ਸਟੈਟਿਸਟਿਕਸ ਤੇ ਜਿਹੜੇ ਰੀਅਲ ਡੇਟਾ, ਤੇ ਉਹਨਾਂ ਉੱਪਰ ਆਪਾਂ ਗੱਲ ਵੀ ਕਰਾਂਗੇ। ਤੇ ਮੈਂ ਚਾਹੁੰਦਾ ਪੁਸ਼ਪਿੰਦਰ ਜੀ ਉਹਨਾਂ ਨੂੰ ਤੁਹਾਨੂੰ ਇਸ ਚੀਜ਼ ਦੇ ਉੱਪਰ ਥੋੜ੍ਹੀਆਂ ਇਨਸਾਈਟਸ ਆਪਣੀਆਂ ਸ਼ੇਅਰ ਕਰਨ। ਹਾਂਜੀ ਹਾਂਜੀ, ਥੈਂਕ ਯੂ ਵੈਰੀ ਮੱਚ। ਅਤੇ ਤੁਸੀਂ ਬਹੁਤ ਸੋਹਣਾ ਜਵਾਬ ਦਿੱਤਾ, ਬਹੁਤ ਸੋਹਣੀ ਇੰਟਰੋਡਕਸ਼ਨ ਦਿੱਤੀ ਇਸ ਟੌਪਿਕ ਦੇ ਉੱਤੇ। ਅਤੇ ਵਨ ਆਫ ਆਪਣਾ ਇੱਕ ਰੀਜ਼ਨ ਇਹ ਪੋਡਕਾਸਟ ਸ਼ੁਰੂ ਕਰਨ ਦਾ ਇਹੀ ਸੀਗਾ ਕਿ ਆਪਾਂ ਵਿਦਾਊਟ ਬਾਇਸ, ਆਫ ਕੋਰਸ ਬਾਇਸ ਹਰ ਚੀਜ਼ 'ਚ ਇੰਟਰੋਡਿਊਸ ਹੋ ਹੀ ਜਾਂਦਾ, ਪਰ ਵਿਦਾਊਟ ਬਾਇਸ ਐਸ ਮਚ ਐਸ ਫੈਕਚੁਅਲ ਰਹਿ ਕੇ ਟੌਪਿਕਸ ਦੇ ਉੱਤੇ ਡਿਸਕਸ ਕਰਨਾ ਹੈ। ਅਤੇ ਮੈਂ ਸਾਰਿਆਂ ਨੂੰ ਪਹਿਲਾਂ ਇਹ ਸੋਚਿਆ ਕਿ ਕੈਨੇਡਾ ਦੇ ਵਿੱਚ ਜਿਹੜੀ ਆਪਣੀ ਇਮੀਗ੍ਰੇਸ਼ਨ ਹੋਈ ਹੈ, ਇਹ ਸਾਰਿਆਂ ਨਾਲੋਂ ਪਹਿਲਾਂ ਆਪਣੀ ਵੈਨਕੂਵਰ ਏਰੀਆ ਦੇ ਵਿੱਚ ਹੀ ਕਿਉਂ ਇਮੀਗ੍ਰੇਸ਼ਨ ਹੋਈ। ਅਤੇ ਇਹਦਾ ਜਿਹੜਾ ਰੀਜ਼ਨ ਸੀਗਾ, ਇਹ ਬੇਸਿਕਲੀ ਜੋ ਸ਼ਿਪ ਰੂਟ ਸੀਗਾ ਉਸ ਟਾਈਮ ਦੇ ਉੱਤੇ। ਅਤੇ ਜੇ ਤੁਸੀਂ ਅਰਥ ਦਾ, ਮੈਂ ਆਪਣੀ ਇੱਕ ਸਕਰੀਨ ਸ਼ੇਅਰ ਕਰਕੇ ਤੁਹਾਨੂੰ ਇੱਕ ਸਟੈਟਿਸਟਿਕਸ ਦਿਖਾਊਂਗਾ ਕਿ ਜੋ ਉਸ ਵੇਲੇ ਆਪਣਾ ਕੀ ਕਹਿੰਦੇ ਨੇ, ਆਪਣਾ ਸ਼ਿਪ ਰੂਟ ਸੀਗਾ। ਭਾਵੇਂ ਆਪਾਂ ਨੂੰ ਇਹ ਮੋਸਟਲੀ ਜੋ ਸ਼ਿਪ ਰੂਟ ਜੋ ਇੰਡੀਅਨ ਸੀ ਤੋਂ ਨਿਕਲ ਕੇ ਜਾਂਦਾ ਸੀਗਾ, ਜੇ ਤੁਸੀਂ ਇੱਥੋਂ ਅਫਰੀਕਾ ਤੋਂ ਥੱਲੋਂ ਹੋ ਕੇ, ਸਾਊਥ ਅਮਰੀਕਾ ਦੇ ਵਿੱਚੋਂ ਹੋ ਕੇ ਸਿੱਧਾ ਅਲਾਸਕਾ ਦੀ ਤੁਸੀਂ ਸ਼ੋਰ ਲਾਈਨ ਦੇ ਉੱਤਰੋਂ, ਕਿਉਂਕਿ ਅਰਥ ਕਰਵਡ ਹੈ ਤਾਂ ਇਹ ਇੱਕ ਸਟ੍ਰੇਟ ਲਾਈਨ ਹੈ। ਭਾਵੇਂ ਆਪਾਂ ਨੂੰ ਇੱਥੇ ਐਂ ਲੱਗ ਰਿਹਾ ਕਿ ਆਪਾਂ ਇੱਕ ਯੂ ਸ਼ੇਪ ਰੂਟ ਲਿੱਤਾ ਹੈ, ਇਹ ਐਕਚੁਅਲ ਦੇ ਵਿੱਚ ਇੱਕ ਸਟ੍ਰੇਟ ਲਾਈਨ ਹੈ। ਤਾਂ ਇਸ ਗੱਲ ਕਰਕੇ ਜਿਹੜਾ ਫਰਸਟ ਮਾਈਗ੍ਰੇਸ਼ਨ ਸੈਟਲਮੈਂਟ ਜੋ ਹੋਈ ਸੀ ਪੰਜਾਬੀਆਂ ਦੀ, ਜੋ ਆਪਣੇ ਪੰਜਾਬੀ ਐਨਸੈਸਟਰ ਸੀਗੇ, ਉਹਨਾਂ ਦੀ ਜਿਹੜੀ ਫਰਸਟ ਮਾਈਗ੍ਰੇਸ਼ਨ ਸੀਗੀ ਉਹ ਵੈਨਕੂਵਰ ਸੈਟਲ ਹੋਈ। ਪਰ ਹੌਲੀ ਹੌਲੀ ਡੈਫੀਨੇਟਲੀ ਇਹ ਆਫ ਕੋਰਸ ਸਪਰੈਡ ਆਊਟ ਹੋਈ ਅਕਰੋਸ ਅਲੱਗ-ਅਲੱਗ ਏਰੀਆਸ ਦੇ ਵਿੱਚ। ਅਤੇ ਮੈਂ ਥੋੜ੍ਹੇ ਜਿਹੇ ਸਟੈਟਿਸਟਿਕਸ ਔਨਲਾਈਨ ਦੇਖੇ ਨੇ, ਜੋ ਕਿ ਮੈਂ ਤੁਹਾਨੂੰ ਦਿਖਾਉਣਾ ਇੱਥੇ। ਸੋ ਕੁਝ ਸਟੈਟਿਸਟਿਕਸ ਜੋ ਮੈਂ ਦੇਖੇ ਨੇ ਉਹ ਜੋ ਕਿ ਆਪਾਂ ਹਿਸਟਰੀ ਦੇ ਉੱਤੇ ਦੇਖ ਲੈਂਦੇ ਹਾਂ ਕਿ ਹਿਸਟਰੀ ਕਿਵੇਂ ਰਹੀ ਹੈ ਪੰਜਾਬੀ ਪਾਪੂਲੇਸ਼ਨ ਦੀ। ਤਾਂ ਸਿੰਸ 1991 ਦੇ ਵਿੱਚ, ਅਗੇਨ ਇਹ ਜਿਹੜੇ ਸਟੈਟਿਸਟਿਕਸ ਨੇ ਇਹ ਈਜ਼ੀਲੀ ਅਵੇਲੇਬਲ ਨੇ ਔਨਲਾਈਨ। ਅਤੇ 1991 ਦੇ ਵਿੱਚ ਅਬਾਊਟ 167,000 ਪੰਜਾਬੀ ਸੀਗੇ ਕੈਨੇਡਾ ਦੇ ਵਿੱਚ। ਅਤੇ ਉਸ ਤੋਂ ਬਾਅਦ 1996 ਦੇ ਵਿੱਚ ਯੂ ਕੈਨ ਸੀ ਦ ਪਾਪੂਲੇਸ਼ਨ ਜੋ ਹੈ, ਪਰਸੈਂਟੇਜ ਆਫ ਪਾਪੂਲੇਸ਼ਨ ਉਹ ਇੰਕਰੀਜ਼ ਹੋ ਰਹੀ ਹੈ। ਕਰਦੇ 2021 ਤੱਕ ਪੰਜਾਬੀਸ ਜੋ ਪੰਜਾਬ ਨੂੰ ਬਿਲੋਂਗ ਕਰਦੇ ਨੇ, ਅਤੇ ਇਹ ਪਾਕਿਸਤਾਨ ਦਾ ਸਾਈਡ ਵਾਲਾ ਪੰਜਾਬ ਵੀ ਇੰਕਲੂਡ ਕਰਦਾ ਹੈ ਅਤੇ ਇੰਡੀਆ ਦਾ ਪੰਜਾਬ ਵੀ ਇੰਕਲੂਡ ਕਰਦਾ ਹੈ। ਪਰ ਸਿਗਨੀਫਿਕੈਂਟਲੀ ਇੰਡੀਆ ਵਾਲੀ ਸਾਈਡ ਤੋਂ ਪਾਪੂਲੇਸ਼ਨ ਜ਼ਿਆਦਾ ਹੈ। ਤਾਂ ਰਾਈਟ ਨਾਓ ਪੰਜਾਬੀਜ਼ ਜਿਹੜੇ ਹੈਗੇ ਨੇ ਅਬਾਊਟ 2.6% ਆਫ ਦ ਪਾਪੂਲੇਸ਼ਨ ਨੇ, ਜੋ ਕਿ ਇੱਕ ਸਿਗਨੀਫਿਕੈਂਟ ਮਾਈਨੋਰਿਟੀ ਤੁਸੀਂ ਕਹਿ ਸਕਦੇ ਹੋ, ਪਰ ਨਾਟ ਰੀਅਲੀ ਲਾਈਕ ਅ ਮੈਜੋਰਿਟੀ ਇੱਥੇ। ਅਤੇ ਜੇ ਤੁਸੀਂ ਉਸ ਦਾ ਸਪਰੈਡ ਦੇਖੋ ਡਿਫਰੈਂਟ ਟੈਰੀਟਰੀਜ਼ ਦੇ ਵਿੱਚ, ਡਿਫਰੈਂਟ ਪ੍ਰੋਵਿੰਸਿਸ ਦੇ ਵਿੱਚ, ਤਾਂ ਤੁਹਾਨੂੰ ਦਿਖੂਗਾ ਕਿ ਸਾਰਿਆਂ ਨਾਲੋਂ ਵੱਧ ਪਾਪੂਲੇਸ਼ਨ ਜੋ ਹੈ ਇਸ ਵੇਲੇ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈ, ਜੋ ਕਿ ਵੈਨਕੂਵਰ ਏਰੀਆ ਦੇ ਵਿੱਚ। ਅਤੇ ਆਈ ਥਿੰਕ 1996 ਦੇ ਵਿੱਚ ਸੀਗੀ। ਪਰ ਹੁਣ ਜੇ ਤੁਸੀਂ ਦੇਖੋ ਓਨਟਾਰੀਓ ਦੇ ਵਿੱਚ ਸਾਰਿਆਂ ਨਾਲੋਂ ਵੱਧ ਪੰਜਾਬੀ ਪਾਪੂਲੇਸ਼ਨ ਹੈ, ਬਿਕਾਜ਼ ਓਨਟਾਰੀਓ ਇੱਕ ਮੋਸਟ ਪਾਪੂਲੇਟਿਡ, ਵਨ ਆਫ ਦ ਮੋਸਟ ਪਾਪੂਲੇਟਿਡ ਪ੍ਰੋਵਿੰਸਿਸ ਹੈ ਕੈਨੇਡਾ ਦਾ। ਪਰ ਜੇ ਤੁਸੀਂ ਈਵਨ ਦੂਸਰੇ ਪ੍ਰੋਵਿੰਸਿਸ ਵੀ ਦੇਖੋਗੇ ਤਾਂ ਉੱਥੇ ਤੁਹਾਨੂੰ ਇੰਨਾ ਡਾਈਵਰਸਿਟੀ ਦਿਖੂਗੀ, ਸਪਰੈਡ ਦਿਖੂਗਾ ਪੰਜਾਬੀ ਪਾਪੂਲੇਸ਼ਨ ਦਾ। ਸੋ ਕਾਫੀ ਸਪਰੈਡ ਆਊਟ ਹੈ, ਬਟ ਪ੍ਰੀਡੋਮੀਨੈਂਟਲੀ ਓਨਟਾਰੀਓ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਅਤੇ ਜੋ ਪਰਸੈਂਟੇਜ ਹੈ ਆਫ ਪਾਪੂਲੇਸ਼ਨ ਉਹ ਵੀ ਗਰੋ ਹੋ ਰਹੀ ਹੈ। ਪਰ ਇਹ ਜਿਹੜਾ ਮੇਜਰ ਸਿਗਨੀਫਿਕੈਂਟ ਚੇਂਜ ਆਇਆ ਹੈ ਇਨ ਪਾਪੂਲੇਸ਼ਨ, ਇਹ ਸਿੰਸ 2015 ਤੋਂ ਆਪਾਂ ਨੂੰ ਇਹ ਪਾਪੂਲੇਸ਼ਨ ਚੇਂਜ ਨਜ਼ਰ ਆਉਂਦਾ ਦਿਖ ਰਿਹਾ ਹੈ। ਬਟ ਨੋ ਮੀਨਸ ਇਹ ਇੰਨਾ ਸਿਗਨੀਫਿਕੈਂਟ ਨਹੀਂ ਹੈਗਾ ਜਿੰਨਾ ਸਿਗਨੀਫਿਕੈਂਟ ਨੈਰੇਟਿਵ ਹੋ ਚੁੱਕਿਆ ਹੈ ਕਿ ਹੁਣ ਇਸ ਵੇਲੇ ਬਹੁਤ ਜ਼ਿਆਦਾ ਪੰਜਾਬੀਸ ਕੈਨੇਡਾ ਦੇ ਵਿੱਚ ਆ ਰਹੇ ਨੇ। ਟੈਂਪਰੇਰੀਲੀ ਜ਼ਰੂਰ ਆ ਰਹੇ ਨੇ, ਬਟ ਜੇ ਤੁਸੀਂ ਚਾਰਟਸ ਦੇਖੋਗੇ ਤਾਂ ਇੱਕ ਕੰਸਿਸਟੈਂਟ ਸਟੈਡੀ ਇੰਕਰੀਜ਼ ਆਫ ਪੰਜਾਬੀ ਪਾਪੂਲੇਸ਼ਨ ਕੈਨੇਡਾ ਦੇ ਵਿੱਚ ਪੰਜਾਬੀ ਪਾਪੂਲੇਸ਼ਨ ਇੰਕਰੀਜ਼ ਹੋ ਰਹੀ ਹੈ।
ਤੇ ਵਿਚ ਇਜ਼ ਜੋ ਕਿ ਇੱਕ ਚੰਗੀ ਚੀਜ਼ ਹੈ। ਯੂ ਨੋ ਮੈਂ ਮੇਰੇ ਮਤਲਬ ਮੈਨੂੰ ਇਹ ਚਾਂਸਿਸ ਮਿਲੇ ਕਿ ਮੈਂ ਡਿਫਰੈਂਟ ਕੰਟਰੀਜ਼ ਦੇ ਵਿੱਚ ਰਿਹਾ। ਮੈਂ ਨਿਊਜ਼ੀਲੈਂਡ ਦੇ ਵਿੱਚ ਰਿਹਾ, ਮੈਂ ਆਫਕੋਰਸ ਇੰਡੀਆ ਦੇ ਵਿੱਚ ਨੌਰਥ ਵੀ ਰਿਹਾ, ਇੰਡੀਆ ਦੇ ਵਿੱਚ ਸਾਊਥ ਵੀ ਰਿਹਾ, ਮੈਂ ਦੁਬਈ ਦੇ ਵਿੱਚ ਰਿਹਾ, ਅਤੇ ਫਿਰ ਯੂ ਐਸ ਏ ਦੇ ਵਿੱਚ ਵੀ ਮੈਂ 7 ਸਾਲ ਗੁਜ਼ਾਰੇ ਨੇ। ਅਤੇ ਆਈ ਥਿੰਕ ਬਹੁਤ ਜ਼ਰੂਰੀ ਹੁੰਦਾ ਕਿ ਜਿਹੜੀ ਪਲੇਸ 'ਚ ਤੁਸੀਂ ਰਹਿ ਰਹੇ ਹੋ ਉੱਥੇ ਤੁਹਾਡੀ ਕਮਿਊਨਿਟੀ ਕਿੰਨੀ ਕੁ ਰੈਪਰਜੈਂਟਡ ਹੈ। ਇਹ ਬਹੁਤ ਜ਼ਰੂਰੀ ਚੀਜ਼ ਹੈ, ਇਹ ਬਹੁਤ ਇੰਪੋਰਟੈਂਟ ਚੀਜ਼ ਹੈ, ਬਿਕੋਜ਼ ਫਿਰ ਤੁਸੀਂ ਉੱਥੇ ਰੈਕਗਨਾਈਜ਼ ਹੁੰਦੇ ਹੋ ਐਜ਼ ਯੋਰ ਕਮਿਊਨਿਟੀ, ਅਤੇ ਉੱਥੇ ਚੰਗਾ ਕੰਮ ਕਰਨ ਦੀ ਵੀ ਲੋੜ ਹੈ। ਅਤੇ ਇਹ ਚੀਜ਼ ਮੈਂ ਜ਼ਰੂਰ ਦੇਖੀ ਹੈ ਕਿ ਆਪਣੀ ਕਮਿਊਨਿਟੀ ਜਿੱਥੇ ਵੀ ਗਈ ਹੈ ਉਹਨਾਂ ਨੇ ਓਵਰਆਲ ਪੋਜ਼ੀਟਿਵ ਕੰਮ ਕੀਤੇ ਨੇ, ਓਵਰਆਲ ਕੰਟਰੀਬਿਊਟ ਕੀਤਾ ਹੈ ਇਕੋਨਮੀ ਨੂੰ, ਓਵਰਆਲ ਕਲਚਰਲੀ ਵੀ ਕੰਟਰੀਬਿਊਟ ਕੀਤਾ ਹੈ। ਅਤੇ ਇੱਕ ਚੰਗੀ ਗੱਲ ਜੋ ਮੈਂ ਦੇਖੀ ਆਪਣੀ ਕਮਿਊਨਿਟੀ ਦੇ ਵਿੱਚ ਕਿ ਇਹਨਾਂ ਨੇ ਆਪਣੀ ਕਮਿਊਨਿਟੀ ਨੇ ਆਪਣਾ ਖੁਦ ਦਾ ਜੋ ਕਲਚਰ ਹੈ ਉਸ ਨੂੰ ਵੀ ਪਕੜ ਕੇ ਰੱਖਿਆ। ਅਤੇ ਅਫਕੋਰਸ ਤੁਸੀਂ ਡਿਫਰੈਂਟ ਕਲਚਰ 'ਚ ਜਦ ਤੁਸੀਂ ਜਾਂਦੇ ਹੋ ਕੁਝ ਗੱਲਾਂ ਤੁਸੀਂ ਉਹਨਾਂ ਦੀ ਸਿੱਖਦੇ ਹੋ ਅਤੇ ਕੁਝ ਗੱਲਾਂ ਤੁਸੀਂ ਉਹਨਾਂ ਨੂੰ ਸਿਖਾਉਂਦੇ ਹੋ। ਅਫਕੋਰਸ ਉਹ ਫਿਰ ਇੱਕ ਅਮੈਲਗਮੇਸ਼ਨ ਬਣਦਾ ਹੈ ਆਫ ਕਲਚਰਸ। ਉਹ ਜ਼ਰੂਰ ਹੋਇਆ ਥੋੜ੍ਹਾ ਜਿਹਾ, ਪਰ ਓਵਰਆਲ ਜੇ ਦੇਖਿਆ ਜਾਵੇ ਤਾਂ ਪੰਜਾਬੀ ਕਮਿਊਨਿਟੀ ਨੇ ਆਪਣਾ ਜੋ ਕਲਚਰ ਹੈ ਉਸ ਨੂੰ ਪ੍ਰੀਜ਼ਰਵ ਕਰਕੇ ਰੱਖਿਆ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਤੁਸੀਂ ਦੱਸਿਆ ਜੋ ਤੁਸੀਂ ਸਟੈਟਿਸਟਿਕ ਸਾਹਮਣੇ ਲੈ ਕੇ ਆਏ। ਮੈਂ ਇੱਕ ਗੱਲ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਔਰ ਇਹ ਤੁਸੀਂ ਜ਼ਰੂਰ ਆਪਾਂ ਦਰਸ਼ਕਾਂ ਨਾਲ ਆਪਣੇ ਸ਼ੇਅਰ ਕਰੀਏ ਬਈ, ਜੋ ਪੰਜਾਬ ਤੋਂ ਇਸ ਵੇਲੇ ਅੱਜ ਦੀ ਡੇਟ ਵਿੱਚ ਸਟੂਡੈਂਟਸ ਆ ਰਹੇ ਨੇ ਬਹੁਤ ਜ਼ਿਆਦਾ, ਤੇ ਕੁਛ ਆਪਾਂ ਨੂੰ ਇਸ ਕੰਟਰੀ ਦੇ ਵਿੱਚ ਸੁਣਨ ਨੂੰ ਮਿਲਦਾ ਕਿ ਬਈ ਇਮੀਗ੍ਰੇਸ਼ਨ ਜਿਹੜੀ ਹੈ ਜੀ ਬਹੁਤ ਔਖੀ ਹੈ, ਬਈ ਉਹਨਾਂ ਨੂੰ ਪੈਥਵੇ ਨਹੀਂ ਮਿਲ ਪਾਉਂਦੇ, ਐਂਡ ਦੈਨ ਦੇ ਸਟਰਗਲ ਟੂ ਫਾਈਂਡ ਜੌਬਸ, ਐਂਡ ਤੇ ਇਹ ਸਾਰੀਆਂ ਚੀਜ਼ਾਂ ਆਪਾਂ ਸੁਣਦੇ ਆ ਰਹੇ ਹਾਂ ਪਿਛਲੇ ਕੁਝ ਸਾਲਾਂ ਤੋਂ। ਮੈਨੂੰ ਅਹ, ਇਸ ਚੀਜ਼ ਦੇ ਵਿੱਚ ਆਪਣੇ ਆਪ ਦੇ ਵਿੱਚ ਮੈਨੂੰ ਵੀ ਆਪ ਇੱਕ ਬੜਾ ਫਿਕਰ ਵੀ ਹੁੰਦਾ ਕਿ ਵੀ ਵੇਅਰ ਓਵਰਆਲ ਆਪਣੀ ਕਮਿਊਨਿਟੀ ਦੇ ਜੋ ਯੰਗ ਸਟੂਡੈਂਟਸ ਆ ਜਾਂ ਯੰਗ ਬੱਚੇ ਨੇ ਉਹ ਜਾ ਰਹੇ ਨੇ। ਤੇ ਮੈਂ ਤੁਹਾਡੇ ਨਾਲ ਇਹ ਡਿਸਕਸ ਕਰਨਾ ਚਾਹੁੰਦਾ ਕਿ what is the contributing factor ਜਿਹੜਾ ਯੂਨੀਵਰਸਿਟੀਆਂ, ਟੌਪ ਯੂਨੀਵਰਸਿਟੀਆਂ ਦੇ ਵਿੱਚ ਆਪਾਂ ਬਹੁਤ ਘੱਟ ਦੇਖਦੇ ਹਾਂ ਵੀ ਜੋ ਪੰਜਾਬ ਤੋਂ ਬੱਚੇ ਜਿਹੜੇ ਨੇ ਉਹ ਘੱਟ ਆਉਂਦੇ ਨੇ, ਤੇ ਜ਼ਿਆਦਾਤਰ ਆਪਾਂ ਇਹ ਦੇਖਦੇ ਹਾਂ ਕਿ ਵੀ ਉਹ ਕੋਈ ਲੈਸ ਨੋਨ ਜੋ ਕਾਲਜਸ ਨੇ ਉਹਨਾਂ ਦੇ ਵਿੱਚ ਐਡਮਿਸ਼ਨਾਂ ਲੈ ਕੇ ਜਾਂਦੇ ਨੇ ਜਾਂ ਉਹਨਾਂ 'ਚ ਪੜ੍ਹ ਰਹੇ ਨੇ। ਤੇ ਕਈ ਵਾਰੀ ਇਹ ਵੀ ਸੁਣਨ ਨੂੰ ਮਿਲਦਾ ਕਈ ਵਾਇਰਲ ਵੀਡੀਓਜ਼ ਵਿੱਚ ਕਿ ਵੀ ਉਹ ਕਾਲਜ ਜਿਹੜੇ ਆ ਵੀ ਉਹ ਕਈ ਐਗਜ਼ਿਸਟਿੰਗ ਹੀ ਨਹੀਂ ਹੁੰਦੇ, ਤੇ ਉਹ ਮਤਲਬ ਧੋਖਾਧੜੀ ਦੇ ਕੇਸ ਵਿੱਚ ਬੱਚੇ ਜਿਹੜੇ ਆ ਉਹ ਵਿਕਟਮਾਈਜ਼ਡ ਹੋ ਜਾਂਦੇ ਨੇ। ਤੇ ਇਸ ਚੀਜ਼ ਦੇ ਉੱਪਰ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਇਹ ਕੀ ਤੁਹਾਨੂੰ ਮਤਲਬ ਲੱਗਦਾ ਕਿ ਵੀ ਕਿਹੜੀ ਚੀਜ਼ ਪੰਜਾਬੀ ਬੱਚਿਆਂ ਨੂੰ ਜੋ ਬਾਹਰ ਆਉਣਾ ਚਾਹੁੰਦੇ ਨੇ, ਤੇ ਚਾਹੇ ਉਹ +2 ਕਰਕੇ ਇੱਥੇ ਆ ਕੇ ਬੈਚਲਰਸ ਡਿਗਰੀ ਹੀ ਕਰਨ, ਉਹ ਕਿਹੜੀਆਂ ਚੀਜ਼ਾਂ ਨੇ ਵੀ ਜਿਹੜੀਆਂ ਉਹਨਾਂ ਨੂੰ ਉਹ ਯੂਨੀਵਰਸਿਟੀਆਂ ਵੱਲ ਮਤਲਬ ਨਹੀਂ ਮਤਲਬ ਉਹ ਪਹੁੰਚ ਸਕਦੇ ਜਾਂ ਪਹੁੰਚ ਰਹੇ, ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਹਾਂਜੀ ਹਾਂਜੀ, ਜ਼ਰੂਰ। ਕਾਫੀ ਮਤਲਬ ਬਿਗ ਕੁਐਸਚਨ ਹੈ ਇਹ, ਅਤੇ ਅਫਕੋਰਸ ਇਹਦਾ ਜਿਹੜਾ ਆਨਸਰ ਹੈ ਉਹ ਆਪਾਂ ਨੂੰ ਕਾਫੀ ਲੇਅਰਸ ਦੇ ਵਿੱਚ ਇੰਟੈਂਗਲ ਕਰਨਾ ਪਊਗਾ। ਅਤੇ ਆਈ ਥਿੰਕ ਆਪਾਂ ਕਾਫੀ ਆਈ ਥਿੰਕ ਜੇ ਕੋਈ ਇਕੁਇਪਡ ਹੈਗਾ ਐਜ਼ ਅ ਪੰਜਾਬੀ ਟੂ ਆਨਸਰ ਦੀਸ ਕੁਐਸਚਨਸ, ਆਈ ਥਿੰਕ ਆਪਾਂ ਇਨ ਦ ਰਾਈਟ ਪਲੇਸ ਹਾਂ, ਕਿਉਂਕਿ ਆਪਾਂ ਦੋਨੇ ਯੂਨੀਵਰਸਿਟੀਜ਼ 'ਚ ਕੰਮ ਕਰਦੇ ਹਾਂ ਅਤੇ ਆਪਾਂ ਨੂੰ ਈਜ਼ੀਲੀ ਅ ਡੈਕੇਡ ਹੋ ਚੁੱਕਿਆ ਹੈ ਯੂ ਐਸ ਅਤੇ ਕੈਨੇਡਾ ਦੀ ਯੂਨੀਵਰਸਿਟੀਜ਼ ਨਾਲ ਦੇ ਵਿੱਚ ਕੰਮ ਕਰਦੇ ਹੋਏ। ਅਤੇ ਮੈਂ ਸਟਾਰਟ ਆਫ ਕਰਨਾ ਚਾਹੂੰਗਾ ਕਿ ਯੂਨੀਵਰਸਿਟੀ ਹਰ ਕਿਸੇ ਲਈ ਨਹੀਂ ਹੈਗੀ, ਕਿਉਂਕਿ ਯੂਨੀਵਰਸਿਟੀ ਦਾ ਜੋ ਇੱਕ ਯੂਨੀਵਰਸਿਟੀ ਦੀ ਵੀ ਐਕਸਪੈਕਟੇਸ਼ਨਸ ਹੁੰਦੀਆਂ ਨੇ ਵੀ ਉਹਨਾਂ ਦਾ ਸਟੂਡੈਂਟ ਕਿਹੋ ਜਿਹਾ ਹੋਵੇ। ਉਸ ਐਕਸਪੈਕਟੇਸ਼ਨ 'ਤੇ ਹਰ ਕੋਈ ਨਹੀਂ ਬੈਠ ਸਕਦਾ, ਨਹੀਂ ਮੀਟ ਕਰ ਸਕਦਾ ਉਸ ਐਕਸਪੈਕਟੇਸ਼ਨਸ ਨੂੰ, ਫॉर ਗੁੱਡ ਔਰ ਫॉर ਬੈਡ ਰੀਜ਼ਨਸ। ਅਤੇ ਅਦਰ ਸਾਈਡ ਦੇ ਵਿੱਚ ਵੀ ਹਰ ਕੋਈ ਯੂਨੀਵਰਸਿਟੀ ਨਹੀਂ ਜਾਣਾ ਚਾਹੁੰਦਾ, ਅਤੇ ਉੱਥੇ ਵੀ ਐਕਸਪੈਕਟੇਸ਼ਨਸ ਨਹੀਂ ਮੀਟ ਹੁੰਦੀਆਂ। ਅਤੇ ਜੋ ਆਪਾਂ ਕਹਿੰਦੇ ਹਾਂ ਵੀ
ਯੂ نو ਫਰਸਟ੍ਰੇਸ਼ਨ ਹੋਈ ਲੋਕਾਂ ਨੂੰ ਜੋ ਇੱਥੇ ਆਏ, ਉਹਨਾਂ ਦੀ ਐਕਸਪੈਕਟੇਸ਼ਨਸ ਨਹੀਂ ਮੀਟ ਹੋਈਆਂ, ਅਤੇ ਇਹ ਬੇਸਿਕਲੀ ਐਕਸਪੈਕਟੇਸ਼ਨਸ ਦੀ ਹੀ ਗੇਮ ਹੈ। ਅਤੇ ਜੇ ਤੁਸੀਂ ਉੱਥੇ ਇੰਡੀਆ ਦੇ ਵਿੱਚ ਬੈਠੇ ਹੋ ਅਤੇ ਤੁਹਾਡਾ ਮਨ ਹੈ ਪੜ੍ਹਨ ਦਾ, ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਹੋ ਜਿਹੇ ਸਟੂਡੈਂਟ ਹੋ ਜਿਹਨੂੰ ਯੂਨੀਵਰਸਿਟੀ ਜਾਣਾ ਚਾਹੀਦਾ, ਤੁਸੀਂ ਐਜੂਕੇਸ਼ਨ ਦੇ ਵਿੱਚ ਇੰਡੀਆ ਦੇ ਵਿੱਚ ਚੰਗਾ ਅਚੀਵ ਕੀਤਾ ਹੈ, ਤੁਸੀਂ ਉੱਥੇ ਐਟਲੀਸਟ 75% ਜੋ ਮੈਂ ਕਹਿ ਰਿਹਾ ਤੁਸੀਂ ਲੈਂਦੇ ਆ ਰਹੇ ਹੋ ਕੰਸਿਸਟੈਂਟਲੀ। ਅਤੇ ਜੇ ਤੁਸੀਂ ਇਸ ਟਾਈਪ ਦੇ ਸਟੂਡੈਂਟ ਹੋ ਤਾਂ ਫਿਰ ਜੇ ਤੁਸੀਂ ਇੱਥੇ ਕਾਲਜਸ ਚਾਹੋ ਜੋ ਕਿ ਨੌਨ ਯੂਨੀਵਰਸਿਟੀ ਅਫੀਲੀਏਟਡ ਕਾਲਜਸ ਨੇ, ਪ੍ਰਾਈਵੇਟ ਕਾਲਜਸ ਹੁੰਦੇ ਨੇ, ਚੰਗੇ ਹੁੰਦੇ ਨੇ, ਪਰ ਕੈਨੇਡਾ ਦੇ ਵਿੱਚ ਬੜਾ ਰੇਅਰ ਹੈ ਕਿ ਕੋਈ ਪ੍ਰਾਈਵੇਟ ਕਾਲਜ ਚੰਗਾ ਹੋਵੇ। ਔਨ ਦੀ ਅਦਰ ਹੈਂਡ ਜੇ ਆਪਾਂ US ਜਾਈਏ ਤਾਂ ਆਪਾਂ ਨੂੰ ਕਈ ਪ੍ਰਾਈਵੇਟ ਕਾਲਜਸ ਮਿਲ ਜਾਣਗੇ ਜੋ ਜੀ ਚੰਗੇ ਹੁੰਦੇ ਨੇ, ਪਰ ਇੱਥੇ ਕੈਨੇਡਾ ਦੇ ਵਿੱਚ ਜਿਹੜੀਆਂ ਯੂਨੀਵਰਸਿਟੀਜ਼ ਨੇ, ਆਈ ਡੋਂਟ ਥਿੰਕ ਇਹੋ ਜਿਹੇ ਕੋਈ ਐਗਜ਼ਿਸਟ ਕਰਦੇ ਨੇ ਕਾਲਜਸ ਔਰ ਜੋ ਕਿ ਚੰਗੇ ਹੋਣ। ਤਾਂ ਫਿਰ ਉੱਥੇ ਉਹ ਐਕਸਪੈਕਟ ਹੀ ਇਹੋ ਜਿਹਾ ਬੱਚਾ ਕਰਦੇ ਨੇ ਜਿਹੜਾ ਸਾਡੇ ਕੋਲ ਆਵੇ, ਜਿਹਨੇ ਬਸ ਇੱਥੇ ਦੇ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਆਪਣੀ ਜਗ੍ਹਾ ਬਣਾਉਣੀ ਹੈ, ਜਿਹਨੇ ਇੱਥੇ ਆ ਕੇ PR ਲੈਣੀ ਹੈ ਜਾਂ ਇੱਥੇ ਆ ਕੇ ਵਰਕ ਲੈਣਾ, ਇੱਥੇ ਆ ਕੇ ਪੈਸੇ ਕਮਾਉਣੇ ਨੇ। ਤਾਂ ਫਿਰ ਉਹ ਵੀ ਮੈਚ ਕਰਨਾ ਚਾਹੁੰਦੇ ਨੇ ਉਸ ਸਟੂਡੈਂਟਸ ਨੂੰ ਜੋ ਕਿ ਆਉਣਾ ਚਾਹੁੰਦੇ ਨੇ ਜਸਟ ਟੂ ਗੈਟ ਇਨ ਟੂ ਦ ਸਿਸਟਮ। ਸੌਰੀ। ਔਨ ਦੀ ਅਦਰ ਹੈਂਡ ਯੂਨੀਵਰਸਿਟੀਜ਼ ਇਹੋ ਜਿਹੇ ਸਟੂਡੈਂਟਸ ਚਾਹੁੰਦੀਆਂ ਨੇ ਜੋ ਕਿ ਆਪਣੀ ਫੀਲਡ ਦੇ ਵਿੱਚ ਕੁਝ ਕਰਨਾ ਚਾਹੁੰਦੇ ਨੇ, ਕਿਉਂਕਿ ਜੇ ਉਹ ਆਪਣੀ ਫੀਲਡ ਦੇ ਵਿੱਚ ਅੱਗੇ ਜਾ ਕੇ ਚੰਗਾ ਕੰਮ ਕਰਨਗੇ ਤਾਂ ਯੂਨੀਵਰਸਿਟੀ ਦਾ ਹੀ ਨਾਮ ਅੱਗੇ ਵਧੂਗਾ। ਅਤੇ ਆਈ ਥਿੰਕ ਇੱਥੇ ਆ ਜਾਂਦਾ ਹੈ ਜੋ ਕਿ ਸਾਰੀ ਪ੍ਰੋਬਲਮ ਦੀ ਜੜ ਹੈ, ਉਹ ਹੈ ਮਿਡਲ ਮੈਨਸ, ਦੀ ਏਜੰਟ ਜੋ ਹੈ। ਏਜੰਟ ਦਾ ਇਨਸੈਂਟਿਵ ਇਸ ਵੇਲੇ ਬਸ ਤੁਹਾਨੂੰ ਭੇਜਣਾ ਹੈ, ਕਿਉਂਕਿ ਉਹਦੇ ਦੋ ਇਨਸੈਂਟਿਵ ਨੇ। ਫਰਸਟ ਇਨਸੈਂਟਿਵ ਉਹਦਾ ਕਿ ਉਹਨੂੰ ਤੁਹਾਨੂੰ ਭੇਜਣਾ ਹੀ ਭੇਜਣਾ, ਸੈਕਿੰਡ ਇਨਸੈਂਟਿਵ ਉਹਨੇ ਇਹੋ ਜਿਹੀ ਥਾਂ 'ਤੇ ਭੇਜਣਾ ਜਿੱਥੇ ਉਹਨੂੰ ਪੈਸੇ ਬਣਨ ਜਾਂ ਉੱਥੇ ਉਹਦਾ ਕੋਈ ਫਾਈਨੈਂਸ਼ੀਅਲ ਇਨਸੈਂਟਿਵ ਹੋਵੇ। ਹੁਣ ਯੂਨੀਵਰਸਿਟੀਜ਼ ਤਾਂ ਕੋਈ ਫਾਈਨੈਂਸ਼ੀਅਲ ਇਨਸੈਂਟਿਵ ਦਿੰਦੀਆਂ ਨਹੀਂ, ਕੋਈ ਇਹੋ ਜਿਹਾ ਫਾਈਨੈਂਸ਼ੀਅਲ ਇਨਸੈਂਟਿਵ ਬੜੀ ਰੇਅਰਲੀ ਕੋਈ ਯੂਨੀਵਰਸਿਟੀ ਆਪਣੇ ਪ੍ਰੋਗਰਾਮ ਦੇ ਵਿੱਚ ਕਿਸੇ ਏਜੰਟ ਨੂੰ ਫਾਈਨੈਂਸ਼ੀਅਲ ਇਨਸੈਂਟਿਵ ਦੇਊਗੀ। ਕਾਲਜਸ ਔਨ ਦੀ ਅਦਰ ਹੈਂਡ ਜ਼ਿਆਦਾ ਫਾਈਨੈਂਸ਼ੀਅਲ ਇਨਸੈਂਟਿਵਸ ਦਿੰਦੇ ਨੇ। ਫਿਰ ਜੇ ਲੈਟ ਸਪੋਜ਼ ਤੁਸੀਂ ਇੱਕ ਚੰਗੇ ਸਟੂਡੈਂਟ ਹੋ, ਤੁਸੀਂ ਰੈਗੂਲਰਲੀ 80-85% ਅਬਵ ਸਕੋਰ ਕਰਦੇ ਆ ਰਹੇ ਹੋ ਆਪਣੀ ਐਜੂਕੇਸ਼ਨ ਦੇ ਵਿੱਚ, ਤੁਸੀਂ ਅੰਡਰ ਤੁਸੀਂ ਆਪਣੀ 11ਵੀਂ 12ਵੀਂ ਦੇ ਵਿੱਚ ਨੋਨ ਮੈਡੀਕਲ ਲਿੱਤਾ ਹੋਇਆ ਸੀ, ਤੁਸੀਂ ਚੰਗਾ ਸਕੋਰ ਕੀਤਾ ਸੀ, ਅਤੇ ਤੁਸੀਂ ਕਿਸੇ ਏਜੰਟ ਕੋਲ ਜਾਂਦੇ ਹੋ, ਤਾਂ ਹੁਣ ਉਹ ਜਿਸ ਦਿਨ ਤੁਸੀਂ ਉਸ ਘਰ ਤੋਂ ਏਜੰਟ ਕਨੀ ਨੂੰ ਆਪ ਰਵਾਨਾ ਹੁੰਦੇ ਹੋ, ਤੁਹਾਡਾ ਮਾਈਂਡ ਹੁੰਦਾ ਕਿ ਮੈਂ ਬਸ ਕੈਨੇਡਾ ਜਾਣਾ, ਹੋਰ ਕੁਛ ਨਹੀਂ ਕਰਨਾ। ਅਤੇ ਇੱਥੇ ਆਉਣਾ ਸੌਖਾ ਹੈ ਜੇ ਤੁਸੀਂ ਉਹ ਕਾਲਜਸ ਚਾਹੋ, ਇੱਥੇ ਆਉਣਾ ਔਖਾ ਹੈ ਜੇ ਤੁਸੀਂ ਯੂਨੀਵਰਸਿਟੀਜ਼ ਚਾਹੁੰਣਾ। ਹੁਣ ਮੈਂ ਖੁਦ ਪਰਸਨਲੀ ਜਦ ਮੈਂ ਆਪਣੀ PhD ਲਈ ਅਪਲਾਈ ਕਰ ਰਿਹਾ ਸੀਗਾ, ਮੈਂ ਖੁਦ ਪਰਸਨਲੀ ਅਬਾਊਟ 15 ਯੂਨੀਵਰਸਿਟੀਜ਼ 'ਚ ਅਪਲਾਈ ਕੀਤਾ ਸੀ, ਅਤੇ ਮੇਰੀ ਨੂੰ ਐਕਸੈਪਟੈਂਸ ਕਿੰਨੀ ਚਾਹੀ? 1 'ਚ। ਅਤੇ ਉਹ ਜਿਹੜਾ ਮੈਂ ਪੇਨ ਗੋ ਥਰੂ ਕੀਤਾ ਉਸ ਵੇਲੇ ਉਸ 15 ਯੂਨੀਵਰਸਿਟੀਜ਼ 'ਚ ਅਪਲਾਈ ਕਰਨ ਦਾ, ਉਹ ਰਿਜੈਕਸ਼ਨਸ, ਉਹ ਇੰਟਰਵਿਊਜ਼, ਉਹ ਸਟੇਟਮੈਂਟ ਆਫ ਪਰਪਸ ਬਣਾਉਣੇ, ਉਹ ਟੈਸਟ ਦੇਣੇ, IELTS ਦੇਣਾ, GMAT ਦੇਣਾ, ਪੋਸੀਬਲੀ GRE ਦੇਣਾ। ਅਤੇ ਉਹ ਜਿਹੜਾ ਪੇਨ ਹੈ ਉਹ ਸਟੂਡੈਂਟਸ ਲੈਣਾ ਨਹੀਂ ਚਾਹੁੰਦੇ, ਕਿਉਂਕਿ ਉਹਦੇ 'ਚ ਅਨਸਰਟਨਿਟੀ ਹੁੰਦੀ ਹੈ ਵੀ ਮੈਂ ਕਰ ਪਾਊਂਗਾ ਕਿ ਨਹੀਂ ਕਰ ਪਾਊਂਗਾ। ਅਤੇ ਉਸ ਸ਼ਾਰਟ ਟਰਮ ਪੇਨ ਦਾ ਈਜ਼ੀ ਸੋਲਿਊਸ਼ਨ ਲੱਭਦੇ ਉਹ ਏਜੰਟ ਜਿਹੜੇ ਹੁੰਦੇ ਨੇ, ਮਿਡਲ ਪਰਸਨ, ਉਹਨਾਂ ਨੇ ਤਾਂ ਬਸ ਸੈੱਲ ਕਰਨਾ, ਰਾਈਟ? ਜਿਹਨੇ ਸੈੱਲ ਕਰਨਾ ਉਹਨੇ ਹਮੇਸ਼ਾ ਤੁਹਾਨੂੰ ਪੋਜ਼ੀਟਿਵ ਪਿਕਚਰ ਦਿਖਾਉਣੀ ਹੈ। ਅਤੇ ਉਹ ਜੋ ਇਨਫੋਰਮੇਸ਼ਨ ਗੈਪ ਹੈ, ਉਸ ਗੱਲ ਕਰਕੇ ਬਹੁਤ ਸਾਰੇ ਬੱਚੇ ਵਿਕਟਿਮਸ ਬਣ ਜਾਂਦੇ ਨੇ। ਅਤੇ ਆਈ ਥਿੰਕ ਇਹ ਵਨ ਆਫ ਦ ਰੀਜ਼ਨਸ ਹੈ ਆਪਣਾ ਇਹ ਪੋਡਕਾਸਟ ਕਰਨ ਦਾ, ਟੂ ਸ਼ੋ ਕਿ ਉਹ ਇਨਫੋਰਮੇਸ਼ਨ ਗੈਪ ਐਗਜ਼ਿਸਟ ਕਰਦਾ ਹੈ, ਅਤੇ ਆਪਾਂ ਉਸ ਇਨਫੋਰਮੇਸ਼ਨ ਗੈਪ ਨੂੰ ਬ੍ਰਿਜ ਕਰਨਾ ਚਾਹੁੰਦੇ ਹਾਂ। ਅਤੇ ਇੱਕ ਚੀਜ਼ ਮੈਂ ਹਮੇਸ਼ਾ ਸਟੂਡੈਂਟਸ ਨੂੰ ਕਹਿਣਾ ਚਾਹੁੰਦਾ ਕਿ ਆਲਵੇਜ਼ ਥਿੰਕ ਕਿ ਜਿਹੜਾ ਟਰੁੱਥ ਹੈ, ਅਸਲੀ ਟਰੁੱਥ ਹੈ, ਉਹ ਹਮੇਸ਼ਾ ਵਿੱਚ ਹੁੰਦਾ, ਇਟ ਲਾਈਜ਼ ਇਨ ਦ ਮਿਡਲ। ਕੈਨੇਡਾ ਇੰਨਾ ਮਾੜਾ ਵੀ ਨਹੀਂ ਹੈਗਾ, ਕੈਨੇਡਾ ਇੰਨਾ ਚੰਗਾ ਵੀ ਨਹੀਂ ਹੈਗਾ। US ਦੇ ਵਿੱਚ ਵੀ ਆਪਣੀਆਂ ਪ੍ਰੋਬਲਮਸ ਨੇ, ਕੈਨੇਡਾ ਦੇ ਵਿੱਚ ਵੀ ਆਪਣੀਆਂ ਪ੍ਰੋਬਲਮਸ ਨੇ, ਇੰਡੀਆ ਦੇ ਵਿੱਚ ਵੀ ਆਪਣੀਆਂ ਪ੍ਰੋਬਲਮਸ ਨੇ। ਇੰਡੀਆ ਵੀ ਇੰਨਾ ਮਾੜਾ ਨਹੀਂ ਹੈਗਾ। ਅਤੇ ਤੁਸੀਂ ਇਹ ਫਾਈਂਡ ਆਊਟ ਕਰਨਾ ਕਿ ਤੁਹਾਡੀਆਂ ਕੀ ਐਕਸਪੈਕਟੇਸ਼ਨਸ ਨੇ ਫॉर द ਨੈਕਸਟ 5 years, ਤੁਸੀਂ ਕੀ ਅਚੀਵ ਕਰਨਾ ਚਾਹੁੰਦੇ ਹੋ। ਅਤੇ ਜੇ ਤੁਸੀਂ ਮਤਲਬ ਜੇ ਹੁਣ ਮੈਂ ਇਹ ਕਾਈਂਡ ਆਫ ਪੁੱਟ ਬੈਕ ਕੁਐਸਚਨਸ ਉਹਨੂੰ ਕਰੂੰਗਾ, ਲੈਟ ਸਪੋਜ਼ ਵੀ ਮੈਂ ਇੱਕ ਸਟੂਡੈਂਟ ਹਾਂ, ਅਤੇ ਮੈਂ ਇੰਨਾ ਚੰਗਾ ਨਹੀਂ ਸਕੋਰ ਕਰ ਰਿਹਾ 11th 12th ਦੇ ਵਿੱਚ, ਮੈਂ ਆਰਟਸ ਲਿੱਤੀ ਹੋਈ ਹੈ, ਮੈਂ ਅਬਾਊਟ 60% ਲੈ ਰਿਹਾ, ਅਤੇ ਫਿਰ ਮੇਰਾ ਕੀ ਮਤਲਬ ਗੋਲ ਹੋਣਾ ਚਾਹੀਦਾ ਵਰਸਸ ਸਟੂਡੈਂਟ ਜੋ ਕਿ ਚੰਗਾ ਅਚੀਵ ਕਰ ਰਿਹਾ ਹੈ ਆਪਣੇ ਸਕੂਲ ਦੇ ਵਿੱਚ। ਇਹ ਤੁਸੀਂ ਜੋ ਕੁਐਸਚਨ ਪੁੱਛਿਆ ਬੜਾ ਡਿਫਿਕਲਟ ਕੁਐਸਚਨ ਹੈ, ਮਤਲਬ ਕਿਉਂਕਿ ਮੈਂ ਆਮ ਤੌਰ 'ਤੇ ਦੇਖਦਾ
ਕਿ ਵੀ ਜੋ ਸਟੂਡੈਂਟਸ ਆਮ ਤੌਰ 'ਤੇ ਚੰਗੇ ਨੰਬਰ ਲੈ ਕੇ ਆਉਂਦੇ ਨੇ 10ਵੀਂ ਦੇ ਵਿੱਚ ਜਾਂ ਈਵਨ 12th ਦੇ ਵਿੱਚ, ਉਹਨਾਂ ਨੂੰ ਘੱਟ ਦਿੱਕਤਾਂ ਆਉਂਦੀਆਂ ਨੇ, ਚਾਹੇ ਉਹ ਆਪਦੇ ਆਪ ਐਡਮਿਸ਼ਨ ਕਰਵਾਉਣ, ਚਾਹੇ ਉਹ ਕਿਸੇ ਏਜੰਟ ਤੋਂ ਹੈਲਪ ਹੀ ਲੈਣ। ਮੈਂ ਜ਼ਿਆਦਾਤਰ ਦੇਖਿਆ ਵੀ ਦਿੱਕਤਾਂ ਜ਼ਿਆਦਾ ਆਉਂਦੀਆਂ ਨੇ ਜੋ ਸਟੂਡੈਂਟਸ ਨੇ ਜਿਨ੍ਹਾਂ ਦੇ 60% 50% ਹੁੰਦੇ ਹਨ, ਅਤੇ ਕਈ 45% ਵਾਲੇ ਵੀ ਮੈਂ ਸਟੂਡੈਂਟਸ ਨਾਲ ਗੱਲਬਾਤ ਕਰਕੇ ਦੇਖੀ ਹੈ। ਉਹਨਾਂ ਸਟੂਡੈਂਟਸ ਨੂੰ ਬਿਲਕੁਲ ਦਿੱਕਤ ਆਉਂਦੀ ਹੈ, ਕਿਉਂਕਿ ਯੂਨੀਵਰਸਿਟੀਜ਼ ਜੋ ਬਾਹਰ ਨੇ, ਚਾਹੇ ਉਹ ਕਾਲਜ ਵੀ ਨੇ ਇੱਥੇ, ਉਹ 45-50% ਵਾਲੇ ਬੱਚਿਆਂ ਨੂੰ ਉਹ ਉਹਨਾਂ ਦੀ ਪ੍ਰਾਇੋਰਟੀ ਨਹੀਂ ਹੁੰਦੀ। ਉਹਨਾਂ ਨੂੰ ਇਹ ਪਤਾ ਹੁੰਦਾ ਯੂਨੀਵਰਸਿਟੀਜ਼ ਜਾਂ ਕਾਲਜਸ ਨੂੰ ਕਿ ਵੀ ਜੇ ਉਹ ਇੱਥੇ ਜੇ ਸਟੂਡੈਂਟ ਜੋ ਘੱਟ ਐਕੈਡੈਮਿਕ ਸਕਸੈਸ ਲੈ ਕੇ ਆ ਰਿਹਾ, ਤਾਂ ਮਤਲਬ ਕੁਛ ਸਿਗਨੀਫਿਕੈਂਟਲੀ ਚੇਂਜ ਨਹੀਂ ਹੋਣ ਵਾਲਾ। ਮਤਲਬ ਵਿਦਿਨ 1 ਈਅਰ ਇਹ ਨਹੀਂ ਹੋਊਗਾ ਕਿ ਵੀ ਉਹ ਸਟੂਡੈਂਟ ਜੋ ਹੈ ਉਹ ਮਤਲਬ ਬਿਲਕੁਲ ਟੌਪ 'ਤੇ ਚਲਾ ਜਾਵੇ ਇੱਥੇ ਆ ਕੇ। ਅਫਕੋਰਸ ਕੁਛ ਰੇਅਰ ਪੋਸੀਬਿਲਿਟੀਜ਼ ਹੁੰਦੀਆਂ ਵੀ ਨੇ, ਅਤੇ ਕਈ ਵਾਰੀ ਇਨਵਾਇਰਮੈਂਟ ਚੇਂਜ ਹੋਣ ਦੇ ਨਾਲ ਜੋ ਸਟੂਡੈਂਟ ਹੈ ਉਹਨੂੰ ਇੱਕ ਕਿਕ ਆਫ ਮਿਲ ਜਾਂਦੀ ਹੈ, ਅਤੇ ਉਹ ਕਰ ਵੀ ਸਕਦਾ। ਮਤਲਬ ਆਮ ਨਾਟ ਸੇਇੰਗ ਕਿ ਵੀ ਇਟ ਇਜ਼ ਨਾਟ ਪੋਸੀਬਲ। ਅਤੇ ਪਰ ਯੂਨੀਵਰਸਿਟੀਜ਼, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਵੀ ਉਹ ਪ੍ਰੈਡਿਕਟ ਕਰਦੀਆਂ ਨੇ ਕਿ ਵੀ ਕੀ ਬੱਚਾ ਜੋ ਹੈ, ਜੋ ਐਡਮਿਟਡ ਨਿਊ ਸਟੂਡੈਂਟ, ਵਿਲ ਹੀ ਔਰ ਸ਼ੀ ਬੀ ਏਬਲ ਟੂ ਸਕਸੀਡ ਇਨ ਦੀ ਪ੍ਰੋਗਰਾਮ ਔਰ ਨਾਟ। ਅਤੇ ਉਹ ਮਤਲਬ ਲੁੱਕ ਬੈਕ ਕਰਦੀਆਂ ਨੇ ਉਹਦੇ ਪੁਰਾਣੇ ਜਿਹੜੇ ਐਕੈਡੈਮਿਕ ਰਿਕਾਰਡਸ ਵੱਲ ਦੇਖ ਕੇ। ਸੋ ਉਹਦੇ ਵਿੱਚ ਤਾਂ ਮੈਨੂੰ ਨਹੀਂ ਲੱਗਦਾ ਕਿ ਵੀ ਕੋਈ ਸ਼ਾਰਟਕਟ ਵੇ ਹੈ ਕਿ ਬਈ ਇਫ ਯੂ ਵਾਂਟ ਟੂ ਕਮ ਟੂ ਕੈਨੇਡਾ ਔਰ US ਔਰ ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ, ਅਤੇ ਜੇ ਤੁਹਾਨੂੰ ਲੱਗਦਾ ਕਿ ਵੀ ਐਡਮਿਸ਼ਨਸ ਜੋ ਤੁਹਾਨੂੰ ਮਤਲਬ ਜਿਹੜੇ ਟੌਪ ਯੂਨੀਵਰਸਿਟੀ ਜਾਂ ਕਾਲਜ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ, ਤਾਂ ਉਹਦੇ ਲਈ ਕੋਈ ਸ਼ਾਰਟਕਟ ਵੇ ਨਹੀਂ ਹੈ। ਔਰ ਉਹ ਮੈਨੂੰ ਲੱਗਦਾ ਕਿ ਵੀ ਉਹ ਇਹੀ ਹੈ ਕਿ ਵੀ ਤੁਸੀਂ ਆਪਣਾ rather than focusing on increasing your score in later on 11th 12th ਵਿੱਚ, but I think it's much more important if you work right way from 8th standard ਜਾਂ 9th grade 10th grade ਦੇ ਵਿੱਚ। ਅਤੇ ਕਿਉਂਕਿ ਤੁਸੀਂ ਟ੍ਰਾਂਸਕ੍ਰਿਪਟ ਜਿਹੜੀਆਂ ਨੇ ਉਹ 10th ਦੀਆਂ ਵੀ ਭੇਜਣੀਆਂ ਨੇ ਅਤੇ ਆਪਣੇ 12th ਦੀਆਂ ਵੀ ਭੇਜਣੀਆਂ ਨੇ, ਸੋ ਇਟ ਡਜ਼ ਮੈਟਰ। ਰਹੀ ਗੱਲ ਜਿਹੜੇ ਸਟੂਡੈਂਟਸ ਨਹੀਂ ਕਰ ਪਾਉਂਦੇ, ਬਈ 45% 50% ਨਾਲ ਪੈਸਿੰਗ ਗ੍ਰੇਡਸ ਨੇ, ਅਤੇ ਮੈਂ ਵੀ ਉਹ ਦੇਖਿਆ ਕਿ ਬਈ ਕਈ ਵਾਰੀ ਉਹ ਸਟਕ ਹੋ ਜਾਂਦੇ ਨੇ। ਔਰ ਉਹ ਸਟੂਡੈਂਟਸ ਫਿਰ ਕੀ ਕਰਦੇ ਨੇ ਬਈ ਉਹਨਾਂ ਨੂੰ ਜਦ ਲੱਗਦਾ ਕਿ ਬਈ ਕੋਈ ਹੁਣ ਰਸਤਾ ਨਹੀਂ ਖੁੱਲ੍ਹਦਾ ਪਿਆ, ਤਾਂ ਦੈਨ ਦੇ ਟੇਕ ਸਮ ਐਕਸ਼ਨਸ ਜਿਹੜੇ ਕਿ ਉਹਦੇ ਵਿੱਚ ਵਿਕਟਮਾਈਜ਼ ਵੀ ਹੋ ਜਾਂਦੇ ਨੇ। ਅਤੇ ਕਈ ਵਾਰੀ ਏਜੰਟਸ ਕੋਲੇ ਉਹ ਜਾਂਦੇ ਨੇ, ਅਤੇ ਔਰ ਮੈਨੂੰ ਜੋ ਲੱਗਦਾ ਉਹ ਇਹੀ ਲੱਗਦਾ ਕਿ ਵੀ ਵਿਕਟਮਾਈਜ਼ ਸਟੂਡੈਂਟਸ ਜ਼ਿਆਦਾਤਰ ਉਹੀ ਹੁੰਦੇ ਨੇ ਵੀ ਜੋ ਮਤਲਬ ਬਿਲਕੁਲ ਆਪਣੀ ਡਿਪੈਂਡੈਂਸੀ ਕਿਸੇ ਏਜੰਟ ਦੇ ਉੱਪਰ ਸੁੱਟ ਬੈਠੇ ਹੁੰਦੇ ਨੇ। ਕਈ ਵਾਰੀ ਸਟੂਡੈਂਟ ਹੁੰਦਾ ਕਿ ਵੀ ਉਹ ਮਤਲਬ ਮੈਂ ਈਵਨ ਆਮ ਤੌਰ 'ਤੇ ਕਹਿੰਦਾ ਹੁੰਦਾ ਕਿ ਵੀ ਡਿਵੈਲਪ ਯੂਰ ਪਰਸਪੈਕਟਿਵ, ਡਿਵੈਲਪ ਯੂਰ ਓਨ ਇਨਸਾਈਟਸ। ਕੋਈ ਮਾੜੀ ਗੱਲ ਨਹੀਂ ਕਿ ਵੀ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ ਯੂਨੀਵਰਸਿਟੀ ਜਾਂ ਜਿਹੜਾ ਵੀ ਕਾਲਜ, ਉਹਨਾਂ ਦੀ ਵੈਬਸਾਈਟ ਖੋਲ੍ਹ ਕੇ ਇੱਕ ਵਾਰੀ ਪ੍ਰੋਗਰਾਮ ਨੂੰ ਤੁਸੀਂ ਚੰਗੀ ਤਰ੍ਹਾਂ ਦੇਖ ਲਓ ਕਿ ਵੀ ਉਹਨਾਂ ਦਾ ਆਹ 4 ਸਾਲ ਦਾ ਪ੍ਰੋਗਰਾਮ ਹੈ, 3 ਸਾਲ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਕੀ ਕੋਰਸਿਸ ਨੇ, ਅਤੇ ਉਹਨਾਂ ਦਾ ਐਡਮਿਸ਼ਨ ਪ੍ਰੋਸੈਸ ਕੀ ਆ। ਆਮ ਤੌਰ 'ਤੇ ਸਾਰੇ ਯੂਨੀਵਰਸਿਟੀ ਕਾਲਜਸ ਬੜੇ ਟਰਾਂਸਪੇਰੈਂਟ ਨੇ ਹਾਊ ਦੀ ਐਡਮਿਸ਼ਨ ਪ੍ਰੋਸੈਸ ਵਰਕਸ, ਅਤੇ ਤੁਸੀਂ ਬਿਲਕੁਲ ਵੈਬਸਾਈਟਾਂ 'ਤੇ ਜਾ ਕੇ ਉਹਨਾਂ ਦੇ ਦੇਖ ਸਕਦੇ ਆ ਕਿ ਵੀ ਉਹ ਕੀ ਪ੍ਰੋਸੈਸ ਹੈ, ਅਤੇ ਕੋਈ ਰੌਕਟ ਸਾਇੰਸ ਨਹੀਂ ਹੈ ਇਹਦੇ ਵਿੱਚ। ਔਰ ਮੈਂ ਇਨਕਰੇਜ ਕਰਨਾ ਚਾਹੁੰਦਾ ਵੀ ਜੋ ਸਾਨੂੰ ਇਹ ਅੱਜ ਸੁਣ ਰਹੇ ਨੇ, ਵੀ ਤੁਸੀਂ ਆਪਣਾ ਆਪ ਡਿਵੈਲਪ ਪਰਸਪੈਕਟਿਵ ਜੋ ਹੈ ਉਹ ਡਿਵੈਲਪ ਕਰਨਾ ਸ਼ੁਰੂ ਕਰੋ। ਔਰ ਇਟ ਵੁੱਡ ਬੀ ਟੂ ਲੇਟ ਇਫ ਯੂ ਸਟਾਰਟ ਡਿਵੈਲਪਿੰਗ ਦਿਸ ਥਿੰਗ ਇਨ ਮੇਬੀ ਲੇਟਰ ਇਨ 12th ਗ੍ਰੇਡ। ਮੈਂ ਚਾਹੁੰਦਾ ਕਿ ਵੀ ਤੁਸੀਂ ਸਾਰੇ ਹੀ ਆਪਣਾ ਜੋ ਪਰਸਪੈਕਟਿਵ ਉਹ ਇਨਸਾਈਟਸ ਡਿਵੈਲਪ ਕਰਨੇ ਸ਼ੁਰੂ ਕਰੋ 10th ਗ੍ਰੇਡ ਵਿੱਚ ਜਾਂ ਈਵਨ 11th ਗ੍ਰੇਡ ਵਿੱਚ। ਅਤੇ ਮੈਨੂੰ ਉਹਦਾ ਆਨਸਰ ਨਹੀਂ ਪਤਾ ਕਿ ਵੀ ਜੋ ਬੱਚੇ ਜੋ ਗ੍ਰੇਡ ਨਹੀਂ ਲੈ ਕੇ ਚੰਗੇ ਆ ਪਾਉਂਦੇ, ਅਤੇ ਉਹਨਾਂ ਲਈ ਕੀ ਮਤਲਬ ਵੇ ਆਊਟ ਨੇ ਅਤੇ ਕੀ ਪੈਥਵੇ ਨੇ। ਅਤੇ ਮੈਂ ਤਾਂ ਫਿਰ ਇਹੀ ਕਹਿਣਾ ਚਾਹੁੰਦਾ ਕਿ ਵੀ ਜੇ ਤੁਹਾਨੂੰ ਪਤਾ ਹੀ ਹੈ ਕਿ ਵੀ ਤੁਸੀਂ 12th ਤੋਂ ਬਾਅਦ ਬਾਹਰਲੇ ਮੁਲਕ ਆਉਣਾ ਹੈ, ਅਤੇ ਤੁਸੀਂ ਆਉਣਾ ਵੀ ਇੰਟਰਨੈਸ਼ਨਲ ਸਟੂਡੈਂਟ ਹੈ, ਅਤੇ ਚਾਹੇ ਉਹ ਕਾਲਜ ਵਿੱਚ ਆਉਣਾ ਚਾਹੇ ਯੂਨੀਵਰਸਿਟੀ 'ਚ ਆਉਣਾ, ਅਤੇ ਆਈ ਥਿੰਕ ਇਟਸ ਬੈਟਰ ਟੂ ਵਰਕ ਔਨ ਯੂਰ ਗ੍ਰੇਡਸ ਰਾਦਰ ਦੈਨ ਮਤਲਬ ਤੁਸੀਂ ਫਿਰ
ਆਪਣੇ ਆਪ ਨੂੰ ਵਿਕਟਮਾਈਜ਼ਡ ਨਾ ਮਤਲਬ ਫੀਲ ਕਰੋ ਲੇਟਰ ਔਨ। ਹਾਂਜੀ ਹਾਂਜੀ ਜ਼ਰੂਰ। ਆਈ ਮੀਨ ਬੈਟਰ ਗ੍ਰੇਡਸ ਸਿਰਫ ਤੁਹਾਨੂੰ ਇੱਕ ਸਰਟੀਫਿਕੇਟ ਨਹੀਂ ਦਿੰਦੇ। ਬੈਟਰ ਗ੍ਰੇਡਸ ਇੱਕ ਇੱਕ ਇੰਡੀਕੇਟਰ ਹੁੰਦਾ ਹੈ ਕਿਸੇ ਨੂੰ ਵੀ ਜੱਜ ਕਰਨ ਵਾਸਤੇ ਕਿ ਕੀ ਇਹ ਇਨਸਾਨ, ਕੀ ਇਹ ਐਜ਼ ਅ ਸਟੂਡੈਂਟ ਜੇ ਇਹਨੂੰ ਕੋਈ ਕੰਮ ਦਿੱਤਾ ਗਿਆ ਸੀ, ਕੀ ਉਸ ਕੰਮ ਦੇ ਉੱਤੇ ਇਹ ਬੈਠ ਕੇ ਵਰਕ ਕਰਕੇ ਆਪਣੇ ਆਪ ਨੂੰ ਇੰਪਰੂਵ ਕਰਕੇ ਕੀ ਉਹ ਅਚੀਵ ਕਰ ਸਕਦਾ ਕੁਝ ਕਿ ਨਹੀਂ। ਐਂਡ ਜੇ ਮੇਰੇ ਕੋਲ ਲੈਟਸ ਸਪੋਜ਼ ਕਿਸੇ ਦੀ 10th ਤੇ 12th ਦੀ ਮਾਰਕਸ਼ੀਟ ਹੈ, ਜੇ ਕਿਸੇ ਨੇ 50% ਤੋਂ 70 ਤੇ ਜੰਪ ਮਾਰਿਆ ਹੈ, ਉਹ ਇੱਕ ਬਹੁਤ ਵੱਡਾ ਇੰਡੀਕੇਟਰ ਹੈ ਇੰਪਰੂਵਮੈਂਟ ਦਾ, ਦੈਨ ਉਹ ਕੰਸਿਸਟੈਂਟਲੀ 80% ਲਿਆ ਰਿਹਾ। ਅਤੇ ਇੱਕ ਜੋ ਸਟੂਡੈਂਟਸ 40-45% ਜਾਂ ਬੜੇ ਘੱਟ ਨੰਬਰ ਲੈ ਕੇ ਆਉਂਦੇ ਨੇ, ਅਤੇ ਲੈਟ ਸਪੋਜ਼ ਉਹ ਇੰਨੇ ਅਕੈਡਮਿਕਲੀ ਇਨਕਲਾਈਨਡ ਨਹੀਂ ਹੈਗੇ, ਹਰ ਕਿਸੇ ਨੂੰ ਪੜ੍ਹਾਈ ਦਾ ਸ਼ੌਂਕ ਨਹੀਂ ਹੁੰਦਾ, ਅਤੇ ਲੈਟ ਸਪੋਜ਼ ਉਹਨਾਂ ਨੇ ਇੱਥੇ ਕੈਨੇਡਾ ਆ ਕੇ ਸਕਸੈਸਫੁਲ ਹੋਣਾ ਜਾਂ US ਆ ਕੇ ਸਕਸੈਸਫੁਲ ਹੋਣਾ, ਅਤੇ ਚੂਜ਼ ਯੋਰ ਸਕਿੱਲ, ਆਪਣਾ ਸਕਿੱਲ ਚੂਜ਼ ਕਰੋ। ਕਿਉਂਕਿ ਇਹਨਾਂ ਕੰਟਰੀਜ਼ ਦੇ ਵਿੱਚ ਜੇ ਤੁਸੀਂ ਇਕੋਨਮੀ ਨੂੰ ਕੰਟਰੀਬਿਊਟ ਨਹੀਂ ਕਰ ਸਕਦੇ ਕਿਸੇ ਪਾਸਿਓਂ, ਅਤੇ ਇਸ ਇਕੋਨਮੀ ਨੇ ਤੁਹਾਨੂੰ ਗਿਵ ਬੈਕ ਵੀ ਨਹੀਂ ਕਰਨਾ। ਅਤੇ ਅਨਲਾਈਕ ਇੰਡੀਆ ਦੇ ਵਿੱਚ ਫੈਮਿਲੀ ਤੁਹਾਨੂੰ ਇੱਕ ਬਹੁਤ ਵੱਡਾ ਸਪੋਰਟ ਹੁੰਦੀ ਹੈ, ਫੈਮਿਲੀ ਤੁਹਾਨੂੰ ਸਪੋਰਟ ਕਰਦੀ ਹੈ ਸਮਟਾਈਮਸ ਅੰਟਿਲ ਤੁਸੀਂ ਸਮਟਾਈਮਸ ਅੰਟਿਲ ਯੂਰ ਓਲਡ। ਇੱਥੇ ਇਟਸ ਵੈਰੀ ਡਿਫਿਕਲਟ ਬਿਕਾਜ਼ ਪੀਪਲ ਇੱਥੇ ਜੋ ਹਾਰਡ ਵਰਕ ਕਰਦੇ ਨੇ ਉਹ ਆਪਣੇ ਆਪ 'ਤੇ ਖਰਚਣਾ ਚਾਹੁੰਦੇ ਨੇ, ਕਿਉਂਕਿ ਉਹ ਹਾਰਡ ਵਰਕ ਹਰ ਇੰਡੀਵਿਜੂਅਲ ਹਾਰਡ ਵਰਕ ਕਰਦਾ ਇੱਥੇ। ਅਤੇ ਇਸ ਕਰਕੇ ਜੋ ਸਪਿਲ ਓਵਰਸ ਹੁੰਦੇ ਨੇ ਫਰੋਮ ਪਰਸਨ ਟੂ ਇਟਸ ਫੈਮਿਲੀ, ਉਹ ਬੜੇ ਘੱਟ ਹੁੰਦੇ ਨੇ, ਕਿਉਂਕਿ ਇੱਥੇ ਬੱਚਿਆਂ ਦੀ ਐਜੂਕੇਸ਼ਨ ਵੀ ਐਕਸਪੈਂਸਿਵ ਹੈ। ਹੁਣ ਜੇ ਲੈਟ ਸਪੋਜ਼ ਜੇ ਮੈਂ ਆਪਣੇ ਬੱਚਿਆਂ ਨੂੰ ਅੱਗੇ ਜਾ ਕੇ ਚੰਗੀ ਯੂਨੀਵਰਸਿਟੀ 'ਚ ਪੜ੍ਹਾਉਣਾ ਹੈ ਤਾਂ ਇਟ ਵੁੱਡ ਕਾਸਟ ਆਲਮੋਸਟ ਮਿਲੀਅਨ ਅੱਜ ਦੇ ਟਾਈਮ ਦੇ ਵਿੱਚ, ਅਤੇ ਉਸ ਵਾਸਤੇ ਵੀ ਇਕੱਠਾ ਕਰਨਾ ਹੈ। ਤਾਂ ਫਿਰ ਇੱਥੇ ਆ ਕੇ ਤੁਸੀਂ ਆਪਣੇ ਆਪ 'ਤੇ ਹੋ, ਅਤੇ ਸਿਨ ਚੂਜ਼ ਅ ਸਕਿੱਲ, ਆਪਣਾ ਸਕਿੱਲ ਚੂਜ਼ ਕਰੋ। ਜਦ ਤੁਸੀਂ ਇੰਡੀਆ ਦੇ ਵਿੱਚ ਹੋ, ਤੁਸੀਂ 10th ਕਲਾਸ ਦੇ ਵਿੱਚ ਹੋ, ਤੁਸੀਂ ਕਿਹਾ ਓਕੇ ਐਜੂਕੇਸ਼ਨ ਮੇਰੀ ਗੇਮ ਨਹੀਂ ਹੈਗੀ, ਤਾਂ ਮੈਂ ਇੱਕ ਸਕਿੱਲ ਚੂਜ਼ ਕਰਾਂ। ਤੁਸੀਂ ਇਲੈਕਟ੍ਰੀਸ਼ੀਅਨ ਸਕਿੱਲ ਚੂਜ਼ ਕੀਤਾ, ਤੁਸੀਂ ਪਲੰਬਿੰਗ ਸਕਿੱਲ ਚੂਜ਼ ਕੀਤਾ, ਅਤੇ ਇੱਥੇ ਉਹ ਸਕਿੱਲਸ ਦੀ ਬਹੁਤ ਡਿਮਾਂਡ ਹੈ। ਇੰਡੀਆ ਦੇ ਵਿੱਚ ਭਾਵੇਂ ਉਹ ਸਕਿੱਲਸ ਦੀ ਇੰਨੀ ਇੱਜ਼ਤ ਨਾ ਹੋਵੇ, ਇੱਥੇ ਉਹਨਾਂ ਸਕਿੱਲਸ ਦੀ ਬਹੁਤ ਜ਼ਿਆਦਾ ਇੱਜ਼ਤ ਹੈ। ਅਤੇ ਐਂਡ ਪਰਸਨਲੀ ਮੈਂ ਬਹੁਤ ਇੱਜ਼ਤ ਕਰਦਾ ਹਾਂ ਸਕਿੱਲਸ ਦੀ, ਕਿਉਂਕਿ ਅੱਜ ਆਪਾਂ ਇਹ ਪੋਡਕਾਸਟ ਜੋ ਲੈ ਰਹੇ ਹਾਂ ਇਹ ਜੋ ਮੈਨੂਫੈਕਚਰਿੰਗ ਜੋਬਸ ਨੇ, ਜੋ ਪਲੰਬਿੰਗ ਜੋਬਸ ਨੇ, ਜੋ ਇਲੈਕਟ੍ਰੀਸ਼ੀਅਨ ਜੋਬਸ ਨੇ, ਜੋ ਇਹ ਜੋਬਸ ਨੇ, ਇਹਨਾਂ ਦੇ ਸਿਰ 'ਤੇ ਲੈ ਰਹੇ ਹਾਂ। ਇਹੀ ਬੈਕਬੋਨ ਨੇ ਇਕੋਨਮੀ ਦੀਆਂ, ਅਤੇ ਗਵਰਨਮੈਂਟਸ ਅੰਡਰਸਟੈਂਡ ਕਰਦੀਆਂ ਨੇ ਇਸ ਚੀਜ਼ ਨੂੰ। ਅਤੇ ਜੇ ਜਸਟ ਪਿਕ ਅਪ ਯੋਰ ਸਕਿੱਲ, ਅਤੇ ਇਹੋ ਜਿਹਾ ਸਕਿੱਲ ਚੱਕੋ ਜਿਹਦੇ ਵਿੱਚ ਤੁਹਾਡੀ ਮੋਟੀਵੇਸ਼ਨ ਹੋਵੇ, ਜਿਹ 'ਚ ਤੁਹਾਨੂੰ ਤੁਸੀਂ ਫੀਲ ਕਰਦੇ ਹੋ ਕਿ ਓਕੇ ਦਿਸ ਇਜ਼ ਸਮਥਿੰਗ ਦੈਟ ਆਈ ਕੈਨ ਡੂ, ਨਾਟ ਆਈ ਐਮ ਪੈਸ਼ਨੇਟ ਅਬਾਊਟ। ਪੈਸ਼ਨ ਮੇਰੇ ਹਿਸਾਬ ਨਾਲ ਇੱਕ ਓਵਰ ਰੇਟਡ ਕੌਨਸਟਰਕਟ ਹੈ। ਆਪਾਂ ਕਿਸੇ ਜ਼ਰੂਰੀ ਨਹੀਂ ਹੁੰਦਾ ਕਿ ਹਰ ਕੋਈ ਹਰ ਚੀਜ਼ ਲਈ ਪੈਸ਼ਨੇਟ ਹੀ ਹੋਵੇ, ਜਸਟ ਸਿੰਪਲ ਮੋਟੀਵੇਸ਼ਨ ਹੋਵੇ ਕਿ ਮੈਂ ਇਹ ਚੀਜ਼ ਕਰਨਾ ਚਾਹੁੰਦਾ। ਸੈਕਿੰਡ ਇਜ਼ ਓਪਰਚੁਨਿਟੀ, ਰਾਈਟ, ਕਿ ਕੀ ਇਕੋਨਮੀ ਉਸ ਚੀਜ਼ ਦੀ ਓਪਰਚੁਨਿਟੀ ਦਿੰਦੀ ਹੈ ਕਿ ਨਹੀਂ। ਅਤੇ ਜੇ ਤੁਹਾਡਾ ਜੇ ਤੁਸੀਂ ਮੋਟੀਵੇਟਡ ਹੋ ਕੁੱਤੇ ਪਾਲਣ ਲਈ, ਬਟ ਇੱਥੇ ਓਪਰਚੁਨਿਟੀ ਨਾ ਹੋਵੇ, ਉਸ ਚੀਜ਼ ਦੀ ਓਪਰਚੁਨਿਟੀ ਹੈ ਕਿ ਨਹੀਂ, ਉਹ ਤੁਸੀਂ ਈਜ਼ੀਲੀ ਇੱਥੇ ਕੈਨੇਡਾ ਦੇ ਵਿੱਚ ਸਟੈਟਸ ਕੈਨੇਡਾ ਦੀ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ ਕਿ ਜੋਬ ਸ਼ਾਰਟੇਜ ਕਿਸ ਪਰਟੀਕੂਲਰ ਐਸਪੈਕਟ 'ਚ ਜ਼ਿਆਦਾ, ਜਿਵੇਂ ਟਰੱਕਿੰਗ ਇੰਡਸਟਰੀ 'ਚ ਬਹੁਤ ਜ਼ਿਆਦਾ ਜੋਬ ਸ਼ਾਰਟੇਜ ਹੈ। ਅਤੇ ਨੈਕਸਟ ਇਜ਼ ਅਬਿਲਿਟੀ, ਮੀਨਸ ਕਿ ਤੁਹਾਡੇ ਕੋਲ, ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲ ਐਬਿਲਿਟੀ ਹੈਗੀ ਹੈ ਉਹ ਕੰਮ ਕਰਨ ਲਈ। ਜੇ ਤੁਸੀਂ ਇਹੋ ਜਿਹਾ ਕੰਮ ਚੂਜ਼ ਕਰ ਰਹੇ ਹੋ ਜਿਹਦੇ ਵਿੱਚ ਫਿਜ਼ੀਕਲ ਮਿਹਨਤ ਬਹੁਤ ਜ਼ਿਆਦਾ ਰਿਕੁਆਇਰਡ ਹੈ, ਕੀ ਤੁਹਾਨੂੰ ਲੱਗਦਾ ਕਿ ਤੁਸੀਂ ਫॉर ਦ ਰੈਸਟ ਆਫ ਯੂਰ ਲਾਈਫ ਕਿ ਤੁਸੀਂ ਉਸ ਚੀਜ਼ ਨੂੰ ਪਰਸਿਊ ਕਰ ਸਕਦੇ ਹੋ ਕਿ ਨਹੀਂ। ਬਿਕਾਜ਼ ਇੱਥੇ ਆ ਕੇ ਜਦ ਤੁਸੀਂ ਕੋਈ ਸਕਿੱਲ ਚੂਜ਼ ਕੀਤਾ, ਤੁਸੀਂ ਲੈਟ ਸਪੋਜ਼ ਤੁਸੀਂ ਇਲੈਕਟ੍ਰੀਸ਼ੀਅਨ ਐਜ਼ ਅ ਸਕਿੱਲ ਚੂਜ਼ ਕੀਤਾ, ਅਤੇ ਦੈਟ ਸਟਿਕਸ ਵਿਦ ਯੂ ਫॉर ਦ ਰੈਸਟ ਆਫ ਯੂਰ ਲਾਈਫ। ਪਿਵਟ ਕਰਨਾ ਮਤਲਬ ਆਪਣੇ ਕਰੀਅਰ ਨੂੰ ਚੇਂਜ ਕਰਨਾ ਇੱਥੇ ਬਹੁਤ ਸਟ੍ਰੈਟੇਜਿਕ, ਬਹੁਤ ਡਿਫਿਕਲਟ ਹੈ। ਆਈ ਮੀਨ ਤੁਸੀਂ ਸਪਲਾਈ ਚੇਨ ਦੇ ਪ੍ਰੋਫੈਸਰ ਹੋ, ਮੈਂ ਮਾਰਕੀਟਿੰਗ ਦਾ ਪ੍ਰੋਫੈਸਰ ਹਾਂ। ਮੈਂ ਮਤਲਬ ਜੇ ਇਹ ਵੀ ਪਿਵਟ ਕਰਨਾ ਹੋਵੇ ਕਿ ਮੈਂ ਸਪਲਾਈ ਚੇਨ 'ਚ ਜਾਣਾ ਚਾਹੁੰਦਾ, ਮੇਰੇ ਲਈ ਈਅਰਸ ਆਫ ਵਰਕ ਹੈ। ਅਤੇ ਇਸ ਕਰਕੇ ਜੋ ਡਿਸੀਜਨਸ ਤੁਸੀਂ 10th 'ਚ ਲੈ ਰਹੇ ਹੋ ਜਾਂ 11th ਕਲਾਸ 'ਚ ਲੈ ਰਹੇ ਹੋ ਅਤੇ 12th ਕਲਾਸ 'ਚ ਲੈ ਰਹੇ ਹੋ, ਉਹਨਾਂ ਦਾ ਬਟਰਫਲਾਈ ਇਫੈਕਟ ਨੈਕਸਟ 7-8 ਈਅਰਸ ਤੱਕ ਹੁੰਦਾ ਹੈ। ਮਤਲਬ ਜੇ ਤੁਸੀਂ ਅੱਜ 10th ਕਲਾਸ ਦੇ ਵਿੱਚ ਫॉर ਦ ਪੀਰੀਅਡ ਆਫ 6 months ਤੁਸੀਂ ਵਿਹਲਾ ਕੱਢਤਾ, ਮਤਲਬ ਤੁਸੀਂ ਬਸ ਐਸ਼ ਹੀ ਐਸ਼ ਕੀਤੀ, ਅਤੇ ਤੁਸੀਂ ਕੁਛ ਵੀ ਨਹੀਂ ਕੁਛ ਹੋਰ ਵੀ ਨਹੀਂ ਕੀਤਾ, ਅਤੇ ਉਹਦਾ ਬਟਰਫਲਾਈ ਇਫੈਕਟ, ਬਟਰਫਲਾਈ ਇਫੈਕਟ ਮਤਲਬ ਉਹ ਇੰਗਲਿਸ਼ ਦਾ ਇੱਕ ਫਰੇਜ਼ ਹੈ ਕਿ ਜਦ ਇੱਕ ਬਟਰਫਲਾਈ ਜਦ ਆਪਣੇ ਫੰਗ ਫੈਲਾਉਂਦੀ ਹੈ ਇੱਕ ਥਾਂ 'ਤੇ, ਅਤੇ ਉਹਦਾ ਇਫੈਕਟ ਕੰਪਾਊਂਡ ਹੋ ਕੇ ਦੂਰ ਜਾ ਕੇ ਬਹੁਤ ਵੱਡਾ ਹੋ ਸਕਦਾ ਹੈ। ਅਤੇ ਜੇ ਉਹ ਫੰਗ ਫੈਲਾਵੇ ਤਾਂ ਉਹ ਹਰੀਕੇਨ ਵੀ ਪ੍ਰੋਡਿਊਸ ਕਰ ਸਕਦੀ ਹੈ ਅੱਗੇ ਜਾ ਕੇ। ਅਤੇ ਉਹੀ ਹੈ, ਜੇ ਤੁਸੀਂ 6 months
ਆਪਣੀ 10th ਕਲਾਸ ਦੇ ਵਿੱਚ ਤੁਸੀਂ ਐਂ ਕੱਢਤਾ ਤਾਂ ਉਹਦਾ ਬਟਰਫਲਾਈ ਇਫੈਕਟ ਜੋ ਹੈ, ਭਾਵੇਂ ਛੋਟੀ ਜਿਹੀ ਚੀਜ਼ ਹੈ, ਤੁਹਾਡੀ 25 ਈਅਰਸ ਦੀ ਏਜ ਤੇ ਤੁਹਾਡੀ 26 ਈਅਰਸ ਦੀ ਏਜ ਤੇ ਬਹੁਤ ਡਿਫਿਕਲਟ ਹੋ ਜਾਂਦਾ ਹੈ। ਅਤੇ ਇੱਕ ਚੀਜ਼ ਮੈਂ ਹੋਰ ਸਿੱਖੀ ਹੈ, ਅਤੇ ਐਡਵਾਈਸ ਮੈਂ ਬਹੁਤ ਲੋਕਾਂ ਨੂੰ, ਬਹੁਤ ਯੰਗ ਬੱਚਿਆਂ ਨੂੰ ਦਿੰਦਾ ਹੁੰਦਾ ਇਹ ਐਡਵਾਈਸ ਵੀ ਜਦ ਤੁਸੀਂ 20 to 25 ਹੋ, ਦ ਵਰਲਡ ਇਜ਼ ਯੋਰਸ। ਵੈਨ ਆਈ ਸੇ ਦ ਵਰਲਡ ਇਜ਼ ਯੋਰਸ, ਜਿਹੜੀ ਪਿੱਛੇ ਵਾਲੀ ਪੀੜ੍ਹੀ ਹੈ, ਮਤਲਬ ਸੋ ਤੋਂ ਯੰਗਰ ਪੀੜ੍ਹੀ ਹੈ, ਉਹ ਹਲੇ ਜਵਾਕ ਨੇ, ਦੇ ਆਰ ਨਾਟ ਕੰਪੀਟਿੰਗ ਵਿਦ ਯੂ। ਸੋ ਦੀ ਜਿਹੜੀ ਅੱਗੇ ਵਾਲੀ ਪੀੜ੍ਹੀ ਹੈ, ਉਹਨਾਂ ਨੇ ਆਪਣੇ ਆਪ ਨੂੰ ਕਮਿਟ ਕਰ ਲਿਆ ਕਿਸੇ ਨਾ ਕਿਸੇ ਫੀਲਡ ਦੇ ਵਿੱਚ, ਕਿਸੇ ਨਾ ਕਿਸੇ ਜਗ੍ਹਾ ਦੇ ਵਿੱਚ, ਕਿਸੇ ਨਾ ਕਿਸੇ ਰਿਲੇਸ਼ਨਸ਼ਿਪ ਦੇ ਵਿੱਚ। ਸੋ ਉਹ ਇੰਨੇ ਫਲੈਕਸੀਬਲ ਨਹੀਂ ਹੈਗੇ। ਫਰੋਮ 20 to 25 ਜੋ ਤੁਹਾਡੇ ਕੋਲ ਟਾਈਮ ਹੈ, ਉਸ ਵੇਲੇ ਤੁਹਾਡੇ ਕੋਲ ਫਲੈਕਸੀਬਿਲਿਟੀ ਹੈ, ਤੁਹਾਡੇ ਕੋਲ ਲਰਨਿੰਗ ਅਬਿਲਿਟੀ ਹੈ, ਤੁਸੀਂ ਜਿੰਨਾ ਸਿੱਖ ਸਕਦੇ ਹੋ ਸਿੱਖੋ, ਆਪਣੀ ਫੀਲਡ ਦੇ ਵਿੱਚ ਜਿੰਨਾ ਉੱਤੇ ਜਾਣ ਦੀ ਕੋਸ਼ਿਸ਼ ਕਰ ਸਕਦੇ ਹੋ ਜਾਓ, ਕਿਉਂਕਿ ਉਸ ਤੋਂ ਬਾਅਦ ਫਿਰ ਜਿਹੜੀ ਪਿਛਲੀ ਪੀੜ੍ਹੀ ਹੈ ਉਹ ਜ਼ਿਆਦਾ ਹੰਗਰੀ ਹੁੰਦੀ ਹੈ, ਉਹ ਆ ਜਾਂਦੀ ਹੈ, ਫਿਰ ਉਹ ਤੁਹਾਡੇ ਨਾਲ ਕੰਪੀਟ ਕਰਨ ਲੱਗ ਜਾਂਦੀ ਹੈ, ਅਤੇ ਫਿਰ ਤੁਸੀਂ ਉਹਨਾਂ ਨਾਲ ਕੰਪੀਟ ਨਹੀਂ ਕਰ ਸਕਦੇ ਇਨ ਟਰਮਸ ਆਫ ਐਨਰਜੀ, ਤੁਸੀਂ ਉਹਨਾਂ ਨਾਲ ਕੰਪੀਟ ਨਹੀਂ ਕਰ ਸਕਦੇ ਇਨ ਟਰਮਸ ਆਫ ਮੋਟੀਵੇਸ਼ਨ, ਕਿਉਂਕਿ ਉਹ ਜ਼ਿਆਦਾ ਹੰਗਰੀ ਅਤੇ ਜ਼ਿਆਦਾ ਮੋਟੀਵੇਟਡ ਹੁੰਦੀ ਹੈ। ਅਤੇ ਫਿਰ ਜੇ ਤੁਸੀਂ ਉਹ ਬੋਟ ਮਿਸ ਕਰਤੀ 20 to 25 ਦੇ ਵਿੱਚ ਲਰਨ ਕਰਨ ਦੀ, ਅਤੇ ਆਈ ਥਿੰਕ ਫਿਰ ਉਹਦਾ ਬਟਰਫਲਾਈ ਇਫੈਕਟ ਫॉर ਰੈਸਟ ਆਫ ਦ ਲਾਈਫ ਜਾਂਦਾ ਤੁਹਾਡੇ ਨਾਲ। ਅਤੇ ਮਤਲਬ ਇਸ ਵਾਲੇ ਪਰਟੀਕੂਲਰ ਟੌਪਿਕ ਨੂੰ ਮੈਂ ਫਿਰ ਆਪਾਂ ਨਵਾਂ ਟੌਪਿਕ ਸ਼ੁਰੂ ਕਰਾਂਗੇ। ਮੈਂ ਇੱਥੇ ਹੀ ਮਤਲਬ ਇਹਦਾ ਕਨਕਲੂਡ ਕਰਨਾ ਚਾਹੁੰਦਾ ਵੀ ਆਪਣੀ ਅਰਲੀ ਏਜ ਦੇ ਵਿੱਚ ਜਿੰਨਾ ਲਰਨ ਕਰ ਸਕਦੇ ਹੋ ਓਨਾ ਲਰਨ ਕਰੋ, ਫੋਕਸ ਔਨ ਲਰਨਿੰਗ। ਅਰਨ ਕਰਨ 'ਤੇ ਫੋਕਸ ਨਾ ਕਰੋ, ਕਮਾਈ 'ਤੇ ਫੋਕਸ ਨਾ ਕਰੋ, ਕਾਪੀ ਨਾ ਖੋਲ੍ਹੋ, ਇਹ ਨਾ ਲਿਖੋ ਕਿ ਉੱਥੇ ਇੰਨੇ ਦਾ ਡਾਲਰ ਹੈ ਅਤੇ ਇੱਥੇ ਇੰਨੇ ਦੇ ਰੁਪਈਏ ਨੇ, ਅਤੇ in 5 years I'll make this or in 6 years I'll make that। ਫੋਕਸ ਕਰੋ ਲਰਨ ਕਰਨ 'ਤੇ, ਅਤੇ ਜੋ ਵੀ ਚੀਜ਼ ਤੁਸੀਂ ਪਿਕ ਕਰ ਰਹੇ ਹੋ ਉਹਦੇ ਵਿੱਚ ਤੁਸੀਂ ਆਪਣੀ ਬੈਸਟ ਆਫ ਐਬਿਲਿਟੀ ਨਾਲ ਜੋ ਬੈਸਟ ਬਣ ਸਕਦੇ ਹੋ ਉਹ ਬਣ ਜਾਓ, ਅਤੇ ਫਿਰ ਪੂਰੀ ਲਾਈਫ ਤੁਸੀਂ ਉਸਨੂੰ ਇੰਜੋਏ ਕਰਦੇ ਹੋ। ਅਤੇ ਵੈਰੀ ਗੁੱਡ। ਹਾਂਜੀ, ਅਤੇ ਇੱਥੇ ਮੈਂ ਹੁਣ ਆਪਣਾ ਥੋੜ੍ਹਾ ਜਿਹਾ ਟੌਪਿਕ ਚੇਂਜ ਕਰਦੇ ਹਾਂ। ਹੁਣ ਆਪਾਂ ਆਉਂਦੇ ਹਾਂ ਔਨ ਜੋ ਇਮੀਗ੍ਰੇਸ਼ਨ ਹੈ, ਮਤਲਬ ਇਸ ਵੇਲੇ ਸਿਚੁਏਸ਼ਨ ਜੋ ਚੱਲ ਰਹੀ ਹੈ ਇਮੀਗ੍ਰੇਸ਼ਨ ਦੀ ਕੈਨੇਡਾ ਦੇ ਵਿੱਚ। ਅਤੇ ਮੇਰੇ ਕੋਲ ਇੱਕ ਸਟੈਟਿਸਟਿਕ ਹੈ ਜੋ ਕਿ ਕਾਈਂਡ ਆਫ ਇਸ ਪਰਟੀਕੂਲਰ ਨੈਰੇਟਿਵ ਨੂੰ ਫਿੱਟ ਹੁੰਦਾ ਹੈ। ਤੁਸੀਂ ਸਕਰੀਨ ਦੇਖ ਪਾ ਰਹੇ ਹੋ ਰਾਈਟ? ਹਾਂਜੀ ਜੋ ਇਸ ਨੈਰੇਟਿਵ ਨੂੰ ਫਿੱਟ ਹੁੰਦਾ ਹੈ ਕਿ ਹਾਂ ਕੈਨੇਡਾ ਦੇ ਵਿੱਚ ਸੱਚੀਓ ਇਮੀਗ੍ਰੇਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ। ਅਤੇ ਆਹ ਇੱਕ ਸਟੈਟਿਸਟਿਕ ਮੈਂ ਲੱਭਿਆ ਜੋ ਕਿ ਸੈਂਸਸ ਤੋਂ ਸਟੈਟਸ ਕੈਨੇਡਾ ਤੋਂ ਮਿਲਦਾ ਹੈ, ਵਿਚ ਸ਼ੋਜ਼ ਕਿ ਕਿੰਨੀ ਇਮੀਗ੍ਰੈਂਟ ਪਾਪੂਲੇਸ਼ਨ ਹੈ ਕੈਨੇਡਾ ਦੇ ਵਿੱਚ। ਅਤੇ ਜੇ ਤੁਸੀਂ ਦੇਖੋਗੇ ਰਾਈਟ ਨਾਓ in year 2021 23% of immigrants of Canada is immigrants, which is the highest it has ever been। ਪਰ ਇਹ ਇੰਨਾ ਹਾਈ ਵੀ ਨਹੀਂ ਹੋਇਆ। ਤਾਂ ਤੁਸੀਂ ਦੇਖੋ 1920s ਦੇ ਵਿੱਚ ਇਹ ਇਨਕਰੀਜ਼ ਹੋਇਆ ਸੀਗਾ ਟੂ 22%। ਐਂਡ ਆਫ ਕੋਰਸ ਉਸ ਵੇਲੇ ਪਾਪੂਲੇਸ਼ਨ ਘੱਟ ਸੀ ਅਤੇ ਨੰਬਰਸ ਵੀ ਘੱਟ ਹੋਣੇ, ਐਂਡ ਉਸ ਤੋਂ ਬਾਅਦ ਡਰਾਸਟਿਕਲੀ ਇਮੀਗ੍ਰੇਸ਼ਨ ਰਿਡਿਊਸ ਹੋਈ, ਅਤੇ ਫਿਰ ਇੱਕ ਗ੍ਰੈਜੂਅਲ ਇਨਕਰੀਜ਼ ਲਿਆ ਅਪ ਟੂ 23%। ਅਤੇ ਜੇ ਦੇਖਿਆ ਜਾਵੇ ਫਰੋਮ 1991 to 2021 ਇੱਕ ਗ੍ਰੈਜੂਅਲ ਇਨਕਰੀਜ਼ ਹੋਇਆ ਇਨ ਇਮੀਗ੍ਰੇਸ਼ਨ। ਆਫ ਕੋਰਸ ਫਿਊਚਰ ਦੇ ਵਿੱਚ ਟਾਈਮ ਆਉਣਾ ਜਦ ਇਮੀਗ੍ਰੇਸ਼ਨ ਨੂੰ ਸਟਾਪ ਲਾਉਣਾ ਪਊਗਾ, ਪਰ ਮੈਂ ਇੱਕ ਫੋਰਸੀ ਕਰਦਾ ਵੀ ਹਲੇ ਫॉर ਦ ਨੈਕਸਟ ਫਿਊ ਈਅਰਸ ਕੈਨੇਡਾ ਇਮੀਗ੍ਰੇਸ਼ਨ ਲਈ ਪੋਜ਼ੀਟਿਵ ਹੀ ਰਹਿਣ ਵਾਲੀ ਹੈ। ਅਤੇ ਇੱਕ ਵਨ ਆਫ ਦ ਬਿਗੇਸਟ ਪ੍ਰੋਬਲਮਸ ਜੋ ਇਸ ਵੇਲੇ ਹੁਣ ਜਿਹੜੇ ਸਟੂਡੈਂਟਸ ਆ ਰਹੇ ਨੇ ਉਹਨਾਂ ਨੂੰ ਫੇਸ ਕਰਨੀ ਪੈਣੀ ਹੈ ਇਜ਼ ਦੈਟ ਕਿ ਆਉਣ ਵਾਲੇ ਈਅਰਸ ਦੇ ਵਿੱਚ ਜੋ ਪਰਮਾਨੈਂਟ ਰੈਜ਼ੀਡੈਂਸੀ ਹੈ, ਜੋ PR ਹੈ, ਜੋ ਦੀ ਅਲਟੀਮੇਟ ਗੋਲ ਹੈ ਬਹੁਤ ਸਾਰੇ ਸਟੂਡੈਂਟਸ ਦਾ, ਉਹ ਜਿਹੜਾ ਗੋਲ ਹੈ ਉਹ ਹੁਣ ਡਿਮਿਨਿਸ਼ ਹੁੰਦਾ ਜਾਣਾ। ਕਿਉਂਕਿ ਜੇ ਤੁਸੀਂ ਨੰਬਰਸ ਦੇਖੋ, ਮੇਰੇ ਕੋਲ ਕੁਝ ਨੰਬਰਸ ਨੇ ਇੱਥੇ ਵਿਚ ਇਜ਼ ਦ ਨੰਬਰ ਆਫ ਟੈਂਪਰਰੀ ਰੈਜ਼ੀਡੈਂਟਸ, ਜੋ ਨੰਬਰ ਆਫ ਟੈਂਪਰਰੀ ਰੈਜ਼ੀਡੈਂਟ ਵੀਜ਼ਾਸ ਅਲਾਟ ਕੀਤੇ ਨੇ ਕੈਨੇਡਾ ਗਵਰਨਮੈਂਟ ਨੇ। ਸੋ ਰਾਊਂਡ ਅਬਾਊਟ ਜੇ ਆਪਾਂ ਮੋਟਾ ਨੰਬਰ ਲਾਈਏ, ਰਾਊਂਡ ਅਬਾਊਟ 10 ਲੱਖ ਟੈਂਪਰੇਰੀ ਰੈਜ਼ੀਡੈਂਟ ਵੀਜ਼ਾਸ ਨੇ ਨਾ ਜੋ ਉਹ ਕੈਨੇਡਾ ਗਵਰਨਮੈਂਟ ਇਸ਼ੂ ਕਰਦੀ ਹੈ ਹਰ ਸਾਲ। ਅਤੇ ਜੇ ਆਪਾਂ ਉਸ 'ਚੋਂ ਮੰਨੀਏ ਕਿ ਅਬਾਊਟ 8 ਲੱਖ ਸਟੂਡੈਂਟ ਹਰ ਸਾਲ ਕੈਨੇਡਾ ਦੇ ਵਿੱਚ ਆਉਂਦਾ ਹੈ, ਪਰ ਜੇ ਤੁਸੀਂ ਇਹਨਾਂ ਦਾ ਇਮੀਗ੍ਰੇਸ਼ਨ ਲੈਵਲਸ ਪਲਾਨ ਦੇਖੋ, PRs ਇਹਨਾਂ ਨੇ ਦੇਣੀਆਂ ਨੇ 5 ਲੱਖ,
ਤੇ 8 ਲੱਖ ਹਰ ਸਾਲ ਸਟੂਡੈਂਟ ਅੰਦਰ ਆ ਰਿਹਾ ਹੈ। ਤੇ that definitely means ਕਿ ਮੇਜਰ ਚੰਕ ਆਫ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਆ ਰਹੇ ਨੇ ਉਹਨਾਂ ਨੂੰ ਪੀਆਰ ਨਹੀਂ ਮਿਲਣੀ। ਤੇ ਇਹ ਇਨਫੈਕਟ ਪਿਛਲੇ ਹਫਤੇ ਦੀ ਗੱਲ ਹੈ, ਜਿਹੜਾ ਕੈਨੇਡਾ ਦਾ ਇਮੀਗ੍ਰੇਸ਼ਨ ਮਿਨਿਸਟਰ ਹੈ ਮਾਰਕ ਮਿਲਰ, ਉਹਨੂੰ ਇਹ ਸਵਾਲ ਪੁੱਛਿਆ ਗਿਆ ਸੀ ਵੀ ਡੂ ਯੂ ਥਿੰਕ ਕਿ ਇਹ ਪਾਥਵੇ ਹਮੇਸ਼ਾ ਲਈ ਰਹੂਗਾ। ਤੇ ਹੀ ਸੈਡ ਕਿ ਇਟਸ ਨਾਟ ਅ ਗਾਰੰਟੀ ਨਹੀਂ ਹੈਗੀ ਵੀ ਜੋ ਵੀ ਇੰਟਰਨੈਸ਼ਨਲ ਸਟੂਡੈਂਟ ਆ ਰਿਹਾ ਉਸਨੂੰ ਪੀਆਰ ਮਿਲੇਗੀ ਹੀ ਮਿਲੇਗੀ। ਅਤੇ ਆਈ ਥਿੰਕ ਫਿਊਚਰ ਦੇ ਵਿੱਚ ਜਿਵੇਂ ਮੈਂ ਉਸਨੂੰ ਚਾਰਟ ਦਿਖਾਇਆ ਸੀ ਕਿ ਇਮੀਗ੍ਰੇਸ਼ਨ ਇੰਕਰੀਜ਼ ਹੋਈ, ਦੈਨ ਉਸ ਤੋਂ ਬਾਅਦ ਉਹਨਾਂ ਨੇ ਡਿਕਰੀਜ਼ ਕੀਤੀ। ਆਈ ਥਿੰਕ ਆਈ ਡੋਂਟ ਨੋ ਕਿ ਫਿਊਚਰ ਕੀ ਹੋਣਾ, ਬਟ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਹੁਣ ਇਹ ਡਿਸੀਜਨ ਲੈਣ ਦੀ ਸੋਚ ਰਹੇ ਨੇ, ਆਈ ਵੁੱਡ ਉਹਨਾਂ ਨੂੰ ਮੈਂ ਕੌਸ਼ੀਅਸ ਕਰਨਾ ਚਾਹੂੰਗਾ ਇਸ ਚੀਜ਼ ਦੇ ਉੱਤੇ। ਵੈਰੀ ਗੁੱਡ ਇਨਸਾਈਟਸ ਪੁਸ਼ਪਿੰਦਰ ਜੀ। ਤੇ ਮੈਂ ਨਾ ਇਸੇ ਹੀ ਰਿਲੇਟਡ ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ, ਡਿਸਕਸ ਕਰਨਾ ਚਾਹੁੰਦਾ। ਉਹ ਇਹ ਹੈ ਕਿ ਜੋ ਅੱਜ ਦੀ ਡੇਟ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਜੋ ਆਉਂਦੇ ਨੇ, ਚਾਹੇ ਉਹ ਕੈਨੇਡਾ ਆਉਣ ਚਾਹੇ ਉਹ ਯੂਐਸ ਆਉਣ, ਤੇ ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਆ ਕਿ ਇੰਡੀਆ ਜਦੋਂ ਉਹ ਆਉਂਦੇ ਨੇ ਕਿ ਵੀ ਕੀ ਉਹ ਆਪਣਾ ਥੋੜ੍ਹਾ ਜਿਹਾ ਸਕਿੱਲ ਲੈ ਕੇ ਆਉਣ, ਥੋੜ੍ਹਾ ਜਿਹਾ ਉਹ ਇਕਵਿਪਡ ਹੋਣ, ਕਿਉਂਕਿ ਇੱਥੇ ਮੈਨੂੰ ਨਹੀਂ ਲੱਗਦਾ ਵੀ ਆਉਂਦਿਆਂ ਸਾਰ ਉਹ ਸਕਿੱਲ ਮਤਲਬ ਜਿਹੜੀ ਆ ਉਹ 2-4 ਮਹੀਨੇ ਦੇ ਵਿੱਚ ਨਹੀਂ ਹਾਸਲ ਕਰ ਸਕਦੇ। ਤੇ ਦੈਨ ਦੇ ਐਂਡ ਅਪ ਮੇਬੀ ਵਰਕਿੰਗ ਫॉर ਜਿਹੜੀਆਂ ਔਡ ਜੌਬਸ ਦੇ ਵਿੱਚ ਜਾਂ ਹੋਰ। ਤੇ ਉਹ ਕਿੱਦਾਂ ਪੋਸੀਬਲ ਹੈ ਵੀ ਜਿਹੜੇ ਉਹ ਇੰਟਰਨੈਸ਼ਨਲ ਸਟੂਡੈਂਟਸ ਜੋ ਆਉਂਦੇ ਨੇ, ਖਾਸ ਤੌਰ 'ਤੇ ਜਿਹੜਾ ਬੈਚਲਰਸ ਡਿਗਰੀ ਕਰਕੇ ਆ ਰਿਹਾ ਉਹਦੇ ਲਈ ਤਾਂ ਫਿਰ ਵੀ ਥੋੜ੍ਹਾ ਜਿਹਾ ਪੋਸੀਬਲ ਹੈ ਕਿ ਵੀ ਉਹ ਆਪਣਾ ਕੰਮ ਕੁੰਮ ਕਿਤੇ ਕਰਕੇ ਤੇ ਉਹ ਫਿਰ ਆਪਣੀ ਹਾਇਰ ਐਜੂਕੇਸ਼ਨ ਲਈ ਆਵੇ। ਪਰ ਜਿਹੜਾ 12th ਗ੍ਰੇਡ ਕਰਕੇ ਆ ਰਿਹਾ ਹੈ, ਠੀਕ ਹੈ, ਉਹਦੇ ਲਈ ਤੁਹਾਡੇ ਮਤਲਬ ਕੀ ਕੀ ਵਿਚਾਰ ਨੇ ਕਿ ਵੀ ਉਹ ਕਿੱਦਾਂ ਆਪਣੀ ਉਹ ਸਕਿੱਲਸ ਪਹਿਲਾਂ ਹੀ ਉਹ ਕੈਨੇਡਾ ਆਉਣ ਤੋਂ ਪਹਿਲਾਂ ਲੈ ਕੇ ਆਉਣ, ਤਾਂ ਕਿ ਜੋ ਇਸ਼ੂਜ਼ ਇੱਥੇ ਉਹਨਾਂ ਨੂੰ ਫੇਸ ਕਰਨੇ ਪੈਂਦੇ ਨੇ ਉਹ ਨਾ ਕਰਨੇ ਪੈਣ, ਤੇ ਉਹ ਕਿੱਦਾਂ ਪੋਸੀਬਲ ਆ? ਹਾਂਜੀ, ਇਹ ਬਹੁਤ ਚੰਗਾ ਸਵਾਲ ਹੈ ਅਤੇ ਆਈ ਥਿੰਕ ਤੁਸੀਂ ਇਸ ਸਵਾਲ ਦਾ ਬੈਟਰ ਜਵਾਬ ਦੇ ਸਕਦੇ ਹੋ ਮੇਰੇ ਨਾਲੋਂ। ਅਤੇ ਮੈਂ ਰਿਵਰਸ ਤੁਹਾਨੂੰ ਪੁੱਛਣਾ ਚਾਹੁੰਦਾ ਇਹੀ ਸਵਾਲ, ਅਤੇ ਫਿਰ ਮੈਂ ਆਫਕੋਰਸ ਉਸ 'ਤੇ ਫੋਲੋ ਅਪ ਕਰੂੰਗਾ। ਓਕੇ, ਮੇਰਾ ਮੇਰਾ ਇਹ ਕਹਿਣ ਦਾ ਮਤਲਬ ਜੋ ਮੈਂ ਦੇਖਦਾ ਪਿੱਛੇ ਜੋ 12th ਗ੍ਰੇਡ ਦੇ ਵਿੱਚ ਕਈ ਬੱਚਿਆਂ ਦੀ ਜੋ ਇਹ ਕਹਿ ਲਓ ਕਿ ਵੀ ਮੈਚਿਓਰਿਟੀ ਹੈ ਤੇ ਸ਼ਾਇਦ ਨਹੀਂ ਡਿਵੈਲਪ ਹੋਈ ਹੁੰਦੀ। ਕਈ ਵਾਰੀ ਪੇਰੈਂਟਸ ਜਿਹੜੇ ਨੇ ਉਹ ਝਿਜਕਦੇ ਨੇ ਟੂ ਸੈਂਡ ਕਿਡਸ ਈਵਨ ਅਬਰੋਡ ਐਟ ਦਿਸ ਏਜ। ਤੇ ਜੇ ਉਹ ਸਕਿੱਲਸ ਆਪਣੇ ਲੈਟਸ ਸੇ ਜੇ ਉਹ ਕਹੋ ਤੁਸੀਂ ਕਿ ਵੀ ਉਹ ਪਿੰਡ ਵਿੱਚ ਰਹਿ ਕੇ ਜਾਂ ਕਿਤੇ ਆਪਣੇ ਉਹ ਛੋਟੇ ਕਸਬੇ ਦੇ ਵਿੱਚ ਰਹਿ ਕੇ ਕਿਵੇਂ ਕਰ ਪਾਉਣ, ਆਈ ਥਿੰਕ ਦੈਟ ਇਜ਼ ਵਨ ਆਫ ਦੀ ਮੇਜਰ ਆਬਸਟੈਕਲ ਮਤਲਬ ਜਿਹੜਾ ਉਹਨਾਂ ਨੂੰ ਫੇਸ ਕਰਨਾ ਪੈਂਦਾ। ਪਹਿਲਾਂ ਤਾਂ ਆਪਣੇ ਆਪ ਨੂੰ ਕਨਵਿੰਸ ਕਰਨਾ, ਫਿਰ ਪੇਰੈਂਟਸ ਨੂੰ ਵੀ ਕਨਵਿੰਸ ਕਰਨਾ ਕਿ ਵੀ ਦਿਸ ਇਜ਼ ਵਾਟ ਆਈ ਰੀਲੀ ਨੀਡ। ਅਤੇ ਪਹਿਲਾਂ ਤਾਂ ਇੱਕ ਇਹ ਵੀ ਗੱਲ ਆ ਕਿ ਵੀ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਵੀ ਵਾਟ ਆਈ ਰੀਲੀ ਨੀਡ। ਅਤੇ ਮੈਂ ਜੋ ਇਹ ਮਹਿਸੂਸ ਕਰਦਾ ਉਹ ਇਹ ਕਰਦਾ ਕਿ ਜੋ 12th ਵਿੱਚ ਜੋ ਸਟੂਡੈਂਟ ਹੈ ਅਤੇ ਉਹਨੇ ਆਪਣਾ ਜੇ 12th ਗ੍ਰੇਡ ਪਾਸ ਕਰਨ ਤੋਂ ਬਾਅਦ ਜ਼ਰੂਰੀ ਨਹੀਂ ਕਿ ਵੀ ਇੱਥੇ ਯੂਨੀਵਰਸਿਟੀਆਂ ਜਿਹੜੀਆਂ ਗੈਪ ਈਅਰ ਨੂੰ ਬੜਾ ਨੈਗੇਟਿਵਲੀ ਦੇਖਣ। ਆਈ ਨੋ ਕਿ ਵੀ ਕੁਛ ਸਟੂਡੈਂਟਸ ਨੂੰ ਐਂ ਡਰ ਵੀ ਲੱਗਦਾ ਕਿ ਵੀ ਸਾਡਾ ਗੈਪ ਨਾ ਵੱਧ ਜਾਵੇ, ਅਤੇ ਵੀ ਉਹਨਾਂ ਨੂੰ ਕੰਸਿਸਟੈਂਸੀ ਚਾਹੀਦੀ ਹੈ, ਇੱਕ ਰੈਗੂਲੈਰਿਟੀ ਚਾਹੀਦੀ ਉਹਨਾਂ ਦੀ ਸਟੱਡੀਜ਼ ਵਿੱਚ। ਆਈ ਥਿੰਕ ਜੇ ਉਹ ਚਾਹੁਣ ਤਾਂ ਮੇਰੇ ਹਿਸਾਬ ਨਾਲ ਉਹਨਾਂ ਨੂੰ ਫਿਰ ਜਿਹੜੀਆਂ ਛੋਟੀਆਂ-ਛੋਟੀਆਂ ਇੰਟਰਨਸ਼ਿਪਸ ਜਾਂ ਛੋਟੇ-ਛੋਟੇ ਜਿਹੜੇ ਸਕਿੱਲਸ ਆ, ਸਰਟੀਫਿਕੇਸ਼ਨਸ ਨੇ, ਉਹ ਰਾਈਟ ਫਰੋਮ ਲਾਈਕ 11th ਐਂਡ 12th ਵਿੱਚ ਸ਼ੁਰੂ ਕਰ ਲੈਣੇ ਚਾਹੀਦੇ ਨੇ। ਔਰ ਮੈਂ ਇਹ ਤਾਂ ਕਹਿ ਰਿਹਾ ਕਿਉਂਕਿ ਆਈ ਹੈਵ ਸੀਨ ਸਮ ਹਾਈ ਸਕੂਲ ਸਟੂਡੈਂਟਸ ਇੱਥੋਂ ਦੇ ਜੋ 11th ਵਿੱਚ ਨੇ ਜਾਂ 12th ਵਿੱਚ ਨੇ। ਕੋਈ ਸਟੂਡੈਂਟਸ ਜਿਹੜੇ ਨੇ ਉਹ ਮਤਲਬ ਕਿਸੇ ਯੂਨੀਵਰਸਿਟੀ ਦੇ ਪ੍ਰੋਫੈਸਰ ਨਾਲ ਵੀ ਕੰਮ ਕਰਦੇ ਨੇ। ਕਈ ਸਟੂਡੈਂਟਸ ਨੇ ਜਿਹੜੇ ਉਹ ਫ੍ਰੀਲੈਂਸ ਪ੍ਰੋਗਰਾਮਿੰਗ ਵੀ ਕਰਦੇ ਨੇ। ਸੋ ਜੋ ਇੱਥੋਂ ਦੇ ਸਟੂਡੈਂਟਸ ਜੇ ਉਹ ਕਰ ਪਾ ਰਹੇ ਨੇ ਤਾਂ ਇਹਦਾ ਮਤਲਬ ਹੈ ਕਿ ਵੀ ਉਹ ਆਪਾਂ ਉੱਥੇ 11th 12th ਗ੍ਰੇਡ ਵਿੱਚ ਵੀ ਕਰ ਸਕਦੇ ਹਾਂ। ਅਤੇ ਤੁਹਾਨੂੰ ਜ਼ਰੂਰੀ ਨਹੀਂ ਕਿ ਵੀ ਤੁਹਾਨੂੰ ਉਹ ਗੈਪ ਈਅਰ ਹੀ ਚਾਹੀਦਾ, ਵੀ ਤੁਸੀਂ ਪਹਿਲਾਂ ਆਪਣੇ ਸਕਿੱਲ ਜਿਹੜੇ ਆ ਉਹ ਇਨਹੈਂਸ ਕਰਨੇ ਆ ਅਤੇ ਫਿਰ ਤੁਸੀਂ ਇੱਥੇ ਆਉਣਾ। ਆਈ ਨੋ ਕਿ ਵੀ ਉਹ ਥੋੜ੍ਹਾ ਜਿਹਾ ਕਈ ਵਾਰੀ ਡਿਫੀਕਲਟ ਹੁੰਦਾ,
ਤੇ ਇਸ ਚੀਜ਼ਾਂ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਵੀ ਨਾਲ ਜਿਹੜੀ ਆਪਣੀ ਤੁਹਾਡੀ ਜੋ ਪੜ੍ਹਾਈ ਚੱਲ ਰਹੀ ਹੈ 11th 12th ਗ੍ਰੇਡ ਦੀ ਉਹ ਤਾਂ ਕਰੋ ਹੀ ਕਰੋ, ਠੀਕ ਹੈ। ਪਲੱਸ ਜੇ ਤੁਸੀਂ ਕੋਈ ਆਪਣਾ ਇੱਕ ਸਕਿੱਲ ਕੋਈ ਵੀ ਡਿਵੈਲਪ ਕਰ ਲਓ, ਮੈਂ ਕਹਿੰਦਾ ਚਾਹੇ ਜਿੱਦਾਂ ਪੁਸ਼ਪਿੰਦਰ ਜੀ ਉਹਨਾਂ ਨੇ ਦੱਸਿਆ ਵੀ ਤੁਸੀਂ ਪਲੰਬਿੰਗ ਦੇ ਮਤਲਬ ਕੁਛ ਉਹਦੇ ਬਾਰੇ ਜਾਣਕਾਰੀ ਲੈ ਲਓ। ਆਈ ਨੋ ਵੀ the way plumbing is done in India is way more different than the plumbing done in western countries। ਚਾਹੇ ਉਹ ਇਲੈਕਟ੍ਰੀਸ਼ੀਅਨ ਹੀ ਹੈ ਮਤਲਬ, ਪਰ ਇੱਕ ਜਿਹੜਾ ਬੇਸਿਕ ਜਿਹਨੂੰ ਕਹਿੰਦੇ ਆ ਨਾ ਵੀ ਗੈਟ ਯੂਰ ਹੈਂਡਸ ਡਰਟੀ, ਜਿਹਨੂੰ ਕਹਿੰਦੇ ਆ ਰੋਲ ਆਫ ਯੂਰ ਸਲੀਵਸ, ਤੇ ਥੋੜਾ ਜਿਹਾ ਆਪ ਮਤਲਬ ਗੋ ਐਂਡ ਸੀ ਵਾਲਾ ਕੰਮ ਜਾਂ ਆਪ ਕਰਕੇ ਦੇਖੋ। ਚਾਹੇ ਉਹ ਫਿਰ ਉਹ ਪ੍ਰੋਗਰਾਮਿੰਗ ਵੀ ਕਿਉਂ ਨਾ ਹੋਵੇ, ਤੇ ਚਾਹੇ ਉਹ ਇਲੈਕਟ੍ਰੀਸ਼ੀਅਨ ਦਾ ਕੋਰਸ ਹੀ ਕਿਉਂ ਨਾ ਹੋਵੇ, ਚਾਹੇ ਉਹ ਕਾਰਪੈਂਟਰੀ ਵਾਲਾ ਕੋਈ ਨਾ ਕੋਰਸ ਹੋਵੇ, ਪਰ ਇੱਕ ਜਿਹੜੀ ਉਹ ਆਦਤ ਪਾਉਣੀ ਕੰਮ ਕਰਨ ਦੀ, ਇੱਥੇ ਆ ਕੇ ਤੁਹਾਨੂੰ ਇਹ ਨਾ ਲੱਗੇ। ਕਈ ਵਾਰੀ ਮੈਂ ਇੱਥੇ ਦੇਖਦਾ ਕਿ ਸਟੂਡੈਂਟ ਬੜੇ ਜਿਹੜੇ ਆ ਕੇ ਕਈ ਵਾਰੀ ਵੇਅਰ ਹਾਊਸਿਸ ਵਿੱਚ ਕੰਮ ਕਰਦੇ ਨੇ, ਜਾਂ ਕੋਈ ਉਹਨਾਂ ਨੂੰ ਹੈਵੀ ਕੰਸਟਰਕਸ਼ਨ ਕੰਮ ਕਰਨਾ ਪੈ ਜਾਂਦਾ, ਤੇ ਉਹ ਭੱਜ ਜਾਂਦੇ ਨੇ ਕਿ ਵੀ ਨਹੀਂ ਜੀ ਇਹ ਸਾਡੇ ਵੱਸ ਦਾ ਕੰਮ ਨਹੀਂ, ਵੀ ਅਸੀਂ ਇਹ ਨਹੀਂ ਕੰਮ ਕਰ ਸਕਦੇ, ਸਾਨੂੰ ਕੋਈ ਹੋਰ ਕੰਮ ਚਾਹੀਦਾ। ਤੇ ਮੈਨੂੰ ਇਹ ਲੱਗਦਾ ਕਿ ਵੀ ਜੇ ਉਹ ਬੱਚਾ ਜੋ ਮਤਲਬ ਪਹਿਲਾਂ ਹੀ ਇਹ ਸੋਚ ਕੇ ਬੈਠਾ ਵੀ ਆਉਣਾ ਹੈ 12th ਗ੍ਰੇਡ ਤੋਂ ਬਾਅਦ, ਤੇ ਉਹ ਆਪਣੇ ਜਿਹੜੇ ਸਕਿੱਲ ਨੇ, ਚਾਹੇ ਉਹ ਸੌਫਟ ਸਕਿੱਲ ਨੇ ਤਾਂ ਉਹਨਾਂ ਲਈ ਸਰਟੀਫਿਕੇਸ਼ਨਾਂ ਮਤਲਬ ਹੈਗੀਆਂ ਨੇ, ਜੇ ਉਹ ਦੂਜੇ ਸਕਿੱਲਸ ਨੇ, ਚਾਹੇ ਉਹ ਕੰਸਟਰਕਸ਼ਨ ਰਿਲੇਟਡ ਆ, ਚਾਹੇ ਉਹ ਕੋਈ ਫੋਕ ਲਿਫਟ ਚਲਾਉਣ ਵਾਲਾ ਵੀ ਕੰਮ ਹੈ, ਤਾਂ ਆਈ ਥਿੰਕ ਦੇयर ਆਰ ਇੰਸਟੀਟਿਊਸ਼ਨਸ ਇਨ ਇੰਡੀਆ, ਤੇ ਉਹ ਥੋੜਾ ਬਹੁਤ ਟ੍ਰੇਨਿੰਗ ਜਿਹੜੀਆਂ ਨੇ ਉਹ ਤੁਹਾਨੂੰ ਦੇ ਦਿੰਦੀਆਂ ਨੇ। ਉਹ ਨਾ ਵੀ ਮੈਂ ਕਹਿੰਦਾ 100% ਤੁਹਾਨੂੰ ਟ੍ਰੇਨਿੰਗ ਦੇਣ, ਪਰ ਤੁਸੀਂ ਇੱਕ ਸਾਈਕੋਲੋਜੀਕਲੀ ਪ੍ਰਿਪੇਅਰ ਹੋ ਜਾਂਦੇ ਹੋ ਕਿ ਬਈ ਆਹ ਇਦਾਂ ਦਾ ਕੰਮ ਹੈ ਤੇ ਮੈਂ ਇਹ ਕਰ ਸਕਦਾ ਹਾਂ। ਤੁਸੀਂ ਉਹ ਜ਼ਰੂਰ ਜਾ ਕੇ ਜੋ ਇੱਕ ਦੋ ਸਕਿੱਲਸ ਦੇ ਉੱਪਰ ਕੰਮ ਜ਼ਰੂਰ ਕਰੋ, ਈਵਨ ਇਨ 11th ਗ੍ਰੇਡ ਜਾਂ 12th ਗ੍ਰੇਡ ਦੇ ਵਿੱਚ, ਤਾਂ ਕਿ ਇੱਥੇ ਆ ਕੇ ਤੁਹਾਨੂੰ ਜੋ ਬਹੁਤ ਜ਼ਿਆਦਾ ਦਿੱਕਤਾਂ ਜੋ ਆਉਂਦੀਆਂ ਨੇ ਉਹ ਨਾ ਆਉਣ। ਹਾਂਜੀ ਹਾਂਜੀ ਜ਼ਰੂਰ। ਅਤੇ ਇਹਦੇ ਵਿੱਚ ਮੈਂ ਸੋ ਤੋਂ ਇੱਕ ਮਤਲਬ ਇੱਕ ਸਵਾਲ ਪੁੱਛਣਾ ਚਾਹੁੰਦਾ, ਅਤੇ ਅਫਕੋਰਸ ਇਹਦੇ ਵਿੱਚ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੁੰਦਾ ਹੈ, ਕਿਉਂਕਿ ਐਜ਼ ਉਸ ਵੇਲੇ ਜੋ ਨਿਆਣੀ ਮੱਤ ਹੁੰਦੀ ਹੈ ਮਤਲਬ ਉਸ ਉਮਰ ਦੇ ਵਿੱਚ ਇਹੀ ਹੁੰਦਾ ਕਿ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਰਹਾਂ, ਜਾਂ ਮੈਂ ਇਹ ਕਰਾਂ, ਜਾਂ ਮੈਂ ਉਹ ਕਰਾਂ, ਮੈਂ ਇਹ ਕਰਾਂ। ਅਤੇ ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਵੀ ਜਿਹੜਾ ਸਟੂਡੈਂਟ ਸੱਚੀ ਉਹ ਪੜ੍ਹਨਾ ਚਾਹੁੰਦਾ ਹੈ, ਮਤਲਬ ਆਪਣੀ ਫੀਲਡ ਦੇ ਵਿੱਚ ਅੱਗੇ ਜਾਣਾ ਚਾਹੁੰਦਾ ਹੈ, ਅਤੇ ਐਂਡ ਆਈ ਥਿੰਕ ਉਸ ਵੇਲੇ ਜੋ ਵੀ 80% ਤੋਂ ਅਬਵ ਅਚੀਵ ਕਰ ਰਿਹਾ ਨੰਬਰ, ਜੋ ਵੀ 80% ਤੋਂ ਅਬਵ ਲੈ ਰਿਹਾ ਉਸ ਦੇ ਅੰਦਰ ਐਂਬੀਸ਼ਨ ਹੁੰਦੀ ਹੈ ਕਿ ਮੇ ਬੀ ਸ਼ਾਇਦ ਮੈਂ ਅਕੈਡਮਿਕਲੀ ਗੁੱਡ ਹਾਂ, ਮੇ ਬੀ ਸ਼ਾਇਦ ਮੇਰੇ ਲਈ ਇੱਕ ਕਰੀਅਰ ਹੈ ਫਿਊਚਰ ਦੇ ਵਿੱਚ। ਅਤੇ ਉਹਨੂੰ ਕੀ ਕਰਨਾ ਚਾਹੀਦਾ 11th ਅਤੇ 12th ਦੇ ਵਿੱਚ? ਅਤੇ ਆਪਾਂ ਮਤਲਬ ਚਲੋ ਉਹਨੂੰ ਐਗਜ਼ਾਮਪਲ ਦੇ ਤੌਰ 'ਤੇ ਲੈ ਲੈਂਦੇ ਹਾਂ, ਕਿਉਂਕਿ ਤੁਸੀਂ ਸਪਲਾਈ ਚੇਨ ਦੀ ਫੀਲਡ ਦੇ ਵਿੱਚ ਹੋ, ਅਤੇ ਸਪਲਾਈ ਚੇਨ ਐਜ਼ ਅ ਫੀਲਡ ਤੁਸੀਂ ਆਪਣੀ ਸਪਲਾਈ ਚੇਨ ਦੀ ਫੀਲਡ 'ਚ ਟੌਪ 1% 'ਤੇ ਹੋ। ਅਤੇ ਸਪਲਾਈ ਚੇਨ ਐਜ਼ ਅ ਫੀਲਡ ਇੰਡੀਆ ਦੇ ਵਿੱਚ ਹਾਲੇ 11th 12th ਦੇ ਵਿੱਚ ਨਹੀਂ ਪਤਾ ਹੁੰਦਾ, ਅਤੇ ਜੇ ਕਿਸੇ ਨੇ ਆਪਣਾ ਕਰੀਅਰ ਸਪਲਾਈ ਚੇਨ 'ਚ ਬਣਾਉਣਾ ਹੈ ਤਾਂ ਫਿਰ ਉਹਨੂੰ ਕੀ 11th 12th ਦੇ ਵਿੱਚ ਕਰਨਾ ਚਾਹੀਦਾ? ਮੈਨੂੰ ਇਸ ਚੀਜ਼ ਦਾ ਇੰਨਾ ਕੁ ਜ਼ਰੂਰ ਪਤਾ ਹੈ ਕਿ ਜੋ ਅੱਜ ਦੀ ਡੇਟ ਵਿੱਚ ਕੋਈ ਵੀ ਸਟੂਡੈਂਟ ਜੋ ਹੈ ਉਹ ਸਪਲਾਈ ਚੇਨ ਮੈਨੇਜਮੈਂਟ ਦੇ ਵਿੱਚ ਕਰੀਅਰ ਬਣਾਉਣਾ ਚਾਹੇ, ਤਾਂ ਉਹਨੂੰ ਇੱਕ ਤਾਂ ਮੈਥਮੈਟਿਕਲੀ ਥੋੜ੍ਹਾ ਜਿਹਾ ਸਟਰੋਂਗ ਹੋਣਾ ਪਊਗਾ, ਅਤੇ ਵਿਚ ਮੀਨਸ ਵੀ ਤੁਹਾਡਾ ਮਤਲਬ ਇਹ ਨਹੀਂ ਕਿ ਵੀ ਹਾਈ ਲੈਵਲ ਮੈਥ ਜੋ 12th ਔਰ ਮਤਲਬ ਜਸਟ ਪ੍ਰੋਬਲਮ ਸੋਲਵਿੰਗ ਸਕਿੱਲਸ, ਜਾਂ ਤੁਸੀਂ ਕਹਿ ਲਓ ਕਿ ਵੀ ਨੰਬਰ ਕਰੰਚਿੰਗ ਜਿਹਨੂੰ ਕਹਿੰਦੇ ਹੋ, ਥੋੜਾ ਬਹੁਤ ਸਪਰੈਡਸ਼ੀਟਸ ਦੀ ਨੌਲੇਜ, ਐਕਸਲ ਸ਼ੀਟਸ ਦੀ ਨੌਲੇਜ, ਔਰ ਇਹ ਜ਼ਰੂਰ ਹੋਣੀ ਚਾਹੀਦੀ ਹੈ। ਅਤੇ ਆਈ ਥਿੰਕ ਦੈਟ ਇਜ਼ ਏ ਗੁੱਡ ਟਾਈਮ 11th 12th ਗ੍ਰੇਡ ਦੇ ਵਿੱਚ। ਆਈ ਨੋ ਕਿ ਵੀ ਕਈ ਸਕੂਲਸ ਜਿਹੜੇ ਆ ਸਪਰੈਡਸ਼ੀਟ ਬੇਸਿਕ ਐਸੈਂਸ਼ੀਅਲ ਇੱਕ ਟੂਲ ਹੈ, ਜਦੋਂ ਤੁਸੀਂ ਅੱਜ ਕੱਲ੍ਹ ਹਰ ਇੱਕ ਕੋਲ ਇੱਕ ਕੰਪਿਊਟਰ ਜਾਂ ਲੈਪਟਾਪ ਹੈਗਾ, ਪਰ ਆਈ ਡੋਂਟ ਥਿੰਕ ਵੀ ਹਰ ਬੱਚੇ ਨੂੰ ਉਹ ਸਪਰੈਡਸ਼ੀਟ ਜਿਹੜੀ ਆ ਉਹ ਯੂਜ਼ ਕਰਨੀ ਆਉਂਦੀ ਹੋਵੇ। ਤਾਂ ਮੈਂ ਸਭ ਤੋਂ ਪਹਿਲਾਂ ਬੇਸਿਕਲੀ ਮਤਲਬ ਕੋਈ ਮਹਿੰਗੇ ਟੂਲਸ ਲੈਣ ਦੀ ਲੋੜ ਨਹੀਂ ਤੁਹਾਨੂੰ, ਵੀ ਤੁਸੀਂ ਜੋ ਸਿੱਖਣੇ ਹੋਣ, ਕਿਉਂਕਿ ਉਹ ਟੂਲਸ ਕਾਫੀ ਕਈ ਵਾਰੀ ਮਹਿੰਗੇ ਵੀ ਹੁੰਦੇ ਨੇ। ਤੁਸੀਂ ਜ਼ਰੂਰੀ ਨਹੀਂ ਕਿ ਵੀ ਸਿਮੂਲੇਸ਼ਨ ਇਸ ਏਜ ਦੇ ਉੱਪਰ, ਇਸ ਸਟੇਜ ਦੇ ਉੱਪਰ ਸਿੱਖੋ, ਪਰ ਜੇ ਤੁਸੀਂ ਇੱਕ ਐਕਸਲ ਸ਼ੀਟ ਨੂੰ ਹੀ ਤੁਸੀਂ ਇੱਕ ਮਾਸਟਰੀ ਕਰ ਲਓ, ਤਾਂ ਮੇਰੇ ਹਿਸਾਬ ਨਾਲ ਦੈਟ ਇਜ਼ ਆਈ ਥਿੰਕ ਏ ਗੁੱਡ ਸਟਾਰਟਿੰਗ ਪੁਆਇੰਟ।
ਫੋਰ ਬਿਲਡਿੰਗ ਔਰ ਉਹ ਜ਼ਰੂਰੀ ਨਹੀਂ ਫਿਰ ਤੁਹਾਡਾ ਉਹ ਸਪਰੈਡਸ਼ੀਟ ਨੌਲੇਜ ਜਿਹੜੀ ਆ ਉਹ ਸਪਲਾਈ ਚੇਨ ਦੇ ਵਿੱਚ ਹੀ ਕੰਮ ਆਵੇ। ਉਹ ਤੁਹਾਨੂੰ ਅਕਾਊਂਟਿੰਗ 'ਚ ਵੀ ਕੰਮ ਆ ਸਕਦੀ ਆ, ਤੁਹਾਨੂੰ ਉਹ ਮਾਰਕੀਟਿੰਗ ਜਾਂ ਫਾਈਨੈਂਸ ਵਿੱਚ ਵੀ ਕੰਮ ਆ ਸਕਦੀ ਆ। ਪਰ ਆਈ ਥਿੰਕ ਇਹ ਬਹੁਤ ਵੱਡਾ ਇੱਕ ਟੂਲ ਹੈ ਜੋ ਹਰ ਪਾਸੇ ਯੂਜ਼ ਹੋ ਰਿਹਾ। ਅਤੇ ਵੈਨ ਆਈ ਸੇ ਕਿ ਵੀ ਸਪਰੈਡਸ਼ੀਟ, ਤਾਂ ਮੈਂ ਜਸਟ ਉਹਨੂੰ ਇੱਕ ਡੇਟਾ ਐਂਟਰੀ ਆਪਰੇਟਰ ਵਾਂਗੂ ਨਹੀਂ ਮੈਂ ਕਹਿ ਰਿਹਾ। ਮੈਂ ਉਹਦੇ ਵਿੱਚ ਤੁਹਾਨੂੰ ਇਹ ਕਹਿ ਰਿਹਾ ਵੀ ਤੁਹਾਨੂੰ ਵੀ ਲੁੱਕਅਪਸ ਵੀ ਲਾਉਣੀਆਂ ਆਉਂਦੀਆਂ ਹੋਣ, ਅਤੇ ਤੁਹਾਨੂੰ ਉਹ ਜਿਹੜੇ ਐਡਵਾਂਸ ਫੰਕਸ਼ਨਸ ਨੇ ਡੇਟਾ ਕਲੀਨਿੰਗ ਲਈ ਜਾਂ ਕੁਛ ਡੇਟਾ ਮੈਨੀਪੂਲੇਸ਼ਨਸ ਲਈ ਸਪਰੈਡਸ਼ੀਟ ਦੇ ਵਿੱਚ ਉਹ ਜ਼ਰੂਰ ਆਉਣੇ ਚਾਹੀਦੇ ਨੇ। ਅਤੇ ਕਈ ਇੱਥੇ ਜੌਬਸ ਫਿਰ ਜਿਹੜੀਆਂ ਤੁਹਾਨੂੰ ਲੇਟਰ ਔਨ ਉਹ ਚਾਹੇ ਤੁਸੀਂ ਪਾਰਟ ਟਾਈਮ ਜੌਬਸ ਵੀ ਕਰਦੇ ਹੋ, ਅਤੇ ਉਹ ਤੁਹਾਨੂੰ ਫਿਰ ਆਸਾਨੀ ਹੁੰਦੀ ਆ ਜੇ ਤੁਸੀਂ ਸਪਰੈਡਸ਼ੀਟ ਤੋਂ ਇੱਕ ਮਤਲਬ ਜੇ ਤੁਸੀਂ ਸਿੱਖਣਾ ਸ਼ੁਰੂ ਕਰੋ। ਤਾਂ ਅਦਰ ਦੈਨ ਦੈਟ ਮੈਂ ਇਹ ਕਹਿਣਾ ਚਾਹੁੰਦਾ ਕਿ ਵੀ ਦਿਸ ਇਜ਼ ਏ ਗੁੱਡ ਸਟਾਰਟਿੰਗ ਪੁਆਇੰਟ, ਅਤੇ ਲੇਟਰ ਔਨ ਤੁਹਾਡੇ ਕੋਲ ਬਹੁਤ ਓਪਰਚੁਨਿਟੀਜ਼ ਹੋਣਗੀਆਂ। ਔਰ ਇਨਵੈਸਟ ਇਨ ਯੋਰ ਸੈਲਫ, ਮਤਲਬ ਇਹ ਨਾ ਦੇਖਿਆ ਕਰੋ ਕਿ ਵੀ ਤੁਸੀਂ ਇਹਨੂੰ ਕਾਸਟ ਗਿਣੋ, ਮਤਲਬ ਇਹਨੂੰ ਇੱਕ ਤਰ੍ਹਾਂ ਨਾਲ ਇਨਵੈਸਟਮੈਂਟ ਗਿਣੋ ਆਪਣੇ ਆਪ ਦੇ ਉੱਪਰ। ਔਰ ਜਿਹੜੀ ਕਿ ਇਹ ਬੜੀ ਵੱਡੀ ਲੋੜ ਹੈ ਇਸ ਏਜ ਦੇ ਉੱਪਰ ਆਪਣੇ ਆਪ ਦੇ ਉੱਪਰ ਇਨਵੈਸਟ ਕਰਨਾ। ਅਤੇ ਫਿਰ ਤੁਸੀਂ ਦੇਖੋਗੇ ਕਿ ਵੀ ਜਿਹੜੇ ਇਹਦੇ ਤੁਹਾਨੂੰ ਰਿਜ਼ਲਟਸ ਨੇ ਉਹ ਕਿਵੇਂ ਪੋਜ਼ੀਟਿਵਲੀ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਹਾਂਜੀ ਹਾਂਜੀ ਜ਼ਰੂਰ। ਮਤਲਬ ਨੰਬਰਸ ਨਾਲ ਚੰਗਾ ਹੋਣਾ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਆਪਾਂ ਦੇਖ ਹੀ ਰਹੇ ਹਾਂ ਕਿ ਹਰ ਜੋਬ ਅੱਜ ਕੱਲ੍ਹ ਟਰਾਂਸਫਾਰਮ ਹੋ ਰਹੀ ਹੈ। ਉਹਦੇ ਵਿੱਚ ਜਾਂ ਤਾਂ ਜੋਬ ਡੇਟਾ ਨਾਲ ਰਿਪਲੇਸ ਹੋ ਰਹੀ ਹੈ, ਜਾਂ ਤਾਂ ਉਸ ਜੋਬ ਦੇ ਵਿੱਚ ਕੋਈ ਡੇਟਾ ਦਾ ਇਹੋ ਜਿਹਾ ਐਲੀਮੈਂਟ ਆ ਰਿਹਾ ਜੋ ਕਿ ਉਸ ਨੂੰ ਚਾਹੀਦਾ ਹੋਵੇ। ਅਤੇ ਜੇ ਤੁਹਾਡੀ ਨੰਬਰ ਕਰੰਚਿੰਗ ਚੰਗੀ ਹੈ, ਜੇ ਤੁਸੀਂ ਨੰਬਰਸ ਨਾਲ ਚੰਗੇ ਹੋ, ਤੁਹਾਡੇ ਕੋਲ ਥੋੜ੍ਹੀ ਸਟੈਟਿਸਟੀਕਲ ਨੌਲੇਜ ਹੈ, ਅਤੇ ਇੱਕ ਮੈਂ ਮਤਲਬ ਆਪਣੇ ਕਣੀਓ ਵੀ ਰੈਕਮੈਂਡੇਸ਼ਨਸ ਦੇਣਾ ਚਾਹੂੰਗਾ ਜੋ 11th 12th ਦੇ ਵਿੱਚ ਸਟੂਡੈਂਟਸ ਹੈਗੇ ਨੇ। ਥੋੜ੍ਹੀ ਜਿਹੀ ਸਟੈਟਿਸਟਿਕਸ ਦੇ ਕੋਰਸ ਲਓ ਥੋੜ੍ਹੇ ਜਿਹੇ। ਜੋ ਤੁਹਾਡੇ 11th 12th ਦੇ ਵਿੱਚ ਸਟੈਟਿਸਟਿਕਸ ਐਜ਼ ਅ ਸਬਜੈਕਟ ਹੈ, ਮੇ ਬੀ ਤੁਸੀਂ ਉਸ ਨੂੰ ਸ਼ੈਡੋ ਕਰ ਸਕਦੇ ਹੋ, ਜਾਂ ਉਸ ਨੂੰ ਸੱਚੀਓ ਤੁਸੀਂ ਉਸ ਕੋਰਸ ਨੂੰ ਲੈ ਸਕਦੇ ਹੋ। ਕਿਉਂਕਿ ਅੱਜ ਕੱਲ੍ਹ AI ਦਾ ਜ਼ਮਾਨਾ ਹੈ, ਅਤੇ ਫਿਊਚਰ AI ਦਾ ਹੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਹੀ ਹੈ। ਅਤੇ ਜੇ ਤੁਹਾਨੂੰ ਸਟੈਟਿਸਟੀਕਲ ਨੌਲੇਜ ਚੰਗੀ ਹੋਊਗੀ, ਆਈ ਡੋਂਟ ਥਿੰਕ ਕਿ ਕੋਈ ਫੀਲਡ, ਹਰ ਫਿਲੋਸਫੀ ਨੂੰ ਛੱਡ ਕੇ ਹਰ ਫੀਲਡ ਦੇ ਵਿੱਚ ਹੁਣ ਸਟੈਟਿਸਟਿਕਸ ਇੰਬੈਡ ਹੋ ਚੁੱਕੀ ਹੈ ਚੰਗੀ ਤਰ੍ਹਾਂ। ਅਤੇ ਜਿਵੇਂ ਤੁਸੀਂ ਕਿਹਾ ਸਪਲਾਈ ਚੇਨ ਦੇ ਵਿੱਚ, ਸਪਲਾਈ ਚੇਨ ਵੀ ਇੱਕ ਤਰੀਕੇ ਦੀ ਕੁਆਂਟੀਫਾਈਡ ਫੀਲਡ, ਕੁਆਂਟ ਬਹੁਤ ਜ਼ਿਆਦਾ ਜ਼ਰੂਰੀ ਹੋ ਰਿਹਾ ਸਪਲਾਈ ਚੇਨ 'ਚ। ਸੇਮ ਮਾਰਕੀਟਿੰਗ ਦੇ ਵਿੱਚ ਵੀ ਹੈ ਕਿ ਹਰ ਚੀਜ਼ ਨੂੰ ਇੱਕ ਨੰਬਰਸ ਦੇ ਨਜ਼ਰੀਏ ਨਾਲ ਦੇਖਿਆ ਜਾਣਾ ਸ਼ੁਰੂ ਹੋ ਰਿਹਾ ਮਤਲਬ। ਅਤੇ ਇਹ ਇੰਡਸਟਰੀ ਦੇ ਵਿੱਚ ਥੋੜ੍ਹਾ ਫਾਸਟ ਪੇਸਡ ਹੋ ਰਿਹਾ। ਅਤੇ ਤੇ ਉਹੀ ਹੈ ਵੀ ਮੈਂ 11th 12th। ਇੱਕ ਨਾਲ ਐਡ ਔਨ ਕਰਨਾ ਚਾਹੁੰਦਾ, ਸੌਰੀ, ਉਹ ਇਹ ਆ ਕਿ ਜੋ ਤੁਸੀਂ ਦੱਸਿਆ ਆਹ ਵਾਲਾ ਬਈ ਸਟੈਟਿਸਟੀਕਲ ਨੌਲੇਜ ਅਤੇ ਜਾਂ ਸਪਰੈਡਸ਼ੀਟ ਨੌਲੇਜ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ, ਮੈਨੂੰ ਇਹ ਲੱਗਦਾ ਕਿ ਜੇ ਉਹ ਤੁਹਾਡੇ ਸਕੂਲਾਂ ਦੇ ਵਿੱਚ ਨਹੀਂ ਵੀ ਪੜ੍ਹਾਈ ਜਾ ਰਹੀ, ਤਾਂ ਤੁਹਾਨੂੰ ਮਾਯੂਸ ਹੋਣ ਦੀ ਲੋੜ ਨਹੀਂ। ਤੁਸੀਂ ਔਨਲਾਈਨ ਕੋਰਸਿਸ ਜਿਹੜੇ ਆ ਉਹ ਕਈ ਸਾਰੇ ਕੋਰਸਿਸ ਤਾਂ ਫ੍ਰੀ ਵੀ ਨੇ। ਤੁਸੀਂ ਕੋਰਸੀਰਾ 'ਤੇ ਚਲੇ ਜਾਓ, ਲਿੰਕਡਇਨ ਲਰਨਿੰਗ 'ਤੇ ਚਲੇ ਜਾਓ, ਕੁਛ ਨਾ ਕੁਛ ਤੁਹਾਨੂੰ ਜਿਹੜੇ ਕੋਰਸਿਸ ਨੇ, ਈਵਨ YouTube ਦੇ ਉੱਪਰ ਕਈ ਜਿਹੜੇ ਫ੍ਰੀ ਕੋਰਸਿਸ ਪਏ ਨੇ, ਅਤੇ ਤੁਸੀਂ ਉਹ ਜ਼ਰੂਰ ਜੋ ਹੈ ਉਹ ਕੋਰਸਿਸ ਨੂੰ ਜ਼ਰੂਰ ਦੇਖਿਆ ਕਰੋ, ਅਤੇ ਉਹਦੇ ਤੋਂ ਨੌਲੇਜ ਲੈਣ ਦੀ, ਹਾਸਲ ਕਰਨ ਦੀ ਇੱਕ ਕੋਸ਼ਿਸ਼ ਆਪਣੀ ਜਿਹੜੀ ਆ ਉਹ ਕਰਨੀ ਚਾਹੀਦੀ ਹੈ। ਹਾਂਜੀ ਹਾਂਜੀ। ਅਤੇ ਇਹਦੇ ਵਿੱਚ ਪੇਰੈਂਟਸ ਦਾ ਰੋਲ ਹੈ ਆਈ ਥਿੰਕ। ਅਤੇ ਸਪੈਸ਼ਲੀ ਜੋ ਆਪਾਂ ਮਤਲਬ ਪਿੰਡਾਂ ਦੇ ਵਿੱਚ ਜੋ ਮਾਹੌਲ ਹੁੰਦਾ ਹੈ, ਅਤੇ ਉਹਦੇ ਵਿੱਚ ਪੇਰੈਂਟਸ ਨੂੰ ਇਹਨਾਂ ਨਹੀਂ ਪਤਾ ਹੁੰਦਾ। ਅਤੇ ਜੇ ਕੋਈ ਪਰਿਵਾਰ ਦੇ ਵਿੱਚ ਕੋਈ ਵੀ ਹੈ ਜੋ ਕਿ ਆਪਣੀ ਫੀਲਡ ਦੇ ਵਿੱਚ ਚੰਗੀ ਨੌਲੇਜ ਰੱਖਦਾ, ਅਤੇ ਮੇਰੀ ਐਡਵਾਈਸ ਇਹੀ ਹੈ ਕਿ ਅਨਕੰਡੀਸ਼ਨਲੀ ਸਪੋਰਟ ਕਰੋ, ਅਤੇ ਅਨਕੰਡੀਸ਼ਨਲੀ ਪੋਜ਼ੀਟਿਵ ਐਡਵਾਈਸ ਦਿਓ ਸਭ ਨੂੰ। ਅਤੇ ਇਹ ਚੀਜ਼ ਮੈਂ ਵੀ ਕਰਦਾ। ਮੇਰੇ ਕੋਲੋਂ ਜੋ ਵੀ ਐਡਵਾਈਸ ਲੈਣਾ ਚਾਹੁੰਦਾ, ਅਤੇ ਮੈਂ ਆਪਣੀ ਕਪੈਸਿਟੀ ਦੇ ਵਿੱਚ ਜਿੰਨੀ ਵੀ ਪੋਜ਼ੀਟਿਵ ਐਡਵਾਈਸ ਦੇ ਸਕਾਂ ਕਿਸੇ ਨੂੰ ਵੀ ਵਿਦਆਊਟ ਜੱਜਿੰਗ, ਉਹ ਮੈਂ ਦਿੰਦਾ। ਕਈ ਮਤਲਬ ਮੇਰੇ ਰਿਲੇਟਿਵਸ ਵੀ ਨੇ, ਉਹਨਾਂ ਦੇ ਬੱਚੇ ਵੀ ਨੇ ਜਿਨ੍ਹਾਂ ਨੂੰ ਮੈਂ ਉਹਨਾਂ ਨੂੰ ਕੰਪਿਊਟਰ ਦੇ ਵਿੱਚ ਪਾਈਥਨ ਇੰਸਟਾਲ ਕਰਕੇ ਉਹਨਾਂ ਨੂੰ ਇੱਕ ਪ੍ਰੋਗਰਾਮ ਦਿਖਾ ਕੇ
ਦਿਖਾ ਕੇ ਆਇਆ ਵੀ ਇਹ ਤੁਸੀਂ ਕਰਨਾ, ਅਤੇ YouTube ਦੇ ਲੈਕਚਰਸ ਉਹਨਾਂ ਨੂੰ ਉੱਥੇ ਦਿਖਾ ਕੇ ਆਇਆ ਵੀ ਆਹ ਦੇਖੋ ਅਤੇ ਆਹ ਕਰੋ, ਆਹ ਦੇਖੋ ਅਤੇ ਆਹ ਕਰੋ। ਆਫ ਕੋਰਸ ਜੇ ਉਹਨਾਂ 'ਚ ਅੱਗ ਹੋਊਗੀ ਦਿਲ ਡੈਫੀਨੇਟਲੀ ਡੂ ਇਟ, ਪਰ ਜੇ ਅੱਗ ਨਹੀਂ ਹੋਊਗੀ ਉਹ ਉੱਥੇ ਹੀ ਰਹਿ ਜਾਊਗਾ ਕੰਮ। ਪਰ ਮੈਂ ਆਪਣੇ ਕਣੀਓ ਇਹ ਕਰਕੇ ਆਇਆ ਹੋਇਆ, ਅਤੇ ਯੂ ਨੈਵਰ ਨੋ ਕਿ ਕੀ ਕਹਿੰਦੇ ਨੇ ਕਿਹੜੇ ਚੱਕਰ 'ਚ ਕਿੱਥੇ ਕਮਲ ਦਾ ਫੂਲ ਉੱਗ ਜਾਣਾ, ਯੂ ਨੈਵਰ ਨੋ। ਅਤੇ ਇਹੀ ਚੀਜ਼ ਮੈਂ ਅੱਗੇ ਮੈਨੂੰ ਜੋ ਜੇ ਕੋਈ ਆਪਣੀ ਆਡੀਅנס 'ਚ ਕੋਈ ਦੇਖ ਰਿਹਾ ਅਤੇ ਉਹਦੇ ਕੋਲ ਕੋਈ ਸਕਿੱਲ ਹੈ ਅਤੇ ਉਹ ਪਾਸ ਡਾਊਨ ਕਰ ਸਕਦਾ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਜੋ ਸੈਟਿਸਫੈਕਸ਼ਨ ਮਿਲਦੀ ਹੈ ਕਿਸੇ ਨੂੰ ਇਨੇਬਲ ਕਰਨ ਦੀ ਕੁਛ, ਉਹ ਸੈਟਿਸਫੈਕਸ਼ਨ ਆਈ ਥਿੰਕ ਐਟ ਦਾ ਹਾਈਐਸਟ ਫਾਰਮ ਹੈ। ਆਪਾਂ ਮੈਸਲੋ ਦੀ ਨੀਡ ਹਾਇਰਾਰਕੀ ਥਿਊਰੀ ਪੜ੍ਹਦੇ ਹਾਂ ਨਾ, ਉਹਦੇ ਵਿੱਚ ਸਾਰਿਆਂ ਨੂੰ ਉੱਤੇ ਹੁੰਦੀ ਹੈ ਸੈਲਫ ਐਕਚੁਅਲਾਈਜੇਸ਼ਨ, ਪਹਿਲਾਂ ਰੋਟੀ ਕੱਪੜਾ ਮਕਾਨ, ਫਿਰ ਸੋਸ਼ਲ ਨੀਡਸ, ਫਿਰ ਸੈਲਫ ਐਕਚੁਅਲਾਈਜੇਸ਼ਨ। ਮੈਂ ਪਰਸਨਲੀ ਮੇਰੇ ਲਈ ਸੈਲਫ ਐਕਚੁਅਲਾਈਜੇਸ਼ਨ ਇਹੀ ਰਹੀ ਹੈ ਕਿ ਜੋ ਵੀ ਮੈਨੂੰ ਪਤਾ ਹੈ, ਜੋ ਵੀ ਮੈਨੂੰ ਆਉਂਦਾ ਹੈ, ਉਸ ਨੂੰ ਚੰਗੀ ਤਰ੍ਹਾਂ ਆਉਣ ਵਾਲੀ ਜੋ ਪੀੜ੍ਹੀ ਹੈ ਉਹਨਾਂ ਨੂੰ ਦੱਸਣਾ ਵੀ ਇਹ ਚੱਲ ਰਿਹਾ, ਇਹ ਚੱਲ ਰਿਹਾ, ਇਹ ਚੱਲ ਰਿਹਾ, ਇਹ ਚੱਲ ਰਿਹਾ। ਕਿਉਂਕਿ ਮੈਨੂੰ ਇਹ ਲੱਗਦਾ ਜੇ ਮੈਨੂੰ ਇਹ ਗੱਲਾਂ 8th 9th 10th 'ਚ ਪਤਾ ਹੁੰਦੀਆਂ ਜੋ ਮੈਨੂੰ ਅੱਜ ਪਤਾ ਨੇ, ਆਫ ਕੋਰਸ ਇਹ ਨਹੀਂ ਹੋਣਾ ਚਾਹੀਦਾ, ਐਵੇਂ ਹੋ ਨਹੀਂ ਸਕਦਾ, ਪਰ ਜੋ ਮੈਨੂੰ ਜੇ ਇਹ ਗੱਲਾਂ 8th 9th 10th 'ਚ ਪਤਾ ਹੁੰਦੀਆਂ ਤਾਂ ਮੇਰਾ ਜੋ ਪਾਥ ਹੁੰਦਾ ਟੂ ਬੀ ਹੇਅਰ ਉਹ ਲੋਟ ਕੁਇਕਰ ਹੁੰਦਾ। ਮੈਂ ਇੱਥੇ ਜੋ ਪਹੁੰਚਿਆ ਅੱਜ, ਮੈਂ ਬਹੁਤ ਕੁਇਕਲੀ ਪਹੁੰਚ ਜਾਂਦਾ। ਆਫ ਕੋਰਸ ਉਹ ਜਿਹੜਾ ਮੈਂ ਪੇਨ ਲਿੱਤਾ ਹੈ ਟੂ ਲਰਨ, ਸਾਰਾ ਕੁਛ ਸਿੱਖਣ ਲਈ, ਉਹ ਪੇਨ ਦੇ ਥਰੂ ਵੀ ਜਾਣਾ ਜ਼ਰੂਰੀ ਹੁੰਦਾ ਹੈ। ਪਰ ਜੇ ਆਪਾਂ ਇਨੇਬਲ ਕਰ ਸਕਦੇ ਹਾਂ, ਅਤੇ ਆਈ ਥਿੰਕ ਇਹ ਪੋਡਕਾਸਟ ਦਾ ਵੀ ਇਹੀ ਰੀਜ਼ਨ ਹੀ ਆ, ਆਪਾਂ ਮਤਲਬ ਚਾਹੁੰਦੇ ਹਾਂ ਵੀ ਜੋ ਆਪਣੇ ਕੋਲ ਨੌਲੇਜ ਹੈ ਉਹ ਆਪਾਂ ਆਪਣੀ ਕਮਿਊਨਿਟੀ ਦੇ ਵਿੱਚ ਸ਼ੇਅਰ ਕਰੀਏ। ਅਤੇ ਇੱਥੋਂ ਮੈਂ ਹੁਣ ਪਿਵਟ ਕਰਦਾ ਟੂ ਦ ਨੈਕਸਟ ਕੁਐਸਚਨ। ਇਹਦੇ ਵਿੱਚ ਇਹ ਹੈ ਕਿ ਜੋ ਆਪਣੀ ਪੰਜਾਬੀ ਕਮਿਊਨਿਟੀ ਜੋ ਹੈ ਪੰਜਾਬ ਦੇ ਵਿੱਚ, ਜੋ ਬੱਚੇ ਜਾ ਰਹੇ ਨੇ, ਕਿਉਂ ਜਾ ਰਹੇ ਨੇ, ਐਜ਼ ਐਨ ਇਮੀਗ੍ਰੇਟ ਕਿਉਂ ਕਰ ਰਹੇ ਨੇ, ਅਤੇ ਇਹਦੇ ਵਿੱਚ ਮੈਂ ਕੁਛ ਸਟੈਟਿਸਟਿਕਸ ਕੱਢੇ ਨੇ। ਅਤੇ ਇੱਕ ਪ੍ਰਿੰਟ ਕਰਕੇ ਇੱਕ ਆਰਗੇਨਾਈਜੇਸ਼ਨ ਹੈ ਜਿਸ ਨੇ ਮਤਲਬ ਇੱਕ ਸਰਵੇ ਕੀਤਾ ਸੀਗਾ, ਅਤੇ ਉਸ ਸਰਵੇ ਦੇ ਵਿੱਚ ਜੇ ਤੁਸੀਂ ਦੇਖੋ ਤਾਂ ਪੰਜਾਬ ਐਕਚੁਅਲ ਦੇ ਵਿੱਚ ਟੌਪ 'ਤੇ ਨਹੀਂ ਹੈ ਆਫ ਇਮੀਗ੍ਰੇਟਿੰਗ ਆਊਟਸਾਈਡ ਇੰਡੀਆ। ਤਾਂ ਇਹ ਸੀਗਾ ਪਰਸੈਂਟੇਜ ਆਫ ਇਮੀਗ੍ਰੇਟਿਡ ਇੰਡੀਅਨਸ ਟੂ ਅਦਰ ਕੰਟਰੀਜ਼ ਸਿੰਸ 2016। ਅਤੇ ਤੁਸੀਂ ਦੇਖੋ 6% ਐਕਚੁਅਲ ਦੇ ਵਿੱਚ ਕੇਰਲਾ ਤੋਂ ਲੋਕ ਨੇ ਜੋ ਬਾਹਰ ਜਾ ਰਹੇ ਨੇ। ਉਸ ਤੋਂ ਬਾਅਦ ਸੈਕਿੰਡ ਨੰਬਰ ਪੰਜਾਬ ਦਾ ਵਿਚ ਇਜ਼ 2.5 3% ਜੋ ਕਿ ਬਾਹਰ ਜਾ ਰਹੇ ਨੇ। ਅਤੇ ਨੈਕਸਟ ਇਜ਼ ਆਂਧਰਾ ਪ੍ਰਦੇਸ਼, ਜੋ ਕਿ ਮੋਸਟਲੀ US ਹੀ ਜਾਂਦੇ ਨੇ, ਫਿਰ ਤਾਮਿਲਨਾਡੂ ਜੋ ਵੀ ਮੋਸਟਲੀ US ਹੀ ਜਾਂਦੇ ਨੇ, ਫਿਰ ਦਿੱਲੀ, ਫਿਰ ਕਰਨਾਟਕਾ। ਇਹਦੇ ਵਿੱਚ ਅਤੇ ਇੱਕ ਆ ਜਿਹੜਾ ਤੁਸੀਂ ਸਟੈਟਿਸਟਿਕ ਦਿਖਾ ਰਹੇ ਹੋ, ਉਹ ਪੰਜਾਬ ਏਰੀਆ ਦਾ ਜੇ ਤੁਸੀਂ ਦੇਖੋ ਤਾਂ ਸਟੂਡੈਂਟ ਜਿਹੜਾ ਦੇਖੋ ਉਸ ਬਾਰ ਦੇ ਵਿੱਚ ਮਤਲਬ ਲਗਭਗ 40% ਆ, ਅਤੇ ਬਾਕੀ ਵਰਕਰ ਜਿਹੜਾ ਹੈ ਉਹ ਥੋੜ੍ਹਾ ਐਜ਼ ਕੰਪੇਅਰ ਟੂ ਅਦਰ ਸਟੇਟਸ। ਅਤੇ ਮਤਲਬ ਕੀ ਇਹ ਕਹਿਣਾ ਠੀਕ ਹੋਊਗਾ ਕਿ ਵੀ ਆਪਾਂ ਪੰਜਾਬ ਦੇ ਵਿੱਚ ਵਰਕਰ ਐਜ਼ ਕੰਪੇਅਰ ਟੂ ਅਦਰ ਸਟੇਟਸ ਨਹੀਂ ਭੇਜ ਰਹੇ? ਆਈ ਨੋ ਮਤਲਬ ਇਹ ਸਾਰਿਆਂ ਨੂੰ ਪਤਾ ਵੀ ਸਟੂਡੈਂਟ ਜੋ ਕਮਿਊਨਿਟੀ ਆ ਉਹ ਬੜੀ ਜ਼ਿਆਦਾ ਜਾ ਰਹੀ ਆ, ਤਾਂ ਮਤਲਬ ਉਹ ਕੀ ਕਹਿੰਦੇ ਨੇ ਵਰਕਰ ਜੋ ਹੈ ਉਹ ਨਹੀਂ ਜਾ ਰਹੇ, ਰਾਈਟ? ਅਤੇ ਆਈ ਥਿੰਕ ਇਟ ਸ਼ੁੱਡ ਬੀ ਅਲਾਰਮਿੰਗ, ਦਿਸ ਸ਼ੁੱਡ ਬੀ ਏ ਫਲੈਗ ਐਜ਼ ਐਨ ਈਕੋਸਿਸਟਮ ਦੇ ਵਿੱਚ, ਕਿ ਵੀ ਕਿਤੇ ਨਾ ਕਿਤੇ ਆਪਾਂ ਇਸ ਚੀਜ਼ ਵਿੱਚ ਲੈਕ ਕਰ ਰਹੇ ਹਾਂ ਵੀ ਜਾਂ ਤਾਂ ਆਪਾਂ ਹਾਈਲੀ ਕੁਆਲੀਫਾਈਡ ਸਕਿੱਲ ਵਰਕਰ ਜਿਹੜੇ ਆ ਉਹ ਨਹੀਂ ਇਨੇਬਲ ਕਰ ਰਹੇ, ਅਤੇ ਤਾਂ ਉਹ ਇਸ ਕਰਕੇ ਸ਼ਾਇਦ ਉਹ ਨਹੀਂ ਜਾ ਪਾ ਰਹੇ। ਆਈ ਥਿੰਕ ਇਹ ਡਬਲ ਐਜ ਸਵॉर्ड ਹੈ, ਇਹ ਦੋ ਧਾਰੀ ਤਲਵਾਰ ਹੈ, ਇਹ ਕਿਸੇ ਵੀ ਪਾਸੇ ਜਾ ਸਕਦੀ ਹੈ। ਕਿਉਂਕਿ ਜੇ ਆਪਾਂ ਆਊਟ ਆਫ 100 ਇਮੀਗ੍ਰੈਂਟਸ ਜੇ ਆਪਾਂ 40 ਸਟੂਡੈਂਟ ਹੀ ਭੇਜ ਰਹੇ ਹਾਂ, ਔਨ ਦ ਨੈਗੇਟਿਵ ਸਾਈਡ ਆਪਣੇ ਜਿੰਨੇ ਵੀ ਆਪਾਂ ਐਜ਼ ਅ ਲੈਂਡ, ਪੰਜਾਬ ਉਹ ਬੱਚਿਆਂ ਨੂੰ ਪੈਦਾ ਕਰਦਾ, ਪੰਜਾਬ ਉਹ ਬੱਚਿਆਂ ਨੂੰ ਰੀਸੋਰਸਿਸ ਦਿੰਦਾ, ਪੰਜਾਬ ਉਹ ਬੱਚਿਆਂ ਨੂੰ ਗਰੋ ਕਰਦਾ, ਅਤੇ ਸਡਨਲੀ ਉਹ ਬੱਚੇ ਚਲੇ ਜਾਂਦੇ ਨੇ। ਉਹ ਇੱਕ ਨੈਗੇਟਿਵ ਹੈ, ਉਹ ਇਹਨੂੰ ਬ੍ਰੇਨ ਡਰੇਨ ਹੋ ਗਿਆ, ਲੇਬਰ ਵੀ ਆਪਣੀ ਉੱਧਰ ਜਾਂਦੀ ਹੈ ਐਜ਼ ਅ ਸਟੂਡੈਂਟ, ਅਤੇ ਰੀਸੋਰਸਿਸ ਵੀ ਜਾਂਦੇ ਨੇ, ਫਾਈਨੈਂਸ਼ੀਅਲ ਰੀਸੋਰਸਿਸ ਵੀ। ਤਾਂ ਉਹ ਨੈਗੇਟਿਵ ਪਾਰਟਸ ਨੇ ਸਟੂਡੈਂਟਸ ਨੂੰ ਬਾਹਰ ਭੇਜਣ ਦੇ। ਪੋਜ਼ੀਟਿਵ ਪਾਰਟਸ ਇਹ ਨੇ ਕਿ ਮਤਲਬ ਸਟੂਡੈਂਟਸ ਉੱਥੇ ਜਾ ਕੇ ਸਿੱਖਦੇ ਨੇ, ਅਤੇ ਜਦ ਤੱਕ ਉਹ ਸਟੂਡੈਂਟਸ ਉੱਥੇ ਜਾ ਕੇ ਚੰਗੀਆਂ ਸਕਿੱਲਸ ਨਹੀਂ ਸਿੱਖਦੇ, ਜੇ ਉਹ ਆਈ ਵੁੱਡ ਸੇ ਕਿ ਉੱਥੇ ਜਾ ਕੇ ਸਿਰਫ ਚੀਪ ਲੇਬਰ ਨਹੀਂ ਬਣਦੇ,
ਫਿਰ ਇਹ ਪੰਜਾਬ ਲਈ ਬਹੁਤ ਵੱਡਾ ਨੁਕਸਾਨ ਹੈ, ਜੋ ਕਿ ਐਕਚੁਅਲ ਦੀ ਰਿਐਲਿਟੀ ਹੈ। ਅਤੇ ਜੇ ਤੁਸੀਂ ਜਿਹੜਾ ਇਮੀਗ੍ਰੇਸ਼ਨ ਮਿਨਿਸਟਰ ਹੈ ਕੈਨੇਡਾ ਦਾ, ਮਾਰਕ ਮਿਲਰ, ਉਹਦਾ ਪਿਛਲੇ ਹਫਤੇ ਦਾ ਬਿਆਨ ਸੁਣੋ। ਉਹਨੇ ਮਤਲਬ ਸ਼ਰੇਆਮ ਹੀ ਕਿਹਾ ਕਿ ਅਸੀਂ ਜੋ ਸਟੂਡੈਂਟਸ ਬੁਲਾ ਰਹੇ ਹਾਂ, ਅਸੀਂ ਚੀਪ ਲੇਬਰ ਲਈ ਬੁਲਾ ਰਹੇ ਹਾਂ। ਉਹਦੇ ਤਾਂ ਮਤਲਬ ਉਹਨੇ ਕੋਈ ਦੋ ਰਾਏ ਹੀ ਨਹੀਂ ਛੱਡੀਆਂ ਇਹਦੀਆਂ। ਅਤੇ ਹੁਣ ਇਹ ਤਾਂ ਇੱਕ ਐਸਟੈਬਲਿਸ਼ ਟਰੁੱਥ ਹੈ ਕਿ ਪੰਜਾਬ ਤੋਂ ਕੈਨੇਡਾ ਜੋ ਸਟੂਡੈਂਟ ਪੋਪੂਲੇਸ਼ਨ ਆ ਰਹੀ ਹੈ, ਉਹ ਮੈਜੋਰਿਟੀ ਚੀਪ ਲੇਬਰ ਲਈ ਆ ਰਹੀ ਹੈ, ਕਿਉਂਕਿ ਇੱਥੇ ਦਾ ਜੋ ਸਿਟੀਜ਼ਨ ਹੈ ਉਹ ਨੰਬਰ 1 ਉਹ ਜੌਬਸ ਕਰਨਾ ਨਹੀਂ ਚਾਹੁੰਦਾ, ਨੰਬਰ 2 ਜੇ ਉਹ ਜੌਬਸ ਕਰਨਾ ਚਾਹੁੰਦਾ ਤਾਂ ਉਹ ਹਾਇਰ ਵੇਜ 'ਤੇ ਕਰਨਾ ਚਾਹੁੰਦਾ। ਅਤੇ ਇਹ ਪੰਜਾਬ ਲਈ ਬਹੁਤ ਇੱਕ ਸੈਡ ਸਿਚੁਏਸ਼ਨ ਹੈ। ਅਤੇ ਕਿ ਆਪਣੇ ਜੋ ਬੱਚੇ ਨੇ ਉਹ ਡਾਕਟਰਸ ਬਣ ਸਕਦੇ ਨੇ, ਉਹ ਇੰਜੀਨੀਅਰਸ ਬਣ ਸਕਦੇ ਨੇ, ਉਹ ਐਂਟਰਪ੍ਰੀਨਿਓਰਸ ਬਣ ਸਕਦੇ ਨੇ, ਬਿਜ਼ਨਸ ਕਰ ਸਕਦੇ ਨੇ, ਉਹ ਬਹੁਤ ਕੁਝ ਕਰ ਸਕਦੇ ਨੇ। ਆਪਾਂ ਨੂੰ ਜੱਜ ਨਹੀਂ ਕਰਨਾ ਚਾਹੀਦਾ ਕੁਝ ਵੀ, ਕਿਉਂਕਿ ਹਰ ਕੋਈ ਕੁਝ ਵੀ ਕਰ ਸਕਦਾ। ਅਤੇ ਪਰ ਜਦ ਆਪਾਂ ਉਹਨਾਂ ਦਾ ਮਾਈਂਡ ਸੈਟ ਇਸ ਦਾ ਕਰ ਦਿੰਦੇ ਹਾਂ ਕਿ ਤੁਸੀਂ ਬਸ ਕੈਨੇਡਾ ਆਉਣਾ ਅਤੇ ਇੱਕ ਚੀਪ ਲੇਬਰ ਹੀ ਬਣਨਾ ਹੈ, ਫਰੋਮ ਅ ਪਾਪੂਲੇਸ਼ਨ ਪੁਆਇੰਟ ਆਫ ਵਿਊ, ਮਤਲਬ ਮੈਂ ਇੰਡੀਵਿਜੂਅਲ ਪੁਆਇੰਟ ਆਫ ਵਿਊ ਤੋਂ ਗੱਲ ਨਹੀਂ ਕਰ ਰਿਹਾ, ਫਰੋਮ ਅ ਪਾਪੂਲੇਸ਼ਨ ਪੁਆਇੰਟ ਆਫ ਵਿਊ ਇਹਦੇ ਵਿੱਚ ਨੁਕਸਾਨ ਪੰਜਾਬ ਦਾ ਹੀ ਹੈ, ਕੈਨੇਡਾ ਦਾ ਨਹੀਂ ਹੈ। ਕਿਉਂਕਿ ਇਹਨਾਂ ਨੂੰ ਤਾਂ ਜੋ ਚੀਪ ਲੇਬਰ ਚਾਹੀਦੀ ਹੈ, ਇਹਨਾਂ ਨੂੰ ਉਹ ਚੀਪ ਲੇਬਰ ਮਿਲ ਰਹੀ ਹੈ, ਤਾਂ ਕਿ ਇਹਨਾਂ ਦੇ ਜਿਹੜੇ ਸਿਸਟਮਸ ਨੇ ਉਹ ਬਣੇ ਰਹਿਣ, ਇਹਨਾਂ ਦੇ ਜੋ ਵੀ ਪੈਨਸ਼ਨ ਪਲਾਨਸ ਨੇ, ਜੋ ਵੀ ਇਹਨਾਂ ਦਾ ਇਕੋਨਮੀ ਗਰੋਥ ਹੈ ਉਹ ਹੁੰਦੀ ਰਹੇ। ਪਰ ਜੇ ਤੁਸੀਂ ਇੱਥੇ ਕੇਰਲਾ ਦੇਖੋ ਸਾਰਿਆਂ ਨਾਲੋਂ ਵੱਧ ਵਰਕਰਸ ਭੇਜਦਾ। ਇਹਦੇ ਬਹੁਤ ਬੈਨੀਫਿਟਸ ਨੇ, ਕਿਉਂਕਿ ਜਦ ਤੁਸੀਂ ਵਰਕਰਸ ਭੇਜਦੇ ਹੋ ਤਾਂ ਤੁਹਾਨੂੰ ਪੈਸਾ ਜ਼ਿਆਦਾ ਵਾਪਸ ਆਉਂਦਾ ਹੈ। ਅਤੇ ਉਹ ਟਿਪੀਕਲੀ ਵਰਕਰਸ ਸਕਿਲਡ ਜੌਬਸ 'ਤੇ ਜਾਂਦੇ ਨੇ। ਪਰ ਕੇਰਲਾ ਵੀ ਯੂਜਲੀ ਜੋ ਹੈ ਉਹ UAE ਦੇ ਵਿੱਚ ਜ਼ਿਆਦਾ, ਦੁਬਈ ਦੇ ਵਿੱਚ ਜ਼ਿਆਦਾ, ਦੁਬਈ ਅਤੇ ਅਬੂ ਧਾਬੀ ਦੇ ਵਿੱਚ ਆਪਣੀ ਪਾਪੂਲੇਸ਼ਨ ਜਾਂਦੀ ਹੈ ਉਹਨਾਂ ਦੀ। ਮੈਂ ਦੁਬਈ ਦੇ ਵਿੱਚ 2 ਸਾਲ ਰਿਹਾ, ਅਤੇ ਉੱਥੇ ਦੇ ਜਿੰਨੇ ਵੀ ਗਰੋਸਰੀ ਸਟੋਰਸ ਨੇ, ਜਿੰਨੇ ਵੀ ਇਸ ਟਾਈਪ ਦੇ ਬਿਜ਼ਨਸਿਸ ਨੇ, ਸਮਾਲ ਸਕੇਲ ਬਿਜ਼ਨਸਿਸ, ਉਹ ਸਭ ਇਹ ਆਪਰੇਟ ਕਰਦੇ ਨੇ। ਅਤੇ ਕੇਰਲਾ ਵਾਸਤੇ ਵੀ ਇੱਕ ਕਾਈਂਡ ਆਫ ਐਨ ਅਲਾਰਮਿੰਗ ਸਿਚੁਏਸ਼ਨ ਹੈ ਇਹ। ਬਟ ਆਈ ਥਿੰਕ ਤੁਸੀਂ ਰਾਈਟਲੀ ਪੁਆਇੰਟ ਆਊਟ ਕੀਤਾ ਵੀ। ਪਰ ਜਿਵੇਂ ਲੈਟਸ ਸਪੋਜ਼ ਤੁਸੀਂ ਜਿਵੇਂ ਆਂਧਰਾ ਪ੍ਰਦੇਸ਼ ਅਤੇ ਤਾਮਿਲਨਾਡੂ ਹੈ, ਤੁਸੀਂ ਇਸ ਨੰਬਰਸ ਨਾਲ ਕੀ ਦੱਸਣਾ ਚਾਹੋਗੇ ਆਡੀਅנס ਨੂੰ? ਮੈਨੂੰ ਜੋ ਮਹਿਸੂਸ ਹੁੰਦਾ ਇਹ ਸਟੈਟਿਸਟਿਕ ਦੇਖ ਕੇ, ਉਹ ਇਹ ਹੋ ਰਿਹਾ ਕਿ ਜਦੋਂ ਤੁਸੀਂ ਉਹ ਔਰੇਂਜ ਬਾਰ ਦੇਖੋ, ਸਟੂਡੈਂਟ ਦਾ ਮਤਲਬ ਕਿ ਵੀ ਪੰਜਾਬ ਤੋਂ ਜੋ ਪੈਸਾ ਹੈ ਉਹ ਬਾਹਰ ਜਾ ਰਿਹਾ। ਅਤੇ ਚਾਹੇ ਉਹ ਪੈਸਾ ਲੋਕ ਆਪਣੀਆਂ ਜ਼ਮੀਨਾਂ ਨੂੰ ਗਿਰਵੀ ਦੇ ਕੇ, ਚਾਹੇ ਉਹ ਵੇਚ ਕੇ, ਚਾਹੇ ਉਹ ਆਪਣੇ ਜਿੱਦਾਂ ਵੀ ਰਿਸੋਰਸਿਸ ਕਰਕੇ ਉਹ ਬਾਹਰ ਭੇਜ ਰਹੇ ਨੇ, ਅਤੇ ਉਹ ਬਾਹਰ ਪੈਸਾ ਜਾ ਰਿਹਾ। ਆਫ ਕੋਰਸ ਮਤਲਬ ਉਹ ਫॉर ਗੁੱਡ ਰੀਜ਼ਨਸ ਜਾ ਰਿਹਾ। ਅਤੇ ਬਟ ਐਟ ਦੀ ਸੇਮ ਟਾਈਮ ਜੇ ਤੁਸੀਂ ਆਂਧਰਾ ਪ੍ਰਦੇਸ਼ ਜਾਂ ਤਮਿਲਨਾਡੂ ਵੱਲ ਦੇਖੀਏ, ਇਹਨਾਂ ਦੇ ਜੋ ਵਰਕਰਸ ਨੇ, ਮਤਲਬ ਦੇ ਆਰ ਸੈਂਡਿੰਗ ਲਾਈਕ ਮੋਸਟ ਆਫ their proportion in terms of workers। ਅਤੇ ਉਹ ਵਰਕਰਸ ਜੋ ਹੈ ਉਹਦੇ ਵਿੱਚ ਮਤਲਬ ਇਕਨੋਮਿਕਲੀ ਇਹ ਹੈ ਕਿ ਵੀ ਉਹ ਪੈਸਾ ਲੈ ਕੇ ਨਹੀਂ ਜਾ ਰਿਹਾ, ਪਰ ਉਹ ਪੈਸਾ ਜਾਂ ਤਾਂ ਕਮਾਉਣ ਜਾ ਰਿਹਾ ਉੱਥੇ। ਅਤੇ ਔਰ ਹੋ ਸਕਦਾ ਉਹ ਰਿਮਿਟੈਂਸਿਸ ਜਿਹੜੀਆਂ ਨੇ ਕਾਫੀ ਇੰਡੀਆ ਵੱਲ ਨੂੰ ਹੋਣ। ਮੈਂ ਇਹ ਨਹੀਂ ਕਹਿੰਦਾ ਕਿ ਵੀ ਸਟੂਡੈਂਟ ਨਹੀਂ ਰਿਮਿਟੈਂਸ ਕਰਦੇ, ਪਰ ਸਟੂਡੈਂਟ ਵੱਲੋਂ ਰਿਮਿਟੈਂਸ ਜਿਹੜੀ ਆ ਉਹ ਪਹਿਲੇ 4 ਸਾਲ 5 ਸਾਲ ਉਹ ਪੋਸੀਬਲ ਨਹੀਂ ਹੋ ਪਾਉਂਦੀ ਇੰਨੀ। ਅਤੇ ਪਰ ਹਾਂ, ਐਜ਼ ਇੱਕ ਹੋਰ ਕੰਪੇਅਰ ਗੱਲ ਹੈ ਟੂ ਅਦਰ ਸਟੇਟਸ ਤਾਂ ਮੈਨੂੰ ਸੌਰੀ ਟੂ ਕੱਟ ਯੂ। ਇਹ ਯੂਜਲੀ ਜੋ ਆਂਧਰਾ ਅਤੇ ਤਾਮਿਲਨਾਡੂ ਤੋਂ ਜਾਂਦੇ ਨੇ, US ਜਾਂਦੇ ਨੇ, ਅਤੇ ਇਹਨਾਂ ਦੇ ਵਰਕਰ ਐਕਚੁਅਲ ਦੇ ਵਿੱਚ H1B ਵਰਕਰਸ ਨੇ US ਦੇ, ਅਤੇ ਇਹਨਾਂ ਦੇ ਸਟੂਡੈਂਟਸ ਐਕਚੁਅਲੀ ਮਾਸਟਰ ਸਟੂਡੈਂਟਸ ਨੇ US ਦੀਆਂ ਯੂਨੀਵਰਸਿਟੀਜ਼ ਦੇ, ਕੰਪੇਅਰ ਟੂ ਕੈਨੇਡਾ ਦੇ ਆਪਣੇ ਪੰਜਾਬੀ ਸਟੂਡੈਂਟਸ। ਇਸ ਦੇ ਉੱਤੇ ਤੁਸੀਂ ਦੱਸਿਓ ਕੁਝ। ਮੈਨੂੰ ਲੱਗਦਾ ਇਹ ਕਲਚਰਲੀ ਥੋੜ੍ਹਾ ਜਿਹਾ ਡਿਫਰੈਂਟ ਆ, ਜੋ ਪੰਜਾਬ ਦੇ ਵਿੱਚ ਹੋ ਰਿਹਾ ਜਾਂ ਵਰਸਿਸ ਅਦਰ ਸਟੇਟਸ ਇਨ ਇੰਡੀਆ ਜੋ ਹੋ ਰਿਹਾ। ਆਈ ਥਿੰਕ ਪੰਜਾਬ ਦੇ ਵਿੱਚ ਇੱਕ ਦੌਰ ਸੀ ਜਦੋਂ 12th ਤੋਂ ਬਾਅਦ ਮਤਲਬ ਆਉਣਾ, ਬਾਹਰ ਜਾਣਾ ਇੰਨਾ ਕਾਮਨ ਨਹੀਂ ਸੀਗਾ। ਅਤੇ ਆਈ ਐਮ ਟਾਕਿੰਗ ਅਬਾਊਟ ਬਿਫੋਰ 2000s, ਉਦੋਂ ਬਿਲਕੁਲ ਵੀ ਕਾਮਨ ਨਹੀਂ ਸੀਗਾ 12th ਤੋਂ ਬਾਅਦ ਹੀ ਜਾਣਾ। ਜੋ ਵੀ ਕੋਈ ਜਾਂਦਾ ਸੀ ਸਟੂਡੈਂਟ, ਤਾਂ ਉਹ ਆਪਣੀ ਬੈਚਲਰਸ ਡਿਗਰੀ ਖਤਮ ਕਰਕੇ ਅਤੇ ਫਿਰ ਗਾਂ ਅੱਗੇ ਹਾਇਰ ਐਜੂਕੇਸ਼ਨ ਲਈ ਜਾਂਦਾ ਸੀਗਾ। ਪਰ ਹੁਣ ਜੋ ਕੀ ਹੋਇਆ, ਆਈ ਥਿੰਕ ਕਲਚਰਲੀ ਇਹ ਹੋਇਆ ਕਿ ਅਲਟੀਮੇਟਲੀ ਕਈਆਂ ਦਾ ਗੋਲ ਹੀ ਇਹ ਬਣ ਗਿਆ ਕਿ ਵੀ ਸਿਰਫ ਇੱਕ ਵਾਰੀ ਬਾਹਰ ਜਾਣਾ। ਅਤੇ ਮੈਂ ਔਰ
ਕਈ ਇੱਕ ਨਹੀਂ ਮੈਂ ਕਈ ਸਟੂਡੈਂਟ ਦੇਖੇ ਇਨ ਹੰਡਰਡਸ ਜੇ ਮੈਂ ਉਹਨਾਂ ਨੂੰ ਕਈ ਵਾਰੀ ਇੰਟਰੈਕਟ ਕਰਦਾ ਤਾਂ ਮੈਂ ਉਹਨਾਂ ਨੂੰ ਪੁੱਛਦਾ ਵੀ ਤੁਹਾਡਾ ਗੋਲ ਕੀ ਹੈ। ਤੇ ਕਈ ਜਣੇ ਜੋ ਸਟੂਡੈਂਟ ਨੇ ਹਾਈ ਸਕੂਲ ਸਟੂਡੈਂਟਸ ਨੇ ਉਹਨਾਂ ਦਾ ਮਤਲਬ ਸਭ ਤੋਂ ਨੰਬਰ 1 ਗੋਲ ਉਹ ਇਹ ਕਹਿੰਦੇ ਨੇ ਬਸ ਇੱਕ ਵਾਰੀ ਬਾਹਰ ਜਾਣਾ। ਤੇ ਮੈਨੂੰ ਲੱਗਦਾ ਇੱਥੇ ਇੱਕ ਬੜਾ ਵੱਡਾ ਆਪਣਾ ਇੱਕ ਕਲਚਰਲੀ ਆਪਾਂ ਬਹੁਤ ਡਿਫਰੈਂਟ ਆ ਫਰੋਮ ਅਦਰ ਸਟੇਟਸ। ਇਫ ਯੂ ਗੋ ਇਨ ਅਦਰ ਸਟੇਟਸ ਮੇਬੀ ਤੁਹਾਨੂੰ ਕੁਝ ਇੰਸਟੈਂਸਸ ਮਿਲਣਗੇ ਪਰ ਤੁਹਾਨੂੰ ਲਾਰਜ ਜਿਹੜਾ ਕੰਟੇਜਨ ਇਫੈਕਟ ਇਹ ਨਹੀਂ ਦਿਖੂਗਾ ਇੱਥੇ ਜੋ ਪੰਜਾਬ 'ਚ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਤੇ ਇਨਫੈਕਟ ਮਤਲਬ ਕੰਟੇਜਨ ਇਫੈਕਟ ਉਹ ਇੰਨਾ ਜ਼ਿਆਦਾ ਤਕੜਾ ਹੈ ਕਿ ਕਈ ਵਾਰੀ ਸਟੂਡੈਂਟਸ ਨੂੰ ਪਤਾ ਨਹੀਂ ਹੁੰਦਾ ਵੀ ਉਹਨਾਂ ਨੇ ਕਿਹੜੀ ਯੂਨੀਵਰਸਿਟੀ ਕਿਹੜੇ ਕਾਲਜ ਜਾਣਾ ਜਸਟ ਬਿਕਾਜ਼ ਉਹ ਐਂ ਕਿਤੇ ਸ਼ਾਮ ਨੂੰ ਬੈਠੇ ਨੇ ਤੇ ਉਹਨਾਂ ਦਾ ਇੱਕ ਮਿੱਤਰ ਆ ਕੇ ਕਹਿੰਦਾ ਵੀ ਮੈਂ ਤਾਂ ਇੱਥੇ ਆ ਦਾਖਲਾ ਲੈ ਲਿਆ। ਤੇ ਉਹ ਨਾਲ ਦਾ ਜਿਹੜਾ ਬੰਦਾ ਨਾਲ ਦਾ ਸਟੂਡੈਂਟ ਆ ਉਹ ਵੀ ਇੱਕ ਕੰਟੇਜਨ ਇਫੈਕਟ ਇੰਨਾ ਹੁੰਦਾ ਕਿ ਵੀ ਉਹ ਆਪਣੇ ਘਰੇ ਜਾ ਕੇ ਗੱਲ ਕਰਦਾ ਤੇ ਵੀ ਫਲਾਣੇ ਨੇ ਤਾਂ ਜੀ ਇੱਥੇ ਦਾਖਲਾ ਲੈ ਲਿਆ ਉਹਨੂੰ ਇੱਥੇ ਐਡਮਿਸ਼ਨ ਮਿਲ ਗਈ ਉਹ ਜਾ ਰਿਹਾ 2 ਮਹੀਨਿਆਂ ਦੇ ਵਿੱਚ ਤੇ ਮੈਂ ਵੀ ਹੁਣ ਜਾਣਾ ਮੈਂ ਸੇਮ ਯੂਨੀਵਰਸਿਟੀ ਉੱਥੇ ਜਾਊਂਗਾ ਉੱਥੇ ਮੈਨੂੰ ਕੋਈ ਜਾਣਦਾ ਹੋਊਗਾ। ਤੇ ਮੈਂ ਇਹ ਨਹੀਂ ਕਹਿੰਦਾ ਕਿ ਵੀ ਉਹ ਬਹੁਤ ਹੀ ਗਲਤ ਹੈ ਚੀਜ਼ ਪਰ ਕਿਤੇ ਨਾ ਕਿਤੇ ਇੱਥੇ ਗੱਲ ਫੇਰ ਆਉਂਦੀ ਆ ਕਿ ਵੀ ਜੋ ਸਟੂਡੈਂਟ ਆ ਉਹ ਆਪਣਾ ਪਰਸਪੈਕਟਿਵ ਭੁੱਲ ਜਾਂਦਾ ਕਿ ਵੀ ਮੇਰਾ ਆਪਣਾ ਪਰਸਪੈਕਟਿਵ ਕੀ ਆ ਵੀ ਮੇਰੀ ਆਪ ਦੀ ਇਨਸਾਈਟਸ ਕੀ ਕਹਿੰਦੀਆਂ ਨੇ ਮੈਂ ਜਾ ਕੇ ਕਰਨਾ ਕੀ ਆ ਮੈਂ ਲਾਈਫ ਵਿੱਚ ਗਾਂ ਅੱਗੇ ਕਰਨਾ ਵੀ ਕੀ ਆ। ਤੇ ਮੈਂ ਹਾਸੇ ਦੀ ਗੱਲ ਦੱਸਦਾ ਹੈ ਤਾਂ ਮੇਰੇ ਲਈ ਉਹ ਐਮਬੈਰਸਿੰਗ ਸਿਚੁਏਸ਼ਨ ਸੀ ਜਦ ਮੈਂ ਆਪ ਖੁਦ ਇੰਗਲੈਂਡ ਆਪਣੀ ਮਾਸਟਰਸ ਡਿਗਰੀ ਕਰਨ ਗਿਆ ਸੀ। ਤੇ ਉਦੋਂ ਮੈਨੂੰ ਯਾਦ ਆ ਵੀ ਇੱਕ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਮੇਰੇ ਫਰੈਂਡ ਨੇ ਆ ਕੇ ਪੁੱਛਿਆ ਵੀ ਹਾਂ ਵੀ ਜੌਬਸ ਜਿਹੜੀਆਂ ਨੇ ਉਹ ਅਪਲਾਈ ਸ਼ੁਰੂ ਕਰਤੀਆਂ ਕਿ ਨਹੀਂ। ਤੇ ਮੈਂ ਕਿਉਂਕਿ ਉਹ ਇੰਜੀਨੀਅਰਿੰਗ ਮੈਨੇਜਮੈਂਟ ਦੀ ਡਿਗਰੀ ਸੀ ਤੇ ਮੈਂ ਕਿਹਾ ਹਾਂ ਵੀ ਮੈਂ ਸ਼ੁਰੂ ਕਰਤੀਆਂ ਨੇ। ਤੇ ਉਹਨੇ ਮੈਨੂੰ ਫਿਰ ਇਹ ਪੁੱਛਿਆ ਕਿ ਵੀ ਤੂੰ ਇਨਵੈਸਟਮੈਂਟ ਬੈਂਕ ਦੇ ਵਿੱਚ ਅਪਲਾਈ ਕੀਤੀ ਜੌਬ ਕਿ ਨਹੀਂ ਕੀਤੀ। ਤੇ ਮੈਂ ਉਦੋਂ ਉਹਦੇ ਤੇ ਹੱਸਿਆ ਕਿ ਵੀ ਮੈਨੂੰ ਇਹ ਕਿਉਂ ਤੂੰ ਕਹੀ ਜਾ ਰਿਹਾ ਕਿ ਵੀ ਮੈਂ ਇੰਜੀਨੀਅਰਿੰਗ ਵਾਲਾ ਬੰਦਾ ਤੇ ਮੈਂ ਇਨਵੈਸਟਮੈਂਟ ਬੈਂਕ ਵਿੱਚ ਜਾ ਕੇ ਕੀ ਕਰੂੰਗਾ। ਤੇ ਮੈਨੂੰ ਤਾਂ ਪਹਿਲਾਂ ਇਹਲੀ ਗੱਲ ਇਹ ਵੀ ਨਹੀਂ ਪਤਾ ਸੀ ਵੀ ਇਨਵੈਸਟਮੈਂਟ ਬੈਂਕ ਜੋ ਹੈ ਉਹ ਆਮ ਇੱਕ ਰਿਟੇਲ ਬੈਂਕ ਨਾਲੋਂ ਵੱਖਰਾ ਵੀ ਕਿਵੇਂ ਹੈ। ਤੇ ਮੈਨੂੰ ਉਹ ਡੈਫੀਨੇਸ਼ਨ ਹੀ ਨਹੀਂ ਪਤਾ ਸੀ। ਆਈ ਥਿੰਕ ਹੁਣ ਗੱਲ ਇੱਥੇ ਆਉਂਦੀ ਆ ਕਿ ਕਿਤੇ ਨਾ ਕਿਤੇ ਆਪਾਂ ਜੋ ਪੰਜਾਬ ਦੇ ਵਿੱਚ ਲਿਟਰੇਸੀ ਆ ਨਾਟ ਅਬਾਊਟ ਕਿ ਵੀ ਉਹ ਕਿੰਨੇ ਲੋਕ ਪੜ੍ਹੇ ਨੇ ਬਟ ਅਬਾਊਟ ਜਿਹੜੀ ਕੁਆਲਿਟੀ ਆਫ ਲਿਟਰੇਸੀ ਉਹ ਕਿੰਨੀ ਕੁ ਹੈ। ਤੇ ਆਪਾਂ ਮਤਲਬ ਕਈ ਚੀਜ਼ਾਂ ਤੋਂ ਬੜੇ ਵਾਂਝੇ ਆ ਉੱਥੇ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਬਈ ਨਾ ਆਪਣੇ ਕੋਲੇ ਕੋਈ ਬਹੁਤ ਵਧੀਆ ਅਖਬਾਰਾਂ ਦਾ ਮਤਲਬ ਸਬਸਕ੍ਰਿਪਸ਼ਨਾਂ ਨੇ ਕਈ ਲੋਕਾਂ ਨੂੰ ਜੇ ਪਤਾ ਕਿ ਵੀ ਵੈਬਸਾਈਟਸ ਦੇ ਵਿੱਚ ਇਨਫੋਰਮੇਸ਼ਨ ਇੰਟਰਨੈਟ ਤੇ ਜਾ ਕੇ ਮਿਲ ਜਾਂਦੀ ਹੈ ਪਰ ਮੈਨੂੰ ਕੀ ਲੱਗਦਾ ਕਿਤੇ ਨਾ ਕਿਤੇ ਲੋਕ ਉਹ ਵੀ ਨਹੀਂ ਮਤਲਬ ਆਪਣਾ ਇਨਫੋਰਮੇਸ਼ਨ ਉਹ ਲੈ ਪਾਉਂਦੇ। ਸੋ ਫॉर ਦੋਜ਼ ਰੀਜ਼ਨਸ ਆਈ ਥਿੰਕ ਆਪਾਂ ਓਵਰਆਲ ਪੰਜਾਬ ਦੇ ਵਿੱਚ ਇੱਕ ਆਪਣੀ ਇਸ ਚੀਜ਼ਾਂ ਨੂੰ ਲੈ ਕੇ ਨਾ ਲੈਕ ਆਫ ਨੌਲੇਜ ਬੜੀ ਹੈ। ਤੇ ਪਤਾ ਹੀ ਨਹੀਂ ਕਿ ਬਈ ਆਪਾਂ ਮਤਲਬ ਕੀ ਆਪਸ਼ਨਸ ਨੇ ਕੀ ਪੈਥਵੇਜ਼ ਨੇ ਕਿਵੇਂ ਇਹ ਜਾ ਕੇ ਅੱਗੇ ਰਾਹ ਖੋਲ੍ਹਦੀਆਂ ਨੇ। ਤੇ ਫॉर ਦੋਜ਼ ਰੀਜ਼ਨਸ ਆਈ ਥਿੰਕ ਇਹ ਬੜਾ ਜ਼ਰੂਰੀ ਆ ਆਈ ਥਿੰਕ ਐਟ ਸਕੂਲ ਲੈਵਲ ਦੇ ਵਿੱਚ ਵੀ ਬਈ ਸਕੂਲਾਂ ਨੂੰ ਇੰਟਰੋਡਿਊਸ ਕਰਨੇ ਚਾਹੀਦੇ ਨੇ ਕਿਉਂਕਿ ਸਕੂਲ ਜੇ ਇਹ ਕਹਿਣ ਲੱਗ ਪੈਣ ਕਿ ਵੀ ਨਹੀਂ ਜੀ ਬਾਹਰ ਨਾ ਜਾਓ ਇੱਥੇ ਰਹੋ ਆਈ ਥਿੰਕ that is not gonna work। ਮਤਲਬ ਤੁਸੀਂ ਸਟੂਡੈਂਟਸ ਨੂੰ ਜੇ ਇਹ ਕਹਿਣਾ ਸ਼ੁਰੂ ਕਰ ਦਿਓ ਵੀ ਨਹੀਂ ਜੀ ਤੁਹਾਡੇ ਕੋਲ ਇੰਡੀਆ ਦੇ ਵਿੱਚ ਹੀ ਆਪਸ਼ਨਾਂ ਨੇ ਤੇ ਦੈਨ ਯੂ ਡੋਂਟ ਰੀਲੀ ਵਰਕ ਔਨ ਦਿਸ ਐਂਡ ਜੋ ਲਿਟਰੇਸੀ ਹੈ ਉਹ ਸਕੂਲ ਦੇ ਵਿੱਚ ਹੀ ਜ਼ਿਆਦਾ ਮਿਲ ਸਕਦੀ ਹੈ। ਤੇ ਆਈ ਥਿੰਕ ਐਟ ਦਿਸ ਪੁਆਇੰਟ ਆਈ ਵੁੱਡ ਲਾਈਕ ਟੂ ਰੈਕਮੈਂਡ ਕਿ ਵੀ ਆਪਾਂ ਜੋ ਸਕੂਲ ਨੇ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਨੂੰ ਇੱਕ ਇਹ ਲਿਟਰੇਸੀ ਦਾ ਇੱਕ ਟੌਪਿਕ ਜੋ ਹੈ ਉਹ ਚਾਹੇ ਉਹ ਹਫਤੇ ਦੇ ਵਿੱਚ ਇੱਕ ਕਲਾਸ ਹੀ ਹੋਵੇ ਤੇ ਚਾਹੇ ਉਹ ਮਤਲਬ ਇਮੀਗ੍ਰੇਸ਼ਨ ਕੰਸਲਟੈਂਟ ਨੂੰ ਹੀ ਲੈ ਕੇ ਆ ਜਾਣ ਆਪਣੇ ਸਕੂਲ ਦੇ ਵਿੱਚ ਇੱਕ ਵੈਬੀਨਾਰ ਜਾਂ ਸੈਮੀਨਾਰ ਕਰ ਲੈਣ ਤੇ ਘੱਟੋ ਘੱਟ ਜੋ ਇਮੀਗ੍ਰੇਸ਼ਨ ਚੰਗਾ ਕੰਸਲਟੈਂਟ ਹੈ ਉਹ ਇਹ ਦੱਸ ਦੂਗਾ ਸਟੂਡੈਂਟਸ ਨੂੰ ਕਿ ਵੀ ਆਹ ਟਿਮ ਹੋਟਨਸ ਜਾਂ ਤੁਹਾਡੇ ਮੈਕਡੋਨਲਡਸ ਵਿੱਚ ਕੰਮ ਕਰ ਕਰਕੇ ਤੁਹਾਡੀਆਂ ਇਮੀਗ੍ਰੇਸ਼ਨ ਪੈਥਵੇ ਨਹੀਂ ਖੁੱਲ੍ਹਣੇ। ਇਹ ਤੁਹਾਡੇ ਤਾਂ ਖੁੱਲ੍ਹਣੇ ਨੇ ਜੇ ਤੁਸੀਂ ਇੱਕ ਚੰਗੀ ਜੌਬ ਚੰਗੀ ਸਕਿੱਲ ਚੰਗਾ ਇੱਕ ਆਪਣੇ ਆਪ ਨੂੰ ਸਿਟੀਜ਼ਨ ਬਣਾਉਣ ਦੀ ਕੋਸ਼ਿਸ਼ ਕਰੋ ਤੇ ਤਾਂ ਉਹ ਪੈਥਵੇ ਖੁੱਲ੍ਹਣਗੇ। ਤੇ ਮੈਨੂੰ ਬਸ ਇਹੀ ਮੈਂ ਕਹਿਣਾ ਚਾਹੁੰਦਾ ਕਿ ਵੀ ਆਹ ਚੀਜ਼ਾਂ ਦੇ ਉੱਪਰ ਕੰਮ ਕਰਨ ਦੀ ਲੋੜ ਆ। ਨਹੀਂ ਇੱਕਦਮ 100% ਤੁਸੀਂ ਔਨ ਦ ਸਪੌਟ ਹੋ। ਅਤੇ ਲਿਟਰੇਸੀ ਦੇ ਵਿੱਚ ਤੁਸੀਂ ਇਕੱਲਾ ਸਕੂਲ ਫਾਈਨੈਂਸ਼ੀਅਲ ਲਿਟਰੇਸੀ ਹੀ ਸਮਝਾ ਦੇਵੇ ਨਾ ਉਹੀ ਬਹੁਤ ਵੱਡੀ ਗੱਲ ਹੈ ਕਿਉਂਕਿ ਇਹ ਜਿਹੜੀ ਇਹ ਕੰਟਰੀਜ਼ ਨੇ ਇੰਡੀਆ ਦੇ ਵਿੱਚ
ਕੀ ਫਾਈਨੈਂਸ਼ੀਅਲ ਨੌਲੇਜ ਹੁੰਦੀ ਹੈ ਆਪਣੇ ਕੋਲ, ਬਸ ਸੇਵਿੰਗ ਕਰ ਲਓ, ਜਾਂ ਕੁਛ ਕਮਿਊਨਿਟੀਜ਼ 'ਚ ਹੁੰਦਾ ਵੀ ਤੁਸੀਂ ਜੋ ਤੁਹਾਡੇ ਐਨਸੈਸਟਰਸ ਕਰਦੇ ਆਏ ਨੇ ਉਹ ਕਰ ਲਓ। ਫਾਈਨੈਂਸ਼ੀਅਲ ਲਿਟਰੇਸੀ ਦੀ ਨੌਲੇਜ ਬਹੁਤ ਜ਼ਿਆਦਾ ਜ਼ਰੂਰੀ ਹੈ, ਜੋ ਆਪਾਂ ਇੱਥੇ ਆ ਕੇ ਸਿੱਖੀ ਹੈ। ਰੀਅਲ estate 'ਚ ਕਿਵੇਂ ਇਨਵੈਸਟ ਕਰਨਾ ਹੈ, ਕਿਵੇਂ ਕੀ ਹੁੰਦਾ, ਇਕੋਨਮੀ ਕਿਵੇਂ ਸਾਈਕਲਸ 'ਚ ਚੱਲਦੀ ਹੈ। ਆਈ ਥਿੰਕ ਉਹ ਜਿਹੜੀ ਨੌਲੇਜ ਹੈ ਉਹ ਜ਼ਿਆਦਾ ਪ੍ਰੈਕਟੀਕਲ ਹੈ ਦੈਨ ਕੈਮਿਸਟਰੀ ਦਾ ਇੱਕ ਲੈਕਚਰ, ਰਾਈਟ। ਅਤੇ ਉਹ ਆਪਣੇ ਇੰਡੀਆ ਦੇ ਵਿੱਚ ਬੀਇੰਗ ਅ ਡਾਕਟਰ ਔਰ ਬੀਇੰਗ ਅ ਇੰਜੀਨੀਅਰ ਇੰਨਾ ਜ਼ਿਆਦਾ ਮਤਲਬ ਫੋਕਸ ਹੈ ਨਾ ਸਕੂਲਸ ਦਾ, ਵੀ ਬਸ ਵੀ ਜਿਹੜੇ ਮੈਡੀਕਲ ਅਤੇ ਨਾਨ ਮੈਡੀਕਲ ਸਟੂਡੈਂਟਸ ਨੇ ਨਾ ਉਹੀ ਨੇ ਬਸ ਸਕੂਲ ਦੀ ਇੱਜ਼ਤ। ਕਾਮਰਸ ਅਤੇ ਆਰਟਸ ਵਾਲੇ ਸਟੂਡੈਂਟਸ ਕੰਪਲੀਟਲੀ ਨਿਗਲੈਕਟਡ ਹੋ ਜਾਂਦੇ ਨੇ। ਅਲਬੈਤਾ ਜੋ ਕਾਮਰਸ ਦੇ ਵਿੱਚ ਸਬਜੈਕਟਸ ਨੇ, ਜਿਵੇਂ ਸਟੈਟਿਸਟਿਕਸ ਹੋ ਗਿਆ, ਜਿਵੇਂ ਇਕਨੋਮਿਕਸ ਹੋ ਗਿਆ, ਜਿਵੇਂ ਫਾਈਨੈਂਸ਼ੀਅਲ ਮੈਨੇਜਮੈਂਟ ਹੋ ਗਿਆ, ਆਈ ਥਿੰਕ ਉਹ ਜੋ ਮੈਂ ਕੰਪੇਅਰ ਨਹੀਂ ਕਰਨਾ ਚਾਹੂੰਗਾ, ਪਰ ਉਹ ਜਿਹੜੇ ਸਬਜੈਕਟਸ ਨੇ ਉਹ ਤੁਹਾਨੂੰ ਲਾਈਫ ਦੇ ਵਿੱਚ ਜੋ ਲੈਸਨਸ ਦਿੰਦੇ ਨੇ, ਜੋ ਤੁਹਾਨੂੰ ਉਹ ਸਬਜੈਕਟਸ ਉਹਨੂੰ ਅੱਗੇ ਲੈ ਕੇ ਜਾ ਸਕਦੇ ਨੇ ਆਪਣੀ ਲਾਈਫ ਦੇ ਵਿੱਚ, ਉਹ ਕੈਮਿਸਟਰੀ ਨਹੀਂ ਲੈ ਕੇ ਜਾ ਸਕਦਾ। ਅਫਕੋਰਸ ਜੇ ਤੁਸੀਂ ਅੱਗੇ ਕੈਮਿਸਟਰੀ ਜਾ ਕੇ ਕਰੀਅਰ ਬਣਾਉਣਾ ਤਾਂ ਅਫਕੋਰਸ ਉਹ ਜ਼ਿਆਦਾ ਜ਼ਰੂਰੀ ਸਬਜੈਕਟ ਹੈ ਤੁਹਾਡੇ ਵਾਸਤੇ। ਪਰ ਆਈ ਥਿੰਕ ਸਕੂਲਸ ਨੂੰ ਆਪਣੇ ਸਕੂਲਸ ਨੂੰ ਇਸ ਸਬਜੈਕਟਸ 'ਤੇ ਬਹੁਤ ਫੋਕਸ ਕਰਨਾ ਚਾਹੀਦਾ। ਅਤੇ ਇਹਦੇ ਵਿੱਚ ਨਾ ਇੱਕ ਜੋ ਸਟੈਟਿਸਟਿਕ ਹੈ ਇਹਦੇ ਵਿੱਚ ਇੱਕ ਕਾਫੀ ਇੰਟਰਸਟਿੰਗ ਇੱਕ ਹੋਰ ਚੀਜ਼ ਹੈ, ਜੋ ਕਿ ਵਿਚ ਇਜ਼ ਕਿ ਕਿਉਂ ਲੋਕ ਬਾਹਰ ਜਾ ਰਹੇ ਨੇ। ਅਤੇ ਇਹਦੇ ਵਿੱਚ ਜੇ ਤੁਸੀਂ ਇੰਡੀਆ ਦਾ ਕੰਪੈਰੀਜ਼ਨ ਕਰੋ ਪੰਜਾਬ ਦੇ ਨਾਲ, ਅਤੇ ਇਹਦੇ ਵਿੱਚ ਜੋ ਜੋਬ ਸੈਟਿਸਫੈਕਸ਼ਨ ਲੈਵਲਸ ਨੇ ਆਪਣੇ, ਉਹ ਤੁਸੀਂ ਦੇਖੋ ਰੈਸਟ ਆਫ ਇੰਡੀਆ 41% ਡਿਸਸੈਟਿਸਫਾਈਡ ਹੈ ਆਪਣੀ ਜੋਬ ਨਾਲ, ਅਤੇ ਪੰਜਾਬ 78%, ਮਤਲਬ ਲਗਭਗ 3/4 ਆਫ ਪੀਪਲ ਜਿਹੜੇ ਜਿਨ੍ਹਾਂ ਨੇ ਸਰਵੇ ਦਿੱਤਾ ਉਹ ਕਹਿੰਦੇ ਅਸੀਂ ਆਪਣੀ ਜੋਬ ਤੋਂ ਡਿਸਸੈਟਿਸਫਾਈਡ ਹਾਂ, ਲਾਈਕ ਦੇ ਹੈਵ ਰੇਟਡ ਇਟ ਬੈਡ, ਜੋ ਕਿ ਕਾਈਂਡ ਆਫ ਰਿਫਲੈਕਟ ਕਰਦਾ ਹੈ ਸੈਂਟੀਮੈਂਟ। ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਜੋਬਸ ਮਾੜੀਆਂ ਨੇ ਜਾਂ ਕੁਛ ਮਾੜਾ ਹੈ, ਜਸਟ ਇੱਕ ਸੈਂਟੀਮੈਂਟ ਕਿ ਲੋਕ ਉੱਥੇ ਜੇ ਜੋਬਸ ਵੀ ਕਰ ਰਹੇ ਨੇ, ਕਮਾ ਵੀ ਰਹੇ ਨੇ, ਆਪਣੇ ਫੈਮਿਲੀ ਨੂੰ ਸਪੋਰਟ ਵੀ ਕਰ ਰਹੇ ਨੇ, ਤੇ ਨਾਟ ਸੈਟਿਸਫਾਈਡ ਨਹੀਂ ਨੇ ਆਪਣੀ ਜੋਬਸ ਦੇ ਨਾਲ ਉਹ। ਅਤੇ ਹਰ ਕੋਈ ਇੱਕ ਇਕੋਨਮੀ 'ਚ ਐਂਟਰਪ੍ਰੀਨਿਓਰ ਬਣ ਨਹੀਂ ਸਕਦਾ, ਇੱਕ ਇਕੋਨਮੀ 'ਚ ਹਰ ਕੋਈ ਐਂਟਰਪ੍ਰੀਨਿਓਰ ਨਹੀਂ ਹੋ ਸਕਦਾ, ਇੱਕ ਇਕੋਨਮੀ 'ਚ ਹਰ ਕੋਈ ਬਿਜ਼ਨਸ ਵਾਲਾ ਨਹੀਂ ਹੋ ਸਕਦਾ। ਇਕੋਨਮੀ ਦੇ ਜੋ ਬੈਕਬੋਨ ਹੁੰਦੇ ਨੇ ਉਹੀ ਹੁੰਦੇ ਨੇ ਜੋ ਜੋਬਸ ਕਰਦੇ ਨੇ। ਅਤੇ ਇੱਕ ਕਾਈਂਡ ਆਫ ਇੱਕ ਰੀਜ਼ਨ ਹੈ ਜੋ ਸ਼ੋਅ ਕਰਦਾ ਹੈ ਵੀ ਕਿਉਂ ਲੋਕ ਬਾਹਰ ਦਾ ਰੁਝਾਨ ਰੱਖ ਰਹੇ ਨੇ। ਅਤੇ ਇੱਕ ਮੈਂ ਪ੍ਰੀਵੀਅਸ ਗ੍ਰਾਫ 'ਤੇ ਆਉਣਾ ਚਾਹੂੰਗਾ, ਜੋ ਕਿ ਇਹ ਆਂਧਰਾ ਪ੍ਰਦੇਸ਼ ਔਰ ਤਾਮਿਲਨਾਡੂ ਦੇ ਜੋ ਆਪਾਂ ਦੇਖਿਆ ਵੀ ਜ਼ਿਆਦਾ ਵਰਕਰਸ ਜਾਂਦੇ ਨੇ ਅਤੇ ਜ਼ਿਆਦਾ ਸਟੂਡੈਂਟਸ ਘੱਟ ਜਾਂਦੇ ਨੇ। ਪਰ ਇਹਨਾਂ ਦੇ ਸਟੂਡੈਂਟਸ ਜਾਂਦੇ ਨੇ ਮੋਸਟਲੀ US ਦੇ ਵਿੱਚ ਮਾਸਟਰਸ ਡਿਗਰੀ ਕਰਨ, ਟੋਪ ਯੂਨੀਵਰਸਿਟੀਜ਼ ਦੇ ਵਿੱਚ ਜਾਂ ਰੈਗੂਲਰ ਯੂਨੀਵਰਸਿਟੀਜ਼ ਦੇ ਵਿੱਚ, ਜੋ ਕਿ ਕੰਪਲੀਟਲੀ ਡਿਫਰੈਂਟ ਹੈ ਦੈਨ ਆਪਣੇ ਸਟੂਡੈਂਟਸ ਜੋ ਇੱਥੇ ਕੈਨੇਡਾ ਦੇ ਵਿੱਚ ਨਾਨ ਅਕ੍ਰੈਡੀਟਡ ਕਾਲਜਸ 'ਚ ਆ ਰਹੇ ਨੇ। ਈਵਨ ਤੁਸੀਂ ਸੈਨਿਕਾ ਕਾਲਜ ਹੀ ਲਾ ਲਓ ਜਾਂ ਕੋਈ ਹੋਰ ਕਾਲਜ ਹੀ ਲਾ ਲਓ, ਤੁਹਾਨੂੰ ਉਸਨੇ ਕੁਛ ਜ਼ਿਆਦਾ ਮਤਲਬ ਥਿਓਰੈਟੀਕਲ ਅਤੇ ਮਤਲਬ ਪ੍ਰੈਕਟੀਕਲ ਨੌਲੇਜ ਇੰਨੀ ਨਹੀਂ ਦੇਣੀ ਹੈਗੀ, ਅਤੇ ਉਹ ਬਹੁਤ ਬੜਾ ਡਿਫਰੈਂਸ ਹੈ। ਅਤੇ ਦੂਜਾ ਜਿਹੜੇ ਇੱਥੇ ਦੇ ਵਰਕਰਸ ਵੀ ਜਾਂਦੇ ਨੇ ਉਹ ਮੋਸਟਲੀ US ਦੇ ਵਿੱਚ H1B 'ਤੇ ਜਾਂਦੇ ਨੇ, ਅਤੇ ਟਿਪੀਕਲੀ ਉਹ 1.5 ਲੱਖ ਪੌਣੇ 2 ਲੱਖ US ਦੀ ਸੈਲਰੀਜ਼ ਚੱਕਦੇ ਨੇ। ਅਤੇ ਜਿਹੜੇ ਸਟੂਡੈਂਟਸ ਵੀ ਨੇ ਇਹ ਜਦੋਂ ਮਾਸਟਰਸ ਡਿਗਰੀ ਕਰ ਦਿੰਦੇ ਨੇ ਇਹ ਫਿਰ ਅੱਗੇ ਜਾ ਕੇ ਘੱਟੋ ਘੱਟ ਲੱਖ ਸਵਾ ਲੱਖ ਡਾਲਰ ਦੀਆਂ US ਦੀਆਂ ਸੈਲਰੀਜ਼ ਚੱਕਦੇ ਨੇ। ਬਹੁਤ ਡਰਾਸਟਿਕ ਡਿਫਰੈਂਸ ਹੈ ਫਰੋਮ ਜੋ ਆਪਣੇ ਸਟੂਡੈਂਟਸ ਕੈਨੇਡਾ ਆ ਰਹੇ ਨੇ ਅਤੇ ਜੋ ਸਟੂਡੈਂਟਸ ਨੇ। ਅਫਕੋਰਸ ਇੱਧਰ ਵੀ ਭੇਡ ਚਾਲ ਹੈ, ਭੇਡ ਚਾਲ ਇੱਧਰ ਇਹੀ ਹੈ ਕਿ ਬਸ ਕਰਨਾ ਤਾਂ ਇਹੀ ਕਰਨਾ, ਜਿਵੇਂ ਆਪਣੀ ਇੱਧਰ ਭੇਡ ਚਾਲ ਹੈ ਵੀ ਕਰਨਾ ਤਾਂ ਬਸ ਵੀ ਕੈਨੇਡਾ ਹੀ ਆਉਣਾ। ਪਰ ਆਈ ਵੁੱਡ ਸੇ ਕਿ ਉਹਨਾਂ ਦੀ ਜਿਹੜੀ ਭੇਡ ਚਾਲ ਹੈ ਉਹ ਥੋੜ੍ਹੀ ਜਿਹੀ ਰਿਲੇਟਿਵਲੀ ਬੈਟਰ ਹੈ ਇਨ ਦੈਟ ਸੈਂਸ ਕਿ ਉਹ ਜੇ ਜਾ ਰਹੇ ਨੇ ਤਾਂ ਟੋਪ ਯੂਨੀਵਰਸਿਟੀਜ਼ ਦੇ ਪਿੱਛੇ ਜਾ ਰਹੇ ਨੇ, ਜੇ ਜਾ ਰਹੇ ਨੇ ਤਾਂ ਸਕਿਲਡ ਲੇਬਰ ਦੇ ਪਿੱਛੇ ਜਾ ਰਹੇ ਨੇ। ਕਿ ਮੈਂ ਕਈ ਇਹੋ ਜਿਹੇ ਇਹਨਾਂ ਸਟੇਟਸ ਤੋਂ ਲੋਕਾਂ ਨੂੰ ਜਾਣਦਾ ਜਿਹੜੇ ਜਦ ਇੰਡੀਆ ਵਾਪਸ ਜਾਂਦੇ ਨੇ ਉਹ ਈਜ਼ੀਲੀ 30 35 ਲੱਖ ਦੇ ਪੈਕੇਜਸ ਲੈ ਲੈਂਦੇ ਨੇ, ਕਿਉਂਕਿ ਤੁਸੀਂ US ਆਏ, ਤੁਸੀਂ ਚੰਗੀ ਯੂਨੀਵਰਸਿਟੀ ਤੋਂ ਮਾਸਟਰਸ ਕੀਤੀ, ਤੁਸੀਂ ਸਕਿੱਲ ਲਾਇਆ, ਤੁਸੀਂ 3-4 ਸਾਲ ਕੰਮ ਕੀਤਾ, ਚੰਗੇ ਪੈਸੇ ਕਮਾਏ, ਫਿਰ ਜਦ ਤੁਸੀਂ ਇੰਡੀਆ ਵਾਪਸ ਆਏ ਤਾਂ ਤੁਸੀਂ ਈਜ਼ੀਲੀ ਕਿਸੇ ਵੱਡੀ ਕੰਪਨੀ ਦੇ ਵਿੱਚ ਤੁਸੀਂ ਆ ਕੇ ਤੁਸੀਂ ਈਜ਼ੀਲੀ ਪੈਕੇਜ ਲੈ ਸਕਦੇ ਹੋ। ਪਰ ਔਨ ਦੀ ਅਦਰ ਹੈਂਡ ਜਿਹੜੇ ਆਪਣੇ ਸਟੂਡੈਂਟਸ ਇੱਥੇ ਕੈਨੇਡਾ ਆਉਂਦੇ ਨੇ ਉਹ ਜੇ ਇੱਥੇ ਜਾ ਕੇ ਫਸ ਵੀ ਜਾਣ ਉਹ ਫਿਰ ਦੋਨੇ ਪਾਸੇ ਦੇ ਨਹੀਂ ਰਹਿੰਦੇ, ਨਾ ਇੱਥੇ ਦੇ ਨਾ ਉੱਥੇ ਦੇ, ਤਾਂ ਫਿਰ ਉਹ ਕਾਫੀ ਇੱਕ ਸੈਡ ਸਿਚੁਏਸ਼ਨ ਵੀ ਹੈ। ਪਰ ਉਹ ਉਹ ਇੱਕ ਬਬਲ ਬਣ ਰਹੀ ਹੈ ਇਸ ਵੇਲੇ,
ਰਾਈਟ ਵੀ ਟਾਕ ਅਬਾਊਟ ਇਕਨੋਮਿਕ ਬਬਲਸ ਆਈ ਵੁੱਡ ਸੇ ਕਿ ਇੱਕ ਸੈਂਟੀਮੈਂਟ ਬਬਲ ਬਣ ਰਹੀ ਹੈ ਉਹ ਆਪਣੇ ਪੰਜਾਬੀ ਕਮਿਊਨਿਟੀ ਦੇ ਵਿੱਚ ਇੱਥੇ ਕੈਨੇਡਾ ਦੇ ਵਿੱਚ ਸਪੈਸ਼ਲੀ ਉਹ ਸੈਂਟੀਮੈਂਟ ਬਬਲ ਇਹ ਹੈ ਕਿ ਜੋ ਨੰਬਰ ਆਫ ਸਟੂਡੈਂਟਸ ਨੇ ਜੋ ਇੱਥੇ ਆ ਚੁੱਕੇ ਨੇ ਉਹਨਾਂ ਦੇ ਵਿੱਚੋਂ ਇੱਕ ਸਿਗਨੀਫਿਕੈਂਟ ਪ੍ਰੋਪੋਰਸ਼ਨ ਹੈ ਜੋ ਆਪਣੇ ਆਪ ਨੂੰ ਸਟਕ ਫੀਲ ਕਰਦੀ ਹੈ। ਮੈਂ ਹੁਣੀ ਆਪਣੇ ਇੱਕ ਰਿਲੇਟਿਵ ਨਾਲ ਗੱਲ ਕਰ ਰਿਹਾ ਸੀਗਾ ਤੇ ਉਸ ਕੁੜੀ ਦੇ ਮੈਡੀਕਲ ਦੇ ਵਿੱਚ CBSE ਦੇ ਵਿੱਚ 99% ਆਏ ਸੀਗੇ ਤੇ ਆਈ ਮੀਨ ਮਾਇਨੇ ਰੱਖਦੀ ਹੈ ਗੱਲ CBSE ਦੇ ਵਿੱਚ 99% ਲੈ ਕੇ ਆਉਣਾ ਬੋਰਡ ਐਗਜ਼ਾਮਸ ਦੇ ਵਿੱਚ 12th ਦੇ ਵਿੱਚ। ਆਈ ਮੀਨ ਇਨੀਸ਼ੀਅਲੀ ਜਦ ਮੈਂ ਉਹ ਗੱਲ ਸੁਣੀ ਸੀ ਮਤਲਬ ਆਈ ਵਾਸ ਸ਼ੌਕਡ ਕਿ ਮੈਂ ਜਾਣਦਾ ਕਿਸੇ ਪਰਸਨ ਨੂੰ ਮੇਰਾ ਰਿਲੇਟਿਵ ਆ ਉਹ ਪਰਸਨ ਪਰ ਪੁੱਛਿਆ ਉਹ ਕਿੱਥੇ ਹੈ ਉਹ ਕੈਨੇਡਾ ਦੇ ਵਿੱਚ ਹੈ। ਕੈਨੇਡਾ ਦੇ ਵਿੱਚ ਕਿੱਥੇ ਹੈ ਉਹ ਇੱਕ ਕਾਲਜ ਦੇ ਵਿੱਚ ਉਸ ਕਾਲਜ ਦੇ ਵਿੱਚ ਕੀ ਉਸਦੀ ਐਜੂਕੇਸ਼ਨ ਕੀ ਕਰ ਰਹੀ ਹੈ ਉਹ ਚਾਈਲਡਹੁੱਡ ਐਜੂਕੇਸ਼ਨ। ਅਤੇ ਜਦ ਮੈਂ ਉਹਦੇ ਨਾਲ ਗੱਲ ਕੀਤੀ ਅਤੇ ਉਹ ਖੁਦ ਕਹਿ ਰਹੀ ਸੀ ਕਿ ਮਤਲਬ ਮੈਂ ਬਹੁਤ ਸੈਡ ਹਾਂ ਇਸ ਗੱਲ ਦੇ ਪਿੱਛੇ ਅਤੇ ਮੈਂ ਆਪ ਮੈਡੀਕਲ ਸਕੂਲ ਜਿਹੜਾ ਹੈ ਯੂਨੀਵਰਸਿਟੀ ਦਾ ਜਾਇਆ ਨਹੀਂ ਉੱਥੇ ਉਹਨੂੰ ਦੇਖਿਆ ਹੁੰਦੀ ਹਾਂ ਜਾ ਕੇ ਕਿਉਂਕਿ ਮੈਨੂੰ ਚੰਗਾ ਫੀਲ ਹੁੰਦਾ। ਤਾਂ ਇਹ ਬਬਲ ਕ੍ਰੀਏਟ ਹੋ ਰਹੀ ਹੈ ਅਤੇ ਇਹ ਬਬਲ ਵੱਡੀ ਹੁੰਦੀ ਜਾ ਰਹੀ ਹੈ ਆਫ ਅਤੇ ਹੁਣ ਆਪਾਂ ਸੁਣ ਵੀ ਰਹੇ ਹਾਂ ਰਿਵਰਸ ਮਾਈਗ੍ਰੇਸ਼ਨ ਦੀਆਂ ਗੱਲਾਂ ਉਹ ਵੀ ਨੈਰੇਟਿਵ ਜਿਹਾ ਚੱਲ ਰਿਹਾ ਇੱਕ ਅਤੇ ਇਹ ਸਿਚੁਏਸ਼ਨ ਹੈ। ਠੀਕ ਹੈ। ਮੈਂ ਸੋਚਦਾ ਕਿ ਵੀ ਆਪਣੀਆਂ ਇਹ ਗੱਲਾਂ ਚੱਲਦੀਆਂ ਰਹਿਣਗੀਆਂ। ਆਪਾਂ ਇਹ ਜੋ ਪੋਡਕਾਸਟ ਸੀਰੀਜ਼ ਹੈ ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਵੀ ਅਸੀਂ ਹਰ ਪੋਡਕਾਸਟ ਸੀਰੀਜ਼ ਵਿੱਚ ਇੱਕ ਨਵਾਂ ਟੌਪਿਕ ਅਤੇ ਨਵੇਂ ਇਨਸਾਈਟਸ ਅਸੀਂ ਲੈ ਕੇ ਆਈਏ। ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਕੋਈ ਗੈਸਟ ਸਪੀਕਰ ਲੈ ਕੇ ਆਈਏ ਜੋ ਆਪਣੇ ਫੀਲਡ ਦੇ ਵਿੱਚ ਅਵਲ ਹੋਣ ਅਤੇ ਚਾਹੇ ਉਹ ਐਂਟਰਪ੍ਰੇਨਿਓਰ ਹੋਣ ਚਾਹੇ ਉਹ ਕਿਸੇ ਜੌਬ ਕਰਦੇ ਹੋਣ ਚਾਹੇ ਉਹ ਕਾਰਪੋਰੇਟ ਲੈਵਲ ਦੇ ਵਿੱਚ ਹੋਣ। ਅਤੇ ਅਸੀਂ ਇਹ ਜੋ ਉਪਰਾਲਾ ਛੇੜਿਆ ਅਸੀਂ ਇਸ ਕਰਕੇ ਛੇੜਿਆ ਕਿ ਜੇ ਉਹ ਸਾਡੀ ਕੰਟਰੀਬਿਊਸ਼ਨ ਬੀਇੰਗ ਇਨ ਐਕੈਡਮੀਆ ਉਹ ਬਣ ਸਕਦੀ ਆ। ਅਸੀਂ ਇਸ ਚੈਨਲ ਦੇ ਰਾਹੀਂ ਇਸ ਪੋਡਕਾਸਟ ਸੀਰੀਜ਼ ਦੇ ਰਾਹੀਂ ਅਸੀਂ ਕਰਨਾ ਚਾਹੁੰਦੇ ਹਾਂ। ਅਤੇ ਇਹਨਾਂ ਸ਼ਬਦਾਂ ਨਾਲ ਅਸੀਂ ਅੱਜ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਅਤੇ ਆਪਾਂ ਫਿਰ ਮਿਲਦੇ ਰਹਾਂਗੇ। ਜ਼ਰੂਰ ਸਾਨੂੰ ਸਬਸਕ੍ਰਾਈਬ ਕਰੋ। Thank you, Pushpinder ji, and thanks for bringing up so good insights from ਹਾਂਜੀ statistics. ਹਾਂਜੀ ਥੈਂਕ ਯੂ ਵੈਰੀ ਮੱਚ ਥੈਂਕ ਯੂ ਜੀ। ਅਤੇ ਮਤਲਬ ਮੈਂ ਆਡੀਅנਸ ਨੂੰ ਕਹਿਣਾ ਚਾਹੂੰਗਾ ਕਿ ਜੇ ਤੁਹਾਨੂੰ ਲੱਗਦਾ ਕੋਈ ਸਪੈਸ਼ਲ ਟੌਪਿਕ ਅਸੀਂ ਕਵਰ ਕਰੀਏ ਤੁਸੀਂ ਜ਼ਰੂਰ ਕਮੈਂਟ 'ਚ ਸਾਨੂੰ ਦੱਸੋ ਅਤੇ ਅਸੀਂ ਉਸਨੂੰ ਕਵਰ ਕਰਾਂਗੇ। ਅਤੇ ਜਿਵੇਂ ਪ੍ਰਭਜੋਤ ਜੀ ਨੇ ਕਿਹਾ ਕਿ ਅਸੀਂ ਰੈਗੂਲਰਲੀ ਕੰਟੈਂਟ ਪ੍ਰੋਡਿਊਸ ਕਰਾਂਗੇ ਅਤੇ ਅਸੀਂ ਗੈਸਟ ਵੀ ਲੈ ਕੇ ਆਵਾਂਗੇ ਅਤੇ ਲੁੱਕ ਫਾਰਵਰਡ ਕਰ ਰਿਹਾ ਮੈਂ ਆਪਣੀਆਂ ਫਿਊਚਰ ਮੀਟਿੰਗਸ ਨੂੰ। ਬਿਲਕੁਲ। ਚਲੋ ਜੀ ਓਕੇ ਜੀ ਚੰਗਾ ਜੀ। ਹਾਂਜੀ ਥੈਂਕ ਯੂ ਜੀ ਥੈਂਕ ਯੂ ਜੀ। ਥੈਂਕ ਯੂ।